ओके जी। अच्छा जी, बंद आ गया 170। अज जिहड़ा जिहड़ा हिस्सा असीं पढ़ना है ना, इहदे विच हीर दी शादी दे दौरान जिहड़ी शादी उहदी हो रही है उहदे विच की समान हो रहे ने, उहदे उत्ते कई बंद हैगे ने। अज उहनां बंदां दी जिहड़ी जिहड़ियां चीज़ां मैनशन होईआं ने वो सारिया ते सानू मुश्किल है पता करनिया, लेकिन मैं एंड उत्ते जिहड़ियां शरीफ साबर साहब ने डिसाइफर कीतियां ने वो मैं तुहानू बंदवार दस दियांगा, लेकिन बंदां नू वो जिहड़े बंद ने उन्हां नू मेरा ख्याल है कि ज़्यादा एक्सप्लेन करन दी लोड़ नहीं है, वो काफ़ी वक्त लग जाएगा उन्हां च, ते इसलिए असीं दूजे बंद करांगे, उन्हां बंदां नू सिर्फ पढ़ लांगे। सर शरीफ शरीफ साबर साहब कौन ने? सर शरीफ साबर साहब जिहड़े सन ये अपना स्कूल मास्टर सन। अच्छा सर। ते इन्हों ने बहुत साल 10-15 साल इन्होंने हीर दी एडिटिंग ते लाए। अच्छा सर। ते ये मतलब इन्ने कमिटेड सन के एक एक लफ्ज नू लभण लई ये कई कई 100 मील चले जांदे सन सफर करके। सर इन्होंने कुछ पब्लिश किया सर, मतलब इन्होंने हीर पब्लिश हुई है ना? अच्छा सर। बल्कि जिहड़ी पहली गवर्नमेंट ऑफ पंजाब पाकिस्तान ने जिहड़ी हीर पब्लिश कीती सीगी सरकारी वो शिव सावर साहब दी सीगी। अच्छा सर। ते मैं शिव सावर साहब को पढ़ी है हीर। जी सर जी सर। मैं उन्हां को पढ़ी है तो मैनू कहंदे हुंदे सन कि भाई तू मेरे को पढ़ रहे हैं तो ये ध्यान ना पढ़ के तू लोगों को कहना मैं श्री सावर को पढ़ी ही है। जी सर बहुत बढ़िया। हाँ जी डॉक्टर साहब, कदों का समय है तुसी कदों पढ़ी, केड़े सन दी गल कर रहे हैं? ये कोई होएगी 72-73 जी। अच्छा अच्छा अच्छा। ग्रुप विच भी रह चुके सन। अच्छा, बड़ी बड़ी फिनोमिनल गल है। बड़ी फिनोमिनल गल सी, ओह भगत सिंह दे ग्रुप दे गरीले रह चुके सन। ते मैं उन्होंने एक बारी पूछया अपना मास्टर साहब नू, मैं क्या मास्टर साहब ये बेसिक की हैगी है इहदी गुरीला बनदी भगत सिंह दा गुरीला बन? कहण लगे कि सब तो पहली गल ये है कि तुसी अपनी शक्ल नाल मुहब्बत भुल जाओ। अच्छा। मैं क्या इहदा की मतलब होया? कहन लगी कि इहदा मतलब यह है कि जे तुहानू दाढ़ी मुछां मना के औरत बनना पवे तो तुसी तैयार हो जाओ। अच्छा, तुसी ये देखो ना, असी समझ नहीं आई। नहीं, मैं कह रहा कि तुसी ये देखो कि असी जिहड़े सारे हैं सानू अपनियां शक्लां जिहड़ियां ने वो बहुत पसंद ने ना जी। ते जे सानू वो कहे कि तुसी अपना मुछा मुन लो या सिर दे वाल मुन लो ते असी ते तैयार नहीं ना होना। ते लेकिन ये है कि एक जिहड़ा गुरीला है भगत सिंह दा, ओनू उन्होंने कहा कि तू औरत दा बुरका पा के ते तू फलानी जगह तो फलानी जगह असला पहुंचाउणा है। लेकिन जिहड़ी तहरीकां जिहड़ियां ने भगत सिंह सी उन्हां विच प्रैक्टिकल
ਕੀਤਾ ਜਾਂਦਾ ਸੀ ਕਿ ਆਪਣੀ ਲਾਇਲਟੀ ਆਪਣੀ ਜ਼ਾਤ ਦੀ ਨਫੀ ਕਰੋ अच्छा जी मैं शुरू करा फिर जी सर करो सर मिली जा वधाई जा खेड़िया नू लुड्डी मार के जुंबरा जुंबरा घतदे नी छाला लैण उपठियां उपठियां खुशी होए के ला मजलसा खेड़दे वतदे नी भले कुड़ मिले सानू शर्म वाले रजे जट वड्डे अहल पतदे नी वारशाह दी शीरनी वंडिया ने वड्डे देवचे दुध दुध ते भतदे नी जदों खेड़िया ने नाई भेजा ना अपना हीर दे प्यो नू ते उन्हें रिश्ता मंजूर कर लिया ते फिर उस तो बाद जदों खेड़िया नू वधाई मिली यानी मुबारकबाद मिली ते ओ लुडियां मार के ते चुंबरां पाउंदे ने तुहानू पता तुहानू पता चुंबर की हुंदी है सर ए डांस दा नाच दा एक एक्शन हुंदा जी भंगड़े च झूमर हुंदा जिवें झूमर जिहड़ा ना ए जिहड़े जटके लोग सन ना इत्थों दे पंजाब दे ए व्याहां ते या इहो जिहे मौकियां ते झूमर पाउंदे सन मैं अपना झुंबर देखी है ते ओ एक बहुत ही टिपिकल गोलदारे दे विच डांस हुंदा सीगा झुंबर दा ते ओ आम बंदे करदे सन कोई खास प्रोफेशनल नहीं सी ओहदे च हुंदे अच्छा छाला लैण उपठियां खुशी होए उपठियां मतलब उल्टे ओ छाला मार रहे ने उल्टे होके छाला मार रहे ने खुशी दे विच ला मजलसा खेड़दे वसदे ने ते महफलां ला के गेट टूगेदर करके ते उहदे विच खेड़ा करदे पए ने मतलब ओह बहुत सर वतन दा की मतलब है सर हां जी वतन वतना दा की मतलब है सर वत जी सर एस हां जी सर डूइंग डूइंग ठीक ठीक है सर ए जिहड़ी है ना जटकी ज़बान पंजाब दी फरूक साहब की जबान तो खैर सराइकी है लेकिन जी जटकी जबान है ना उदे विच ये वत दे जड़ा ना ये बड़ा आम लफ्ज वरत्या जाता है यानी करना सर करना मतलब जी सर हाँ जी की कर दे वते असि भी इस्तेमाल करते हैं जी हां तुसी भी कर दियो लेकिन जे जटके ने ना वो बहुत वरते ने इस लफ्ज में भले कुड़म मिले सानू शर्म वाले ते ओए कहंदे ने कि सानू जिहड़े कुड़म मिले ने कुड़म हुंदे ने इन लॉस तुहानू पता ना कुड़म की हुंदा है जी सर हां जी हां जी अच्छा सा भले कुड़म मिले सानू शर्म वाले रज्जे जट वड्डे अहल पतदे ने ते नाल ए भी रेकग्नाइज कर रहे ने कि रज्जे जट मतलब दे आर वेरी प्रॉस्परस रिच रजे हुए बड़े अहल पत देने ते बड़ी इज्जत वाले ने बड़ी आनर वाले ने सर इथे पत कैटेगरी दा इस तो मुराद है सर नहीं पत दा मतलब है पत हुंदी है पत दा जेड़ा लिटरल मतलब है वो है इज्जत ठीक है सर हां जी वारशा दी वो सिंधी च ना लाल मेरी पत रखियो भला हाँ जी हाँ जी अच्छा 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 ठीक ठीक सही हाँ। वारशाह दी शीरनी वंडिया ने शीरनी हुंदी है वो जिहड़ी न्याज मंडी जांदी है अपना मुख्तलिफ मज़ारां दे उत्ते वारशाह दी शीरनी वंडिया ने वड्डे देगचे दुध ते भत देनी ते वो जिहड़ी शीरनी मंडी जा रही है वो वड्डे दुध दे देगचे ने ते नाल अपना भत है मतलब खाना है उहदे नाल ਠੀਕ ਹੈ ਜੀ ਸਰ ਸਰ ਇਹ ਭਾਤ ਜਿਹੜਾ ਹੈ ਅਸੀਂ ਤਾਂ ਉਹਨੂੰ ਇਹ ਚਾਵਲਾਂ ਦੇ ਜਿਹੜਾ ਮਿੱਠੇ ਚਾਵਲ ਜਿਹੜੇ ਬਣਦੇ ਨੇ ਆਹੋ ਉਹ ਮਤਲਬ ਉਹ ਵੀ ਸਹੀ ਗੱਲ ਹੈ ਤੁਹਾਡੀ ਪਤਾ ਉਹ ਵੀ ਹਾਂ ਭਾਤ ਉਹ ਵੀ ਹੁੰਦਾ ਹੈ ਹਾਂ ਉਹ ਵੀ ਹੈ ਕਿ ਉਹ ਤੁਸੀਂ ਸਹੀ ਕਹਿ ਰਹੇ ਹੋ ਕਿ ਉਹ ਜਿਹੜੇ ਮਿੱਠੇ ਚਾਵਲ ਨੇ
ਉਹਨਾਂ ਨੂੰ ਵੀ ਆਪਣਾ ਭੱਤ ਕਹਿੰਦੇ ਨੇ। ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਇਹ ਉਸ ਵੇਲੇ ਵੰਡੇ ਜਾਂਦੇ ਨੇ ਨਾ ਨਿਆਜ਼ ਦੇ ਉੱਤੇ। ਬਿਲਕੁਲ ਜੀ, ਹਾਂਜੀ। ਅੱਛਾ ਜੀ, ਅੱਗੇ ਆ ਗਿਆ ਬੰਦ 178। ਹੀਰ ਮਾਂ ਦੇ ਨਾਲ ਆ ਲੜਨ ਲੱਗੀ, ਤੁਸਾਂ ਸਾਕ ਕੀਤਾ ਨਾਲ ਜ਼ੋਰੀਆਂ ਦੇ, ਕਦੋਂ ਮੰਗਿਆ ਮਨਸ ਮੈਂ ਆਖ ਤੈਥੋਂ, ਵੈਰ ਕੱਢੀ ਹੋਈ ਕਿੰਨਾ ਖੋਰੀਆਂ ਦੇ, ਹੁਣ ਕਰੇ ਬੜਾ ਕਿਉਂ ਅਸਾਂ ਕੋਲੋਂ, ਇਹ ਕੰਮ ਨਾ ਹੁੰਦੇ ਨੇ ਚੋਰੀਆਂ ਦੇ, ਜਿਹੜੇ ਹੋਣ ਬੇਅਕਲ ਚਲਾਉਂਦੇ ਨੇ, ਨਹੀਂ ਜਿਹੜੇ ਹੋਣ ਬੇਅਕਲ ਚਾਹ ਲਾਉਂਦੇ ਨੇ, ਜਿਹੜੇ ਹੋਣ ਬੇਅਕਲ ਚਾਹ ਲਾਉਂਦੇ ਨੇ, ਇੱਟਾਂ ਮਾੜੀਆਂ ਦੀਆਂ ਵਿੱਚ ਮੋਰੀਆਂ ਦੇ, ਚਾਹ ਚੁਗਦ ਨੂੰ ਕੂੰਜਦਾ ਸਾਕ ਦਿੱਤੋ, ਪਰੀ ਬੱਧਿਆਈ ਗੱਲ ਧੋਰੀਆਂ ਦੇ, ਵਾਰਿਸ ਸ਼ਾਹ ਮੀਆਂ ਗੰਨਾ ਚੱਕ ਸਾਰਾ, ਮਜ਼ੇ ਵੱਖ ਨੇ ਪੂਰੀਆਂ ਪੂਰੀਆਂ ਦੇ। ਹੀਰ ਮਾਂ ਦੇ ਨਾਲ ਆ ਲੜਨ ਲੱਗੀ, ਤੁਸਾਂ ਸਾਕ ਕੀਤਾ ਨਾਲ ਜ਼ੋਰੀਆਂ ਦੇ। ਹੀਰ ਜਿਹੜੀ ਹੈ ਉਹਨੂੰ ਜਦੋਂ ਪਤਾ ਲੱਗਾ ਕਿ ਮੇਰਾ ਰਿਸ਼ਤਾ ਜਿਹੜਾ ਉਹ ਖੇੜੇ ਦੇ ਨਾਲ ਕਰ ਦਿੱਤਾ ਗਿਆ ਹੈ, ਤੇ ਉਹ ਆ ਕੇ ਆਪਣੀ ਮਾਂ ਨਾਲ ਲੜਨ ਲੱਗੀ ਹੈ, ਤੇ ਉਹਨੂੰ ਕਹਿੰਦੀ ਹੈ ਕਿ ਤੁਸੀਂ ਜ਼ੋਰਾ ਜ਼ੋਰੀ ਆਪਣਾ ਜਬਰ ਦੇ ਨਾਲ ਓਪਰੇਸ਼ਨ ਦੇ ਨਾਲ ਮੇਰਾ ਰਿਸ਼ਤਾ ਜਿਹੜਾ ਹੈ ਉਹ ਕਰ ਦਿੱਤਾ ਹੈ ਉਹਨਾਂ ਦੇ ਨਾਲ, ਕਦੋਂ ਮੰਗਿਆ ਮਨਸ ਮੈਂ ਆਖ ਤੈਨੂੰ। ਇਹ ਮਤਲਬ ਤਾਂ ਨਹੀਂ ਹੈ ਸਰ ਕਿ ਜਿਹੜੇ ਤਾਕਤਵਰ ਲੋਕ ਨੇ ਉਹਨਾਂ ਦੇ ਨਾਲ ਰਿਸ਼ਤਾ ਕੀਤਾ ਹੈ, ਜਿਹੜੇ ਜ਼ੋਰ ਦਾ ਇਸਤੇਮਾਲ ਕਰਦੇ ਨੇ? ਨਹੀਂ, ਇੱਥੇ ਇੱਥੇ ਉਹ ਨਹੀਂ ਮਤਲਬ, ਇੱਥੇ ਮਤਲਬ ਜ਼ੋਰੀਆਂ ਦੇ ਮਤਲਬ ਜ਼ਬਰਦਸਤੀ। ਠੀਕ ਹੈ ਸਰ। ਕਦੋਂ ਮੰਗਿਆ ਮਨਸ ਮੈਂ ਆਖ ਤੈਥੋਂ, ਮਨਸ ਦਾ ਮਤਲਬ ਹੈ ਮਰਦ ਖਾਮਦ, ਤੂੰ ਆਖ ਮੈਂ ਤੈਨੂੰ, ਤੂੰ ਮਾਂ ਨੂੰ ਪੁੱਛਦੀ ਹੈ ਕਿ ਤੂੰ ਮੈਨੂੰ ਦੱਸ ਕਿ ਮੈਂ ਤੇਰੇ ਕੋਲ ਕਦੀ ਕਦੀ ਖਸਮ ਮੰਗਿਆ ਸੀ, ਕਦੀ ਮੈਂ ਮਰਦ ਦੀ ਖਾਹਿਸ਼ ਕੀਤੀ ਸੀ, ਵੈਰ ਕੱਢੀ ਕਿੰਨਾ ਖੋਰੀਆਂ ਦੇ, ਤੇ ਤੂੰ ਕਿਹੜੀ ਦੁਸ਼ਮਣੀ, ਖੋਰੀਆਂ ਦਾ ਮਤਲਬ ਹੁੰਦਾ ਹੈ ਐਨੀਮਿਟੀ, ਪੁਰਾਣੀ ਜਿਹੜੀ ਕੋਈ ਦੁਸ਼ਮਣੀ ਹੁੰਦੀ ਹੈ, ਤੂੰ ਉਹਨਾਂ ਦੀ ਕੀ ਦੁਸ਼ਮਣੀ ਮੇਰੇ ਨਾਲ ਕੱਢੀ ਹੈ ਤੇ ਤੂੰ ਮੇਰਾ ਰਿਸ਼ਤਾ ਕਰ ਦਿੱਤਾ, ਹੁਣ ਕਰੇ ਬੁਲਾ ਕਿਉਂ ਅਸਾਂ ਕੋਲੋਂ। ਬੁਲਾ ਕਰਨਾ ਹੁੰਦਾ ਹੈ ਕਿ ਕਿਸੇ ਨੂੰ ਚੱਕਰ ਦੇਣਾ, ਕਿਸੇ ਨੂੰ ਆਪਣਾ ਸਿੱਧੀ ਗੱਲ ਨਾ ਕਰਨਾ, ਹੁਣ ਕਰੇ ਬੁਲਾ ਕਿਉਂ ਅਸਾਂ ਕੋਲੋਂ, ਹੁਣ ਮੇਰੇ ਕੋਲੋਂ ਤੂੰ ਬੁਲਾ ਕਿਉਂ ਕਰ ਰਹੀ ਹੈ, ਹੁਣ ਮੇਰੇ ਕੋਲੋਂ ਤੂੰ ਆਪਣਾ ਕਿਉਂ, ਤੂੰ ਬੁਲਾ ਕਰਨਾ ਅਵੋਇਡ ਕਰਨਾ ਵੀ ਤੇ ਹੋ ਸਕਦਾ ਨਾ, ਅਵਾਇਡ ਕਰਨਾ ਵੀ ਹੈ, ਅਵਾਇਡ ਕਰਨਾ ਵੀ ਹੈ, ਇਹ ਵੀ ਹੈ ਕਿ ਟੂ ਮਿਸ ਸਟੇਟ, ਟੂ ਮਿਸ ਲੀਡ, ਓ ਹੁਣ ਕਰੇ ਬੁਲਾ ਕਿਉਂ ਅਸਾਂ ਕੋਲੋਂ, ਇਹ ਕੰਮ ਨਾ ਹੁੰਦੇ ਨੇ ਚੋਰੀਆਂ ਦੇ, ਇਹ ਕੋਈ ਚੋਰੀ ਵਾਲਾ ਕੰਮ ਨਹੀਂ, ਇਹ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਕਿ ਤੁਸੀਂ ਮੇਰਾ ਰਿਸ਼ਤਾ ਕਰ ਦਿੱਤਾ ਹੈ। ਜਿਹੜੇ ਹੁਣ ਬੇਅਕਲ ਚਾਹ ਲਾਉਂਦੇ ਨੇ, ਜਿਨ੍ਹਾਂ 'ਚ ਅਕਲ ਨਹੀਂ ਹੁੰਦੀ, ਜਿਹੜੇ ਬੇਅਕਲ ਹੁੰਦੇ ਨੇ, ਅਨਵਾਈਜ਼ ਹੁੰਦੇ ਨੇ, ਬੇਵਕੂਫ ਹੁੰਦੇ ਨੇ, ਉਹ ਇੱਟਾਂ ਮਾੜੀਆਂ ਦੀਆਂ ਵਿੱਚ ਮੋਰੀਆਂ ਦੇ, ਉਹ ਮਹੱਲਾ ਦੀਆਂ ਇੱਟਾਂ ਜਿਹੜੀਆਂ ਨੇ ਉਹ ਮੋਰੀਆਂ ਵਿੱਚ ਲਾਉਂਦੇ ਨੇ। ਮੋਰੀ ਹੁੰਦੀ ਹੈ ਜਿਹਤੋਂ ਜਿਹੜੀ ਬੇਸਿਕਲੀ ਗੁਸਲਖਾਨੇ 'ਚ ਜਿਹੜੀ ਨਾਲੀ ਕੱਢੀ ਜਾਂਦੀ ਹੈ ਉਹ ਮੋਰੀ ਹੁੰਦੀ ਹੈ, ਤੇ ਉਹ ਇਹ ਕਹਿ ਰਹੀ ਹੈ ਕਿ ਜਿਹੜੇ ਬੇਵਕੂਫ ਹੁੰਦੇ ਨੇ ਉਹ ਮਹੱਲਾਂ 'ਚ ਲੱਗਣ ਵਾਲੀਆਂ ਇੱਟਾਂ ਮੋਰੀਆਂ ਵਿੱਚ ਲਾ ਦਿੰਦੇ ਨੇ। ਚਾਹ ਚੁਗਦ ਨੂੰ ਕੂੜ ਸਾਗ ਦਿੱਤੋ, ਤੂੰ ਇੱਕ ਇਹਦਾ ਮਤਲਬ ਇਹ ਜਿਹੜਾ ਮਿਸਰਾ ਸੀ, ਜਿਹੜੇ ਹੋਵਣ ਬੇਅਕਲ ਚਾਹ ਲਾਉਂਦੇ ਨੇ ਇੱਟਾਂ ਮਾੜੀਆਂ ਦੀਆਂ ਵਿੱਚ ਮੋਰੀਆਂ ਦੇ, ਜਿਹੜਾ ਅਸੀਂ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਰੇਸ਼ਮ ਨੂੰ ਟਾਟ ਜਾ ਕੇ ਲਾਉਣਾ, ਕੀਮਤੀ ਚੀਜ਼ ਹੈ। ਬਿਲਕੁਲ ਬਿਲਕੁਲ ਉਹੀ ਚੀਜ਼ ਹੈ। ਚਾਹ ਚੁਗਦ ਨੂੰ ਕੂੰਜ ਦਾ ਸਾਕ ਦਿੱਤੋ, ਤੂੰ ਇੱਕ ਜਿਹੜੀ ਕੂੰਜ ਬੜੀ ਨਾਜ਼ੁਕ ਵਰਡ ਸੀ, ਉਹਦਾ ਜਿਹੜਾ ਰਿਸ਼ਤਾ ਹੈ
ਉਹਦਾ ਜਿਹੜਾ ਸਾਕ ਹੈ ਉਹ ਤੂੰ ਚੂਤ ਨੂੰ ਦਿੱਤਾ, ਯਾਨੀ ਉੱਲੂ ਨੂੰ ਦਿੱਤਾ। ਪਰੀ ਵਧਿਆ ਹੀ ਗੱਲ ਡੋਰੀਆਂ ਦੇ, ਤੇ ਤੂੰ ਇੱਕ ਪਰੀ ਨੂੰ, ਡੋਰੀਆਂ ਦਾ ਮਤਲਬ ਡੰਗਰ ਐਨੀਮਲਸ, ਤੇ ਤੂੰ ਇੱਕ ਪਰੀ ਨੂੰ ਡੰਗਰਾਂ ਦੇ ਨਾਲ ਬੰਨ ਦਿੱਤਾ। ਯਾਨੀ ਜਿਹੜੀ ਹੀਰ ਹੈ ਉਹ ਇੱਕ ਪਰੀ ਹੈ, ਤੇ ਜਿਹੜੇ ਖੇਰੇ ਨੇ ਉਹ ਡੋਰ ਨੇ। ਵਾਰਸ਼ਾ ਮੀਆਂ ਗੰਨਾ ਚੱਕ ਸਾਰਾ, ਮਜ਼ੇ ਵੱਖ ਨੇ ਪੋਰੀਆਂ ਪੋਰੀਆਂ ਦੇ। ਤੇ ਵਾਰਸ਼ਾ ਮੀਆਂ ਜੇ ਗੰਨਾ ਚੂਪੋ ਤੇ ਹਰ ਪੋਰੀ ਜਿਹੜੀ ਹੁੰਦੀ ਹੈ ਉਹਦੇ ਉਹਦਾ ਵੱਖ ਵੱਖ ਸਵਾਦ ਹੁੰਦਾ ਹੈ। ਕਿਆ ਬਾਤ, ਯਾਨੀ ਪੰਜੋ ਉਂਗਲੀਆਂ ਬਰਾਬਰ ਨਹੀਂ ਨੇ ਨਾ? ਨਹੀਂ, ਹਾਂ, ਇਹ ਹਰ ਬੰਦਾ ਹਰ ਕਿਸੇ ਨੂੰ ਸੂਟ ਨਹੀਂ ਕਰਦਾ। ਹਾਂ, ਲੇਕਿਨ ਇਹ ਗੰਨਾ ਇੱਕ ਹੀ ਹੁੰਦਾ, ਲੇਕਿਨ ਹਰ ਪੋਰੀ ਦਾ ਸਵਾਦ ਵੱਖਰਾ ਹੈ, ਸਵਾਦ ਵੱਖਰਾ ਹੈ। ਸਰ, ਇੱਥੇ ਜਿਸ ਤਰ੍ਹਾਂ ਚਾਈ ਚੁਗਤ ਨੂੰ ਕੁੰਜ ਦਾ ਸਾਕ ਦਿੱਤੋ, ਜਿਸ ਤਰ੍ਹਾਂ ਫੇਲ ਦੇ ਅਖੀਰ ਚ ਉਹ ਲਫ਼ਜ਼ ਨਾਲ ਜਿਹੜੇ ਮਤਲਬ ਖਤਮ ਹੁੰਦੇ ਨੇ, ਮਤਲਬ ਕਿਤੋ ਦਿੱਤੋ, ਤੇ ਇਹ ਮਤਲਬ ਮੈਂ ਸਮਝਿਆ ਨੀ ਕਿ ਇਸ ਤੋਂ ਮਤਲਬ ਇਹ ਕੀ ਸਿਗਨੀਫਾਈ ਕਰਦੇ ਨੇ, ਉਹ ਐਂਡਿੰਗ ਜਿਹੜੀ ਹੈ ਕਿਹੜੀ ਐਂਡਿੰਗ? ਦਿੱਤੋ ਮਤਲਬ, ਦਿੱਤੋ ਮਤਲਬ ਇਹ ਮਤਲਬ ਇਹਦਾ ਨਹੀਂ ਸਰ, ਮਤਲਬ ਉਹ ਮੇਰੇ ਖਿਆਲ ਪੁੱਛਣਾ ਚਾਹ ਰਹੇ ਨੇ ਕਿ ਦਿੱਤਾ ਦੀ ਜਗ੍ਹਾ ਦਿੱਤੋ ਕਿਉਂ ਯੂਜ਼ ਹੋ ਰਿਹਾ? ਹਾਂ ਹਾਂ ਬਿਲਕੁਲ, ਦਿੱਤੋ ਜਿਹੜਾ ਨਾ ਉਹ ਤੂੰ ਦੇ ਦਿੱਤਾ। ਅੱਛਾ, ਠੀਕ ਠੀਕ ਠੀਕ, ਯਾਨੀ ਵਾਓ ਦਾ ਮਤਲਬ, ਵਾਓ ਲਾ ਦੇਣਾ ਮਤਲਬ ਤੂੰ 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 ਦੇ ਦਿੱਤਾ। ਜਿਸ ਤਰ੍ਹਾਂ ਅਸੀਂ ਜੇ ਇਸ ਵਰਤਦੇ ਨੇ ਸਰ, ਮਤਲਬ ਤੁਸੀਂ ਦਿੱਤਾ ਜੇ, ਮਤਲਬ ਇਸੇ ਤਰ੍ਹਾਂ, ਇਸੇ ਤਰ੍ਹਾਂ, ਇਸੇ ਤਰ੍ਹਾਂ, ਠੀਕ ਹੈ, ਤੂੰ ਦੇ ਦਿੱਤਾ। ਜੇ ਉਹ ਕਦੀ ਸਾਕ ਦਿੱਤਾ, ਸਾਕ ਦਾ ਚਾ ਚੂਤ ਨੂੰ ਚੂਜ ਦਾ ਸਾਕ ਦਿੱਤਾ, ਤੇ ਦਿੱਤਾ ਜਿਹੜਾ ਸੀ ਉਹ ਜਨੈਰਿਕ ਲਵਰਡ ਸੀ। ਠੀਕ ਸਰ, ਕਿਹਨੇ ਦਿੱਤਾ, ਉਹਨੇ ਕਦੋਂ ਦਿੱਤਾ ਇਹਦਾ ਕੋਈ ਪਤਾ ਨਹੀਂ, ਲੇਕਿਨ ਹੁਣ ਦਿੱਤੋ ਤੇ ਉਹਦਾ ਮਤਲਬ ਕਿ ਤੂੰ ਦਿੱਤਾ। ਠੀਕ ਹੈ ਸਰ, ਸਮਝ ਗਿਆ। ਹਾਂਜੀ, ਅਗਲਾ ਜੀ 179। ਹੀਰ ਆਖਦੀ ਰਾਂਝਿਆ ਕਹਿਰ ਹੋਇਆ, ਇੱਥੋਂ ਉੱਠ ਕੇ ਚੱਲ ਜੇ ਚੱਲਣਾ ਹੀ, ਦੋਵੇਂ ਉੱਠ ਕੇ ਲੰਮੜੇ ਰਾਹ ਪਵੀਏ, ਕੋਈ ਅਸਾਂ ਨੇ ਦੇਸ ਨਾ ਮੱਲਣਾ ਹੀ, ਜਦੋਂ ਝੁਗੜੇ ਬੜੀ ਮੈਂ ਖੇੜਿਆਂ ਦੇ, ਕਿਸੇ ਅਸਾਂ ਨੂੰ ਮੋੜ ਨਾ ਘੱਲਣਾ ਹੀ, ਮਾਂ ਬਾਪ ਨੇ ਜਦੋਂ ਵਿਆਹ ਤੋਰੀ, ਕੋਈ ਅਸਾਂ ਦਾ ਵੱਸ ਨਾ ਚੱਲਣਾ ਹੀ, ਅਸੀਂ ਇਸ਼ਕ ਦੇ ਆਣ ਮੈਦਾਨ ਰੁੱਧੇ, ਬੁਰਾ ਸੂਰਮੇ ਨੂੰ ਰਣੋ ਹਲਣਾ ਹੀ, ਵਾਰਿਸ਼ਾ ਜੇ ਇਸ਼ਕ ਫਰਾਕ ਦੌੜੇ, ਇਹ ਕਟਕ ਫਿਰ ਆਖ ਕਿਸ ਚੱਲਣਾ ਹੀ। ਹੀਰ ਜਿਹੜੀ ਹੈ ਉਹ ਰਾਂਝੇ ਨੂੰ ਆ ਕੇ ਕਹਿੰਦੀ ਹੈ, ਹੀਰ ਆਖਦੀ ਰਾਂਝਿਆ ਕਿਆ ਰੋਇਆ, ਵਜ਼ਬ ਹੋ ਗਿਆ, ਡਿਵਾਸਟੇਸ਼ਨ ਹੋ ਗਈ ਹੈ, ਇੱਥੋਂ ਉੱਠ ਕੇ ਚੱਲ ਜੇ ਚੱਲਣਾ ਜੀ, ਇੱਥੋਂ ਤੂੰ ਜਿਹੜਾ ਹੈ ਜੇ ਚਾਹੁੰਦਾ ਹੈ ਤੇ ਇੱਥੋਂ ਇੱਥੋਂ ਚੱਲ, ਇੱਥੋਂ ਨੱਸ ਜਾਂਦੀ ਅਸੀਂ, ਦੋਵੇਂ ਉੱਠ ਕੇ ਲੰਮੜੇ ਰਾਹ ਪਵੀਏ, ਲੰਮੜੇ ਦਾ ਮਤਲਬ ਵੈਸਟ ਪੰਜਾਬ, ਤੇ ਅਸੀਂ ਦੋਵੇਂ ਇੱਥੋਂ ਨਿਕਲ ਕੇ ਤੇ ਲੰਮੇ ਵੱਲ ਚਲੇ ਜਾਈਏ, ਵੈਸਟਰਨ ਪੰਜਾਬ। ਇਹ ਲੰਮਾ ਨਹੀਂ ਹੈ ਸਰ, ਲੌਂਗ, ਇਹ ਨਹੀਂ ਹੈ ਸਰ, ਲੰਮਾ ਰਸਤਾ, ਲੰਮੜੇ ਲੰਮੜੇ ਲੰਮੜੇ, ਇਹ ਜਿਹੜਾ ਨਾ ਇਹ ਦੋ ਲਫ਼ਜ਼ ਨੇ, ਯਾਦ ਰੱਖੋ। ਠੀਕ ਹੈ ਸਰ, ਸਾਊਥ ਨੂੰ ਉਭਾ ਲੰਮਾ ਪਚਾਤ ਪੁਆਤ, ਉਹ ਸਾਊਥ ਨੂੰ ਅਸੀਂ ਲੰਮਾ ਕਹਿੰਦੇ ਹਾਂ, ਤੁਸੀਂ ਠੀਕ ਕਹਿ ਰਹੇ ਹੋ, ਉਭਾ ਜਿਹੜਾ ਹੈ ਨਾ ਉਭਾ ਹੈਗਾ ਈਸਟ, ਉਭਾ ਪੰਜਾਬ ਤੇ ਲੰਮੜਾ ਲੰਮੇ ਪਾਸੇ, ਲੰਮੇ ਪਾਸੇ ਵਾਲਾ ਥੱਲੇ ਜੀ, ਡਾਊਨ ਦਾ ਥੱਲੇ ਥੱਲੇ, ਲੰਮੇ ਦਾ ਮਤਲਬ ਇੱਥੇ ਕੀ ਹੁੰਦਾ, ਵੈਸਟ ਜਾਂ ਸਾਊਥ? ਵੈਸਟ ਸਾਊਥ, ਦੋ ਦੋ ਨੂੰ ਸਮਝ ਲਓ, ਠੀਕ ਹੈ, ਸਾਊਥ ਵੈਸਟ, ਠੀਕ ਹੈ, ਕੀ ਵੈਸਟ ਜਾਂ ਸਾਊਥ, ਯਾਨੀ ਲੱਥ ਦੇ ਪਾਸੇ। ਹਾਂਜੀ ਹਾਂਜੀ, ਮਤਲਬ ਇਹ ਹੈ ਕਿ ਲੱਥ ਚੰਗ ਤੋਂ ਜਿਹੜਾ ਲੰਮਾ ਹੈ
ਉਹ ਹੋਏਗਾ ਲਈਏ ਵੱਲ, ਮੁਲਤਾਨ ਵੱਲ, ਉਸ ਪਾਸੇ ਵੱਲ। ਦੋਵੇਂ ਉੱਠ ਕੇ ਲੰਬੜੇ ਰਾਹ ਪਵੀਏ, ਕੋਈ ਅਸਾਂ ਨੇ ਦੇਸ ਨਾ ਮਲਣਾ ਹੀ। ਮਤਲਬ ਅਸੀਂ ਤੇ ਆਸ਼ਿਕ ਲੋਕ ਹੈ, ਦਰਵੇਸ਼ ਲੋਕ ਹੈ, ਅਸੀਂ ਕਿਹੜੀ ਕੁ ਜ਼ਮੀਨ ਦੇ ਉੱਤੇ ਕਬਜ਼ੇ ਕਰਨੇ ਨੇ? ਤੇ ਸਾਨੂੰ ਕੀ ਫਰਕ ਪੈਂਦਾ ਕਿ ਅਸੀਂ ਇੱਥੇ ਰਹੀਏ ਜਾਂ ਅਸੀਂ ਉੱਧਰ ਚਲੇ ਜਾਈਏ? ਇਹ ਕਹਿ ਰਹੀ ਹੈ ਜੀ। ਬੜੀ ਗੱਲ ਹੈ ਸਰ ਜੀ। ਜੀ ਜੀ ਪੁੱਛੋ ਸਰ ਜੀ। ਸਰ ਤੇ ਇਹ ਇਸ ਲੰਮੇ ਵੱਲ ਕੋਈ ਥਾਂ ਸੀਗੀ ਸਰ ਜਿੱਥੇ ਉਹਨਾਂ ਨੇ ਜਾਣਾ ਸੀ? ਮਤਲਬ ਕੋਈ ਸਿਗਨੀਫੀਕੈਂਟ ਥਾਂ ਸੀਗੀ ਸਰ? ਉਹ ਤੇ ਇੱਕ ਜਨਰਲ ਏਰੀਆ ਦੀ ਗੱਲ ਕਰ ਰਹੀ ਹੈ ਨਾ। ਨਾਲੇ ਸਰ ਉਹ ਸਪੈਸਿਫਿਕ ਥਾਂ ਹੋਣ ਦਾ ਕਿਸੇ ਨੂੰ ਖਿਆਲ ਆਏਗਾ? ਇਹ ਸ਼ਾਇਦ ਉਹਨੇ ਵਾਰਿਸ਼ਾਂ ਨੇ ਉਦੋਂ ਹੀ ਸੋਚ ਲਿਆ ਸੀ, ਇਸੇ ਲਈ ਅੱਗੇ ਉਹਨੇ ਵਜ਼ਾਹਤ ਦੇ ਦਿੱਤੀ ਕਿ ਕੋਈ ਐਸਾ ਨਾ, ਕੋਈ ਐਸਾ ਨੇ ਦੇਸ਼ ਨਾ ਮਿਲਣਾ ਹੀ। ਯਾਨੀ ਉਹਨੇ ਦੱਸਤਾ ਕਿ ਕੋਈ ਸਪੈਸਿਫਿਕ ਦੇਸ਼ ਡੈਸਟੀਨੇਸ਼ਨ ਨਹੀਂ ਸੀ, ਜਨਰਲੀ ਉੱਧਰ ਜਾ। ਹਾਂ ਮਤਲਬ ਅਸੀਂ ਕਿਸੇ ਸਪੈਸੀਫਿਕ ਪਿੰਡ ਜਾਂ ਕਸਬੇ ਚ ਨਹੀਂ ਜਾਣਾ। ਸਾਨੂੰ ਮੈਟਰ ਨਹੀਂ ਕਰਦਾ ਸਾਡੇ ਲਈ ਕਿ ਅਸੀਂ ਕਿੱਥੇ ਜਾਈਏ। ਅਸੀਂ ਦਰਵੇਸ਼ ਲੋਕ ਹਾਂ, ਅਸੀਂ ਕਿਤੇ ਵੀ ਜਾ ਕੇ ਰਹਿ ਸਕਦੇ ਹਾਂ। ਇਹ ਮਤਲਬ ਸਰ ਇਹ ਤਾਂ ਨਹੀਂ ਸਰ ਕਿ ਆਮ ਤੌਰ ਤੇ ਜਿਹੜੇ ਇਨਵੇਡਰਸ ਨੇ ਉਹ ਵੈਸਟ ਤੋਂ ਈਸਟ ਆਉਂਦੇ ਨੇ ਤੇ ਇਹ ਕਹਿੰਦੇ ਨੇ ਕਿ ਵੈਸਟ ਜਾਣਾ ਤੇ ਇਸ ਲਈ ਜਾਣਾ ਕਿਉਂਕਿ ਅਸੀਂ ਕੋਈ ਮਤਲਬ ਅਸੀਂ ਕਿਸੇ ਥਾਂ ਚ ਰਾਜ ਨਹੀਂ ਕਰਨਾ? ਨਹੀਂ ਉਹ ਮੇਰੇ ਖਿਆਲ ਹੈ ਕਿ ਏਡਾ ਵੀ ਨਹੀਂ, ਲੇਕਿਨ ਮੇਰਾ ਖਿਆਲ ਗੱਲ ਹੈ ਕਿ ਇੱਕ ਉਹ ਕਹਿ ਰਹੀ ਹੈ ਕਿ ਲੰਮੇ ਵਾਲੇ ਚਲੇ ਜਾਈਏ ਤੇ ਆਪਣਾ ਉੱਥੇ ਜਾ ਕੇ ਸਾਨੂੰ ਕੀ ਫਰਕ ਪੈਂਦਾ ਹੈ ਕਿ ਜਿੱਧਰ ਮਰਜ਼ੀ ਚਲ ਜਾਈਏ, ਅਸੀਂ ਇੱਥੋਂ ਨਿਕਲ ਜਾਈਏ, ਅਸੀਂ ਜਿੱਧਰ ਮਰਜ਼ੀ ਚਲ ਜਾਈਏ, ਸਾਨੂੰ ਕੀ ਫਰਕ ਪੈਂਦਾ ਹੈ? ਅਸੀਂ ਕਿਹੜਾ ਕੋਈ ਜਾ ਕੇ ਜਾਇਦਾਦ ਤੇ ਜਾਂ ਕਿਸੇ ਇਲਾਕੇ ਤੇ ਕਬਜ਼ਾ ਕਰਨਾ? ਐਗਜ਼ੈਕਟਲੀ। ਜਦੋਂ ਜੁਗੜੇ ਵੜੀ ਮੈਂ ਖੇੜਿਆ ਦੇ, ਜੁਗੜੇ ਦਾ ਮਤਲਬ ਹੈ ਹਾਊਸ, ਜਦੋਂ ਮੈਂ ਕੈਂਪ ਜੁਗੜੇ ਦੇ ਵਿੱਚ ਵੜ ਗਈ, ਉਹਨਾਂ ਦੇ ਘਰ ਵਿੱਚ ਬੰਦ ਹੋ ਗਈ, ਕਿਸੇ ਅਸਾਂ ਨੂੰ ਮੋੜ ਨਾ ਗੱਲਣਾ ਹੀ, ਤੇ ਫਿਰ ਸਾਨੂੰ ਕਿਸੇ ਨੇ ਵਾਪਸ ਨਹੀਂ ਆਉਣ ਦੇਣਾ। ਅਸੀਂ ਇਸ਼ਕ ਮਾਂ ਬਾਪ ਨੇ ਜਦੋਂ ਵਿਆਹ ਕਰੀ ਤੇ ਮਾਂ ਪਿਓ ਨੇ ਜਦੋਂ ਮੈਨੂੰ ਵਿਆਹ ਕਰਕੇ ਇੱਥੋਂ ਤੋੜ ਦਿੱਤਾ, ਕੋਈ ਅਸਾਂ ਦਾ ਵੱਸ ਨਾ ਚੱਲਣਾ ਹੀ, ਤੇ ਆਈ ਐਮ ਗੋਇੰਗ ਟੂ ਬਿਕਮ ਹੈਲਪਲੈਸ। ਫਿਰ ਮੇਰਾ ਕੋਈ, ਮੈਂ ਕੁਛ ਕਰ ਨਹੀਂ ਸਕਦੀ, ਆਈ ਕੈਨ ਡੂ ਐਨੀਥਿੰਗ। ਅਸੀਂ ਇਸ਼ਕ ਦੇ ਆਉਣ ਮੈਦਾਨ ਰੁੱਧੇ, ਤੂੰ ਤੇ ਮੈਂ ਇਸ਼ਕ ਦੇ ਮੈਦਾਨ ਦੇ ਵਿੱਚ ਰੁੱਧੇ ਦਾ ਮਤਲਬ ਹੈ We are in thick and thin of it. ਅਸੀਂ ਇਸ਼ਕ ਦੇ ਮੈਦਾਨ ਦੇ thick and thin ਦੇ ਵਿੱਚ ਹੈ। ਬੁਰਾ ਸੂਰਮੇ ਨੂੰ ਉਲਣਾ ਹਲਣਾ ਹੀ, ਤੇ ਜਿਹੜਾ ਬਹਾਦਰ ਹੁੰਦਾ ਹੈ ਉਹਦੇ ਲਈ ਇਹ ਬੁਰੀ ਗੱਲ ਹੈ ਕਿ ਉਹ ਜੰਗ ਚੋਂ ਨੱਸ ਜਾਵੇ। ਮਤਲਬ ਇਹ ਹੈ ਕਿ ਇਸ ਵੇਲੇ ਜੇ ਅਸੀਂ ਕੁਛ ਨਹੀਂ ਕਰਦੇ ਦੋਵੇਂ, ਤੇ ਇਹਦਾ ਮਤਲਬ ਹੈ ਮੇਰਾ ਵਿਆਹ ਹੋ ਜਾਏਗਾ, ਤੇ ਇਹਦਾ ਮਤਲਬ ਇਹ ਹੋਏਗਾ ਕਿ ਅਸੀਂ ਆਪਣਾ ਕੰਸੀਡ ਕਰ ਦਿੱਤਾ, ਅਸੀਂ ਕੋਈ ਲੜਿਆ ਨਹੀਂ, ਤੇ ਅਸੀਂ ਲੜੀਏ ਮਤਲਬ ਇੱਥੋਂ ਨੱਸ ਜਾਈਏ। ਵਾਰਿਸ ਸ਼ਾਹ ਜੇ ਇਸ਼ਕ ਫਰਾਕ ਦੌੜੇ ਇਹ ਹਾਂਜੀ ਬੋਲੋ ਵਾਰਿਸ ਸ਼ਾਹ ਜੇ ਇਸ਼ਕ ਫਰਾਕ ਦੌੜੇ ਉਹ ਕਹਿ ਰਹੀ ਹੈ ਕਿ ਜੇ ਇਸ਼ਕ ਦੇ ਵਿੱਚ ਜਦੋਂ ਸੈਪਰੇਸ਼ਨ ਹੋਈ ਤੇ ਸੈਪਰੇਸ਼ਨ ਦਾ ਜਿਹੜਾ ਦੁੱਖ ਹੋਇਆ ਇਹ ਕਟਕ ਇਹ ਜਿਹੜਾ ਤੂਫਾਨ ਹੈ ਇਹ ਕਿੰਨੇ ਬਰਦਾਸ਼ਤ ਕਰਨਾ ਹੈ, ਇਹ ਕਿੰਨੇ ਟੋਲਰੇਟ ਕਰਨਾ ਹੈ? ਇਹ ਬਹੁਤ ਇਨਟੋਲਰੇਬਲ ਚੀਜ਼ ਹੋਣੀ ਹੈ। ਸਰ ਇਹ ਕਟਕ ਦਾ ਲਿਟਲ ਮੀਨਿੰਗ ਜਿਹੜਾ ਉਹ ਫੌਜ ਹੈ ਸਰ? ਫੌਜ ਠੀਕ ਹੈ। ਚੜਿਆ ਕਟਕ ਤੇ ਹਿੰਦ ਪੰਜਾਬ ਦਾ ਜੀ। ਅੱਛਾ ਵਾਹ ਠੀਕ ਹੈ। ਯਾਨੀ ਇੱਥੇ ਵੀ ਸਮਝ ਆ ਗਈ ਕਿ ਜਿਹੜਾ ਮਤਲਬ ਇਸ਼ਕ ਦੇ ਗਮ ਦੀ ਲਸ਼ਕਰ ਕਸ਼ੀ ਹੋਏਗੀ, ਯਾਨੀ ਉਹ ਇਦਾਂ ਹੀ ਸਾਡੇ ਤੇ ਤਾਰੀ ਹੋਏਗਾ ਜਿੱਦਾਂ ਕੋਈ ਲਸ਼ਕਰ ਸਾਡੇ ਤੇ ਚੜ੍ਹ ਦੌੜੇ। ਬਿਲਕੁਲ ਤੇ ਇਹਦਾ ਉਹਦਾ ਅਸਰ ਹੋਏਗਾ। ਉਹਨੂੰ ਟੋਇਲਟ ਕਿਸ ਤਰ੍ਹਾਂ ਕਰਨਾ ਹੈ ਇਹ ਨਹੀਂ ਸਰ। ਮੇਰਾ ਔਰ ਇੱਕ ਖਿਆਲ ਆ ਰਿਹਾ ਸੀ ਸਰ, ਇਹ ਲੰਮੇ ਤੇ ਸਰ
कि जिस तरह अमरीका च वाइल्ड वैसट हुंदा इसी तरह इत्थे तां नहीं कि पंजाब तो दूर असीं चलीए वैसट ते असीं दुनिया तो लुकीए मतलब इस तरह का कोई हो सकता है सर मतलब पंजाब दा जेड़ा लम्मा सी ओ वाइल्ड वैसट नहीं सी हैगा लेकिन ये है कि एक बखरा इलाका सी जेड़े जी सर ने वो लम्मे वाल नहीं सी जांदे हाँ जी मेरा ख्याल है सर कि वाइल्ड वेस्ट शायद हो ही सके क्योंकि वो यानी जो दूर वाले पासे जा रहे ने लोग जिधर मूवमेंट नहीं भी जाते करों दूर चल जाएंगे हाँ हो मतलब ये है कि जिधर आबादी घट है हाँ और तरह के लोग होंगे ने तो उधर जाना जड़ा है वो सेफ है ना उन्हें लिए हाँ जी बिल्कुल हाँ जी अच्छा जी हूँ जिमें जिमें ना पाकिस्तान चो लोग जड़े जेडे क्रिमिनल और बाकी तरह के लोग ने तो नसके तो जरा ट्राइबल एरिया ना पाकिस्तान का बिल्कुल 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 सर सही कह रहे हैं जी अफगानिस्तान के नाल लगता हाँ जी हाँ नसके चल जाते ने तो वो लुक जाते ने जाके सर मैं यही पूछ रहा थी कि सर कि ऐसी तरह का कोई मतलब तो नहीं सी क्योंकि वेस्ट पंजाब के वेस्ट से वही इलाका है आहो लेकिन ये है कि कम अज कम जिस तक मेरी पढ़ाई है जो लम्मा है ओदी कोई ऐसी रेपुटेशन नहीं सी है ठीक है सर अच्छा ठीक मतलब ये है कि ये मैं लगता है कि ये जनरल सेंस दे विच हाँ इलाका बदल यानी उन्होंने जनरली कहता कि इथों किते होर चल जाइए हाँ इथों किते होर चल जाइए अच्छा जी अगे हूँ एदा जिहड़ा जवाब है वह रांझा दिंदा है हीरे इतना मूल स्वाद दिंदा नाल चोरियां अते उधारियां दे किहड़ा पौंदियां मुठे हां देश विचों किस्से सुने सन खूनियां गालियां दे ठगी नाल तू मही चरा लईओ इहो राह ने रणा दियां चालिया दे वारशा सराफ सब जान दे ने ऐब खोटिया ठप्पियां वालियां दे वाह सर ये जेड़ा है ना स्टैंजा मेरा ख्याल है कि सदियां याद रखने दे काबिल हाँ जी हीरे इश्क ना मूल स्वाद देंदा हुण इत्थे जेड़ा ना इश्क दा ते इश्क दा जेड़ा बहुत बेसिक कॉन्सेप्ट है इशारा कर रहा है कि क्या इश्क का मतलब यह है कि एक औरत ते एक मर्द जड़े ने आपस में शादी कर लैन वो शादी जड़ी है वो जिवें भी हो सके तुसी औरत नूं कढ के लै जाओ तो शादी कर लो तो ये भी हो सकता है रांझा जरा ये बहुत लोग कहते ना जी कई लोग ये कहते ने कि रांझा जरा सी ना वो बहुत कावड़ सी बुजदिल सी जो हीर ने उन्हें कहा कि तू मैं लैके इतों निकल जा तो रांझा नहीं निकलिया सर मेरा नहीं ख्याल कि रांझा बुजदिल सी रांझे ने ते अपना सब कुछ पहला ही दाव ते ला दिता सी रांझे नू ते निकलन नाल कोई भी नुकसान नहीं सी वो अपना घर बार ते पहला छड़ चुकिया सी इत्थे भी जिन्ना मैक्सिमम बुरा उतना हो सकता सी हो रहा सी किसी दा मुलाजम सी रांझे ने तो कोई फर्क नहीं है कि एहो ही गल है ना कि हुण दूसरी गल ए है कि जिहड़ा इश्क है जिहड़ा हीर ते रांझे दा इश्क है वो एक सोशल मैदान दे विच समाज दे मैदान दे विच लड़ाई हो रही है एक औरत और एक मर्द हक मंग रहे ने समाज कोलों अपने एक दूजे दे नाल आजादी दे नाल एक दूजे दे नाल कठे रहन दा ठीक है उन्हां दा ये मसला नहीं है कि नस के एक दूजे दे नाल रल जाना उन्हां दा बुनियादी मसला ये है कि समाज कोलों ये हक मनवाया जावे मनवाया जाए वाओ ब्यूटीफुल ये हक मनवाया रांझे तो ज्यादा ही
ਮਤਲਬ ਮੈਨੂੰ ਕਹਿਣਾ ਨਹੀਂ ਆ ਰਿਹਾ ਕਿ ਹੀ ਹੈਜ਼ ਐਵਰੀਥਿੰਗ ਟੂ ਲੂਜ਼, ਤੇ ਰਾਂਝਾ ਤੇ ਸਭ ਕੁਛ ਆਲਰੇਡੀ ਗਵਾ ਬੈਠਾ, ਲੇਕਿਨ ਇਸ ਵਕਤ ਸਭ ਤੋਂ ਵੱਡਾ ਲੋਸ ਜੋ ਹੈ ਉਹ ਹੀਰ ਦਾ ਹੈ, ਉਹਦੀ ਇੱਜ਼ਤ, ਉਹਦੇ ਖਾਨਦਾਨ ਦੀ ਇੱਜ਼ਤ, ਉਹਦਾ ਸੋਸ਼ਲ ਸਟੇਟਸ, ਉਹਦੀ ਪਰਸਨਲ ਇੱਕ ਜਿਹੜੀ ਔਰਤ ਦੀ ਹੀਰ ਬਹੁਤ ਡੇਰਿੰਗ ਸੀ, ਬਹੁਤ ਬੋਲਡ ਸੀ, ਉਹ ਸਾਰਾ ਕੁਛ ਦਾਅ ਤੇ ਲਾਉਣ ਲਈ ਤਿਆਰ ਸੀ, ਲੇਕਿਨ ਰਾਂਝਾ ਨਹੀਂ ਚਾਹੁੰਦਾ ਸੀ ਕਿ ਇਸ ਚੀਜ਼ ਨੂੰ ਸਿਰਫ ਇੱਕ ਸਤੀ ਮਕਸਦ ਦੀ ਜੰਗ ਬਣਾ ਲਿਆ ਜਾਏ, ਉਹ ਚਾਹੁੰਦਾ ਸੀ ਸੋਸਾਇਟੀ ਕੋਲੋਂ ਮਨਵਾ ਲਿਆ ਜਾਏ ਆਪਣਾ ਜਿਹੜਾ ਹੱਕ। ਬਿਲਕੁਲ ਬਿਲਕੁਲ, ਕਿਉਂਕਿ ਹੀਰ ਜੋ ਹੈ ਉਹ ਆਲਸੋ ਬਹੁਤ ਅਗਰੈਸਿਵ ਹੈ, ਛੱਡਣ ਲਈ ਤਿਆਰ ਹੈ, ਲੇਕਿਨ ਇਹ ਹੈ ਕਿ ਰਾਂਝਾ ਇਹ ਕਹਿੰਦਾ ਹੈ ਉਹਨੂੰ ਕਿ ਇਹ ਸਾਰੇ ਕੁਛ ਛੱਡਣ ਦੇ ਨਾਲ ਉਹ ਹਾਸਲ ਮਕਸਦ ਨਹੀਂ ਹੁੰਦਾ ਜਿਹਦੇ ਲਈ ਇਸ਼ਕ ਹੁੰਦਾ ਹੈ। ਮਤਲਬ ਇਹ ਹੈ ਕਿ ਜਿਹੜੀ ਜ਼ਾਤੀ ਬਹਾਦਰੀ ਹੈ ਬੰਦੇ ਦੀ, ਜਿਵੇਂ ਦੇਖੋ ਨਾ ਮਿਰਜ਼ਾ ਸਾਹਿਬਾਂ ਦਾ ਕਿੱਸਾ ਹੈ, ਤੇ ਉਹਦੇ ਵਿੱਚ ਮਿਰਜ਼ਾ ਜਿਹੜਾ ਵਾ ਸਾਹਿਬਾਂ ਨੂੰ ਆਪਣਾ ਉਦਲਾ ਕੇ ਲੈ ਜਾਂਦਾ ਹੈ, ਠੀਕ ਹੈ ਨਾ। ਹੁਣ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਮੁੰਡੇ ਜਿਹੜੇ ਨੇ ਕੁੜੀਆਂ ਨੂੰ ਉਦਲਾ ਕੇ ਲੈ ਜਾਂਦੇ ਨੇ, ਵਿਆਹ ਕਰ ਲੈਂਦੇ ਨੇ, ਉਹ ਇੱਕ ਨਵੀਂ ਥਾਂ ਤੇ ਜਾ ਕੇ ਤੇ ਇੱਕ ਉਹੋ ਜਿਹੇ ਮੀਆਂ ਬੀਵੀ ਹੋ ਜਾਂਦੇ ਨੇ, ਠੀਕ। ਤੇ ਲੇਕਿਨ ਸਰ ਉਹ ਸਿਰਫ ਆਪਣੇ ਆਪਣੇ ਦੋਨਾਂ ਦਾ ਦੋ ਲਵਰਸ ਫਾਇਦਾ ਕਰ ਲੈਂਦੇ ਨੇ, ਲੇਕਿਨ ਉਹ ਆਉਣ ਵਾਲੀ ਜਨਰੇਸ਼ਨ ਤੇ ਪਿੱਛੇ ਆਉਣ ਵਾਲਿਆਂ ਵਾਸਤੇ ਕੋਈ ਕੰਟਰੀਬਿਊਟ ਨਹੀਂ ਕਰਦੀ। ਮੈਨੂੰ ਲੱਗਦਾ ਹੈ ਕਿ 179 ਸਟੈਂਜ਼ਾ ਤੱਕ ਇੱਕ ਹੋਰ ਸਟੋਰੀ ਚੱਲਦੀ ਆ ਰਹੀ ਸੀ, ਤੇ 180 ਤੇ ਆ ਕੇ ਵਾਰਿਸ਼ਾ ਨੇ ਉਹਨੂੰ 360 ਤੇ ਮੋੜ ਕੇ ਕਿਹਾ, ਇਸ਼ਕ ਨੂੰ ਇੱਕ ਨਈ ਜਹਿਦ ਦੇ ਦਿੱਤੀ ਕਿ ਇਹ ਸਿਰਫ ਉਹਨਾਂ ਦੋਨਾਂ ਦਾ ਇਸ਼ਕ ਨਹੀਂ ਰਿਹਾ, ਹੁਣ ਇਹ ਪੂਰੀ ਸੋਸਾਇਟੀ ਦੀ ਜੰਗ ਤੇ ਆਉਣ ਵਾਲੇ ਹਮੇਸ਼ਾ ਦੇ ਲੋਕਾਂ ਵਾਸਤੇ ਇੱਕ ਇਸ਼ਕ ਕਰਨ ਵਾਲਿਆਂ ਵਾਸਤੇ ਇੱਕ ਨਾ ਉਹ ਕੌਜ਼ ਵਾਲੀ ਜੰਗ ਬਣ ਕੇ ਸਾਹਮਣੇ ਆਇਆ। ਇਸ ਅੱਗੇ ਜਾ ਕੇ ਤੁਹਾਨੂੰ ਪਤਾ ਚੱਲ ਲੱਗੇਗਾ ਜਦੋਂ ਵਿੱਚ ਸਹਿਤੀ ਆਵੇਗੀ ਕਿ ਸਹਿਤੀ ਦੇ ਇਸ਼ਕ ਸਹਿਤੀ ਵੀ ਇਸ਼ਕ ਕਰਦੀ ਹੈ ਬੁਰਾਦ ਲੋਸ਼ ਨਾਲ, ਤੇ ਇਸ਼ਕ ਕਰਦੀ ਹੈ ਰਾਂਝੇ ਨਾਲ, ਸਹਿਤੀ ਦਾ ਜਿਹੜਾ ਇਸ਼ਕ ਹੈ ਉਹ ਚੋਰੀ ਦਾ ਹੈ, ਉਹ ਸੁਸਾਇਟੀ ਵਿੱਚ ਲਿਆ ਨਹੀਂ ਸਕਦੀ ਉਹਨੂੰ। ਹੀਰ ਜਿਹੜੀ ਹੈ ਉਹ ਤੇ ਮਾਂ ਨੂੰ ਪਿਓ ਨੂੰ ਕਾਜ਼ੀ ਨੂੰ ਸਭ ਨੂੰ ਕਹਿੰਦੀ ਹੈ ਮੈਨੂੰ ਇਸ਼ਕ ਹੈਗਾ, ਮੈਂ ਆਪਣੀ ਮਰਜ਼ੀ ਦੇ ਨਾਲ ਇਸ ਬੰਦੇ ਦੇ ਨਾਲ ਰਹਿਣਾ, ਇਸ ਅਸੂਲ ਨੂੰ ਮੰਨੋ। ਮੇਰੇ ਹਿਸਾਬ ਸਿਰ ਤੇ ਵਾਰਿਸ ਸ਼ਾਹ ਦੀ ਗ੍ਰੇਟਨੈਸ ਇਹ ਹੈ ਕਿ ਉਹ ਐਗਰੀਏਰੀਅਨ ਸੋਸਾਇਟੀ ਦੇ ਵਿੱਚ ਇੰਡੀਵਿਜੁਅਲ ਡਿਗਨਿਟੀ ਨੂੰ ਪਛਾਣਦਾ, ਤੇ ਉਹਨੂੰ ਉਸ ਵੇਲੇ ਉਹ ਲੱਭ ਰਿਹਾ ਜਿਸ ਵੇਲੇ ਕਿ ਉਹ 3-4 ਸਦੀਆਂ ਬਾਅਦ ਜਾ ਕੇ ਉਹ ਆਪਣਾ ਰੂਪ ਧਾਰਦੀ ਹੈ। ਮੇਰਾ ਇਹ ਖਿਆਲ ਹੈ ਕਿ ਉਹ ਇਹ ਕੰਸੈਪਟ ਇੰਟਰੋਡਿਊਸ ਕਰਾ ਰਿਹਾ ਤੇ ਲੋਕਾਂ ਨੂੰ ਇੱਧਰ ਅਪੀਲ ਕਰ ਰਿਹਾ, ਜਿੱਦਾਂ ਸਾਰਾ ਜੀ ਨੇ ਵੀ ਕਿਹਾ ਕਿ ਉਹ ਇੱਕ ਔਰਤ ਦਾ ਏਡਾ ਪ੍ਰੋਗਰੈਸਿਵ ਤੇ ਬੋਲਡ ਜਿਹੜੀ ਆਈਡੈਂਟੀ ਪ੍ਰੈਜ਼ੈਂਟ ਕਰ ਰਿਹਾ ਸੋਸਾਇਟੀ ਦੇ ਸਾਹਮਣੇ ਕਿ ਇਹ ਤੇ ਆਪਣੀ ਉਹਨੂੰ ਆਪਣੀ ਸਟੋਰੀ ਦੀ ਹੀਰੋਇਨ ਤੇ ਆਪਣੀ ਸਟੋਰੀ ਦੀ ਪ੍ਰੋਟੈਗੋਨਿਸਟ ਦੇ ਤੌਰ ਤੇ ਪੇਸ਼ ਕਰ ਰਿਹਾ ਕਿ ਇਹ ਫਾਲੋ ਕਰਨ ਦੇ ਕਾਬਿਲ ਮਿਸਾਲ ਹੈ। ਹਾਂਜੀ ਹਾਂਜੀ, ਤੇ ਸਰ ਮੈਂ ਸਰ ਮੈਂ ਇੱਕ ਬਿਲਕੁਲ ਮਾਜ਼ਰ ਨਾਲ ਇੱਕ ਆਖਰੀ ਕਮੈਂਟ ਦੇਣਾ ਵਾ ਕਿ ਮੈਨੂੰ ਨਾ ਇਹ ਪੂਰੀ ਹੁਣ ਤੱਕ ਦੀ ਜੋ ਸਟੋਰੀ ਹੈ ਪੜ੍ਹ ਕੇ ਐਸਾ ਫੀਲ ਹੁੰਦਾ ਹੈ ਕਿ ਵਾਰਿਸ ਸ਼ਾਹ ਵੀ ਨਾ ਸ਼ਾਇਦ ਮੈਜੋਰਿਟੀ ਮਰਦਾਂ ਦੀ ਤਰ੍ਹਾਂ ਨਾ ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਔਰਤ ਨੂੰ ਉਹਨੂੰ ਈਵਨ ਵੀ ਕਹਿਣਾ ਹੈ, ਉਹ ਸਾਰੇ ਫਸਾਦ ਦੀ ਜੜ੍ਹ ਵੀ ਹੈ, ਲੇਕਿਨ ਐਟ ਦ ਸੇਮ ਟਾਈਮ ਔਰਤ ਦੇ ਬਗੈਰ ਕੋਈ ਸਟੋਰੀ ਜਾਂ ਕੋਈ ਦੁਨੀਆ ਕੰਪਲੀਟ ਵੀ ਨਹੀਂ। ਜਿਹੜਾ ਸਾਰਾ ਕੁਛ ਸਮਝਦਾ ਓਹਦੇ ਅੰਦਰ ਵੀ ਜਿਹੜੀ ਮੇਲ ਸ਼ਾਵਨਿਜ਼ਮ ਹੈ ਓਹਨੂੰ ਉਹ ਢਕਦਾ ਨਹੀਂ ਹੈ। ਮੈਨੂੰ ਲੱਗਦਾ ਕਿਉਂਕਿ ਵਾਰਿਸ ਸ਼ਾਹ ਨਾ ਝੂਠ ਨਹੀਂ ਲਿਖ ਰਿਹਾ, ਮਸਨੂਈ ਕਰੈਕਟਰ ਨਹੀਂ ਬਣਾ ਰਿਹਾ, ਉਹ ਰੀਅਲ ਲਾਈਫ ਕਰੈਕਟਰ ਬਣਾ ਰਿਹਾ,
रियल लाइफ करैक्टर इदां दे ने, अपनी सोसाइटी दी ये पैदावार ने ये मेल शोविनिज्म वाले लोग जिहड़े ओ, इसलिए उन्हें रांझे दे विच वी ओ चीज पाई क्योंकि उसे सोसाइटी दा हिस्सा है। मतलब ये है कि इस तरह दी सोसाइटी च जिहड़े बहुत ही लिबरेटेड लोग हुंदे ने उन्हां दी भी लिमिटेशंस हुंदियां ने। बिल्कुल, ते ये हकीकत है सर। हां जी, हीरे इश्क ना मूल स्वाद देंदा नाल चोरियां अते उधारियां दे, उधारा हुंदा किसे दे नाल अलोप कर जाना, निकल जाना। किड़ा पौंदियां, किड़ा दा मतलब है यानी मतलब इनफॉरमेशन सुनना। किड़ा पौंदियां के सुनदे सां इतलाह मिलदी सी इस तरह दी के भी मतलब हीर दा देश हैगा है ते हीर हैगी है। किड़ा पौंदियां मुठे हां देश विचों, ते असी अपने वतन विचों मुठे गए, मतलब उत्थों असी मोए गए उस किड़ा दे उत्ते जिहड़ियां हीर दियां पैंदियां सन उत्थे, क्योंकि भाबियां ने कहा सी ना जा हीर व्याह लिया। किससे मुठने दा की मतलब है सर? हां जी, मुठने का ही मतलब है सर। मुठे का मतलब होता है टू बी एंट्रैप्ड। ठीक है सर। टू बी एंचैंटेड। ठीक है सर। हाँ जी, किड़ा पौंदियां मुठे हां देश विचों, किसे सोने सन खूनियां गालियां दे। ते ए किसे खूनियां दा हैगा जिहड़ी फौज दा ब्रिगेड होंदा है उन्हूं खूनी कहा जांदा है। महाभारत दे विच इहदा जिक्र हैगा कि जिहड़ियां खूनियां ने ओह किन्नियां खूनियां फौजां सन, ते ओह इत्थे उहदे वल इशारा है कि ओह किवें तबाह होईआं। असीं ओह सुणिआ सी ठगी नाल तूं सर। इस ब्रैकेट दा की कम हुंदा है सर? हां जी, इस ब्रैकेट दा की कोई खास कम हुंदा है सर ब्रिगेड दा? ठगी नाल तू मही चरा लियो, हुण इत्थे ओदी शॉमनिज्म जिहड़ी आ रही है सामने कि तू मैनू अपना ठगी नाल डिसेप्शन दे नाल मेरे कोलो मजा चरा लियां। इहो राह ने रणा दिया चालिया दे, ते जिहड़ियां औरतां ने उन्हां दा इहो ही पैटर्न होंदा है। वारिशाह सराफ सब जानदे ने। वारिशाह सराफ दा मतलब है सुनियारे जिहड़े जेवर घड़दे ने। वारिशाह सराफ सब जानदे ने, ये सराफ जिहड़े ने जिहड़े अपना सुनियारे होंदे ने उन्हां नूं पता हुंदा है ऐब खोटियां ठप्पियां वालियां दे कि सोना जिहड़ा है ओह उहदे खोटा किन्ना है उहदे सोने दे विच, ते भावें उहदे ते ठप्पा लगा है कि नहीं लगा है, उहदा असली किन्ना इह सुनियारियां नूं पता हुंदा है इस गल दा। खोटे खरे दा पता हुंदा जी सर। हां जी हां जी। अच्छा सर, इहदे सॉरी एक होर कमेंट सी, एक्चुअली काफ़ी इस संबंध से लंबा हो गया डिस्कशन। जो परस्पैक्टिव तो तुसी पहला गया भी कुछ लोगों का ख्याल है भी रांझा थोड़ा कावर्ड सी, मतलब इनू असी थोड़ा बैकग्राउंड से देखिए जिमें उन्हूं तो जो जी बंजर जमीन दी जाती है उन्होंने वाह के जरखेज बना की जगह वो उत्थों निकलन का डिसाइड कर लेंदा, फिर वह मसीत जाके जो मुले दे नाल बहस होंगी है तो उतों भी निकल जाता। ਤੇ ਇੱਥੇ ਹੁਣ ਹੀਰੋ ਨੂੰ ਕੋਈ ਸਟੈਂਡ ਲੈਣ ਲਈ ਕਹਿੰਦੀ ਹੈ ਤਾਂ ਫਿਰ ਉੱਥੋਂ ਵੀ ਖੈਰ ਐਕਸ ਵਾਈ ਜ਼ੀ ਰੀਜ਼ਨ ਦੇ ਕੇ ਉਹਦਾ ਉੱਥੋਂ ਵੀ ਉਹ ਮਤਲਬ ਨਿਕਲਣ ਦੀ ਕੋਸ਼ਿਸ਼ ਕਰਦਾ, ਤੇ ਇਹ ਉਹਦੇ ਕਰੈਕਟਰ ਦੇ ਉੱਤੇ ਜਿਹੜੀ ਖੈਰ ਅੱਗੇ ਜਾ ਕੇ ਹੋਰ ਵੀ ਦੇਖਾਂਗੇ ਆਪਾਂ ਕਿ ਕਿਵੇਂ ਬਿਹੇਵ ਕਰਦਾ ਉਹ, ਪਰ ਇੱਥੋਂ ਤੱਕ ਜਿਹੜੀ ਉਹਦੀ ਕਾਵਰਡਨੈਸ ਹੈ ਉਹ ਕਿ ਇੱਕ ਹੱਦ ਤੱਕ ਥੋੜ੍ਹੀ ਐਜਿਟ ਵੀ ਹੈ ਨਹੀਂ। ਸਰ ਮੈਂ ਵੀ ਵਿੱਚ ਕਮੈਂਟ ਦੇਵਾਂ ਥੋੜ੍ਹਾ ਜਿਹਾ ਜੇ ਤੁਸੀਂ ਜੀ। ਸਰ ਮੈਂ ਇਹ ਕਹਿਣਾ ਚਾਹ ਰਿਹਾ ਕਿ ਇਹ ਉਹਦੀ ਕਰੈਕਟਰਾਈਜ਼ੇਸ਼ਨ ਐਸੀ ਕੀਤੀ ਹੋਈ ਹੈ ਨਾ ਕਿ ਉਹ ਉਸ ਸੋਸਾਇਟੀ ਦੇ ਜਿਹੜੇ ਨਾਰਮਲ ਬੰਦੇ ਹੁੰਦੇ ਸੀ ਜਿਹੜੇ ਪੈਟਰੀਆਰਕਲ ਸੋਸਾਇਟੀ ਦੇ, ਉਦਾਂ ਦਾ ਉਹ ਵਾਇਲੈਂਟ ਕਿਸਮ ਦਾ ਬੰਦਾ ਹੈ ਵੀ ਨਹੀਂ ਸੀ ਨਾ, ਉਹ ਹਮੇਸ਼ਾ ਇੱਕ ਮੁਸਲਿਹਤ ਦੀ ਰਾਹ ਕੱਢਣ ਵਾਲਾ ਇੱਕ ਬੰਦਾ ਸੀ। ਤੇ ਹੁਣ ਵੀ ਸੋਸਾਇਟੀ ਦੇ ਵਿੱਚ ਸਰ ਜਿਹੜੇ ਲਿਬਰਲ ਲੋਕ ਨੇ ਉਹਨਾਂ ਨੂੰ
ਆਮ ਸੁਸਾਇਟੀ ਤੇ ਬੁਝਦੇ ਲਈ ਕਹਿੰਦੀ ਹੈ, ਕਹਿੰਦੀ ਤੁਸੀਂ ਤੇ ਸਿਰਫ ਨਾਰੇ ਲਾਉਣ ਜੋਗੇ ਹੋ, ਤੁਸੀਂ ਪਲੇ ਕਾਰਡ ਚੁੱਕਣ ਜੋਗੇ ਹੋ, ਤੁਸੀਂ ਸਿਰਫ ਕਲਮ ਨਾਲ ਲਿਖਣ ਜੋਗੇ ਹੋ, ਤੁਹਾਡੇ ਕੋਲ ਕੀ ਹੋਣਾ, ਤੁਸੀਂ ਕਿਹੜਾ ਕੋਈ ਪ੍ਰੈਕਟੀਕਲ ਕੰਮ? ਅੱਛਾ ਨਹੀਂ ਮੈਂ ਮੈਨੂੰ ਲੈਟ ਮੀ ਐਡਰੈਸ ਇਟ ਅਨਦਰ ਵੇ। ਸ਼ੋਰ ਉਹਦਾ ਆਪਣਾ ਉਹਦੇ ਭਰਾਵਾਂ ਦੇ ਨਾਲ ਝਗੜਾ ਹੋਇਆ ਤੇ ਉਹਨੂੰ ਉਹਨਾਂ ਨੇ ਬੰਜਰ ਜ਼ਮੀਨ ਦੇ ਦਿੱਤੀ, ਠੀਕ ਹੈ। ਹੁਣ ਉਹਦੇ ਕੋਲ ਦੋ ਚਾਇਸਿਸ ਨੇ ਰਾਂਝੇ ਕੋਲ, ਜਾਂ ਤੇ ਉਹ ਸਾਰੀ ਉਮਰ ਉੱਥੇ ਬਹਿ ਕੇ ਤੇ ਆਪਣੇ ਭਰਾਵਾਂ ਨਾਲ ਝਗੜਾ ਕਰਦਾ ਰਹੇ ਜਿਵੇਂ ਕਿ ਆਮ ਤੌਰ ਤੇ ਹੁੰਦਾ ਹੈ, ਤੇ ਉਹਨਾਂ ਦੇ ਨਾਲ ਝਗੜਾ ਕਰਕੇ ਤੇ ਉਹਨਾਂ ਦੇ ਨਾਲ ਲੜਾਈਆਂ ਕਰਕੇ ਤੇ ਉਹਨਾਂ ਕੋਲੋਂ ਜ਼ਮੀਨ ਆਪਣੀ ਲਵੇ, ਜਾਂ ਤੇ ਉਹ ਇਹ ਕਰੇ, ਜਾਂ ਉਹ ਇਹ ਕਰ ਸਕਦਾ ਹੈ ਕਿ ਉਹ ਇਸ ਨੂੰ ਇਹ ਸਾਰੇ ਜ਼ਮੀਨ ਦੀ ਓਨਰਸ਼ਿਪ ਨੂੰ ਇਰਰੈਲੇਵੈਂਟ ਸਮਝ ਕੇ ਤੇ ਉਹ ਅੱਗੇ ਤੁਰ ਪਵੇ। ਅੱਗੇ ਤੁਰ ਪੈਂਦਾ ਹੈ। ਹੁਣ ਅੱਗੇ ਆਇਆ ਮੁੱਲਾਂ ਦਾ ਮਸਲਾ। ਮੁੱਲਾਂ ਦੇ ਮਸਲੇ ਦੇ ਵਿੱਚ ਰਾਂਝਾ ਉਹਨੂੰ ਝੂਠਾ ਕਰਦਾ, ਅਖੀਰ ਮੁੱਲਾਂ ਉਹਨੂੰ ਇਹ ਕਹਿੰਦਾ ਹੈ ਕਿ ਤੂੰ ਇੱਥੇ ਰਾਤ ਗੁਜ਼ਾਰ ਜਾ ਤੇ ਸਵੇਰੇ ਨਿਕਲ ਜਾਈ। ਮਤਲਬ ਰਾਂਝਾ ਉੱਥੋਂ ਨੱਸਦਾ ਨਹੀਂ ਹੈ, ਰਾਂਝਾ ਉੱਥੇ ਰਾਤ ਗੁਜ਼ਾਰਦਾ ਹੈ ਤੇ ਉਹਦਾ ਕੋਈ ਮਕਸਦ ਤੇ ਮਸੀਤ ਦੇ ਵਿੱਚ ਰਹਿਣਾ ਨਹੀਂ ਸੀ ਹੈਗਾ ਕਿ ਮੈਂ ਕੋਈ ਹਮੇਸ਼ਾ ਮਸੀਤ ਦੇ ਵਿੱਚ ਰਹਿਣਾ, ਉਹਨੇ ਤਾਂ ਰਾਤ ਗੁਜ਼ਾਰਨੀ ਸੀ। ਉਹ ਰਾਤ ਗੁਜ਼ਾਰੀ ਤੇ ਸਵੇਰ ਵੇਲੇ ਉੱਠ ਕੇ ਅੱਗੇ ਉਹ ਦਰਿਆ 'ਚ ਚਲਾ ਗਿਆ। ਸੋ ਇਹ ਤੁਹਾਡੀ ਤੁਹਾਡੀ ਅਬਜ਼ਰਵੇਸ਼ਨ ਸਹੀ ਨਹੀਂ ਹੈਗੀ ਕਿ ਉਹ ਆਪਣਾ ਉੱਥੋਂ ਤਖ਼ਤਧਾਰੇ ਤੋਂ ਵੀ ਨੱਸ ਗਿਆ ਤੇ ਮੁੱਲਾਂ ਤੋਂ ਵੀ ਨੱਸ ਗਿਆ, ਨਹੀਂ। ਮੇਰਾ ਵੀ ਖਿਆਲ ਹੈ ਕਿ ਹਾਂਜੀ ਉਹ ਬੁਜ਼ਦਰ ਬਿਲਕੁਲ ਵੀ ਨਹੀਂ ਸੀ, ਹੁਣ ਵੀ ਕੋਈ ਐਕਸ ਵਾਈ ਜ਼ੈਡ ਰੀਜ਼ਨ ਨਹੀਂ ਦੇ ਰਿਹਾ, ਹੁਣ ਵੀ ਬੜੀ ਇੱਕ ਲੈਜੀਟਿਮੇਟ ਰੀਜ਼ਨ ਦੇ ਰਿਹਾ। ਦੇਖੋ ਜੀ ਬੁਜ਼ਦਰ ਆਦਮੀ ਆਪਣੇ ਪਿੰਡੋਂ ਨਿਕਲ ਕੇ ਆਪਣੇ ਆਪ ਨੂੰ ਅਨਸਰਟਨ ਹਾਲਾਤ ਦੇ ਵਿੱਚ, ਅਨਸਰਟਨ ਸਰਕਮਸਟਾਂਸਸ ਦੇ ਵਿੱਚ ਜੰਗਲ ਵੇਲੇ ਦੇ ਵਿੱਚ ਨਹੀਂ ਪਾਉਂਦਾ। ਵਾਓ, ਸਮਡ ਇਟ ਅਪ। ਜਿਹੜਾ ਬੁਜ਼ਦਰ ਆਦਮੀ ਹੈ ਉਸ ਵੇਲੇ, ਜਿਸ ਵੇਲੇ ਦੀ ਅਸੀਂ ਗੱਲਾਂ ਕਰ ਰਹੇ ਹਾਂ, ਉਸ ਵੇਲੇ ਬੰਦੇ ਦੀ ਇਮੈਜੀਨੇਸ਼ਨ ਦੀ ਹੱਦ ਜਿਹੜੀ ਆ ਉਹ ਦਰਿਆ ਹੈ। ਦਰਿਆ ਤੋਂ ਪਾਰ ਜਾਣਾ ਇੱਕ ਬਹੁਤ ਵੱਡਾ ਬਹਾਦਰੀ ਦਾ ਕੰਮ ਹੈ। ਆਮ ਬੰਦਾ ਦਰਿਆ ਨਹੀਂ ਪਾਰ ਕਰਦਾ। ਰਾਂਝਾ ਉਹ ਪਹਿਲਾ ਬੰਦਾ ਹੈ ਜਿਹੜਾ ਕਿ ਦਰਿਆ ਨੂੰ ਬਾਹਰ ਕਰਦਾ। ਇਹ ਜਿਹੜੀ ਤੁਹਾਡੀ ਤੁਹਾਡੀ ਜਿਹੜੀ ਇੰਟਰਪ੍ਰੀਟੇਸ਼ਨ ਹੈ ਨਾ ਕਾਵੜ ਹੋਣ ਦੀ ਔਰ ਬਰੇਵ ਹੋਣ ਦੀ, ਨਹੀਂ ਸਰ ਮੇਰੀ ਇੰਟਰਪ੍ਰੀਟੇਸ਼ਨ ਨਹੀਂ, ਉਹ ਤੁਸੀਂ ਪਹਿਲਾਂ ਕਮੈਂਟਸ ਦੱਸਿਆ ਸੀ ਨਾ ਵੀ ਕੁਛ ਲੋਕ ਕੁਛ ਹਿਸਟੋਰੀਅਨ ਜਿਹੜੇ ਉਹ ਇਸ ਤਰੀਕੇ ਨਾਲ ਸੋਚਦੇ ਆ ਤੇ ਮੈਂ ਉਹ ਥੋੜਾ ਕੋਰਿਲੇਟ ਕਰਨ ਦੀ ਕੋਸ਼ਿਸ਼ ਕਰ ਰਹੀ ਵੀ ਉਹ ਸਰ ਇਹੀ ਮੇਰੇ ਖਿਆਲ ਕਹਿਣਾ ਚਾਹ ਰਹੇ ਨੇ ਕਿ ਉਹ ਲੈਜੀਟਿਮੇਟ ਗਰਾਊਂਡ ਤੇ ਨਹੀਂ ਕਹਿ ਰਹੇ ਉਹ ਗੱਲ। ਲੈਜੀਟਿਮੇਟ ਗਰਾਊਂਡ ਤੇ ਨਹੀਂ ਕਹਿ ਰਹੇ, ਉਹ ਤੇ ਇੰਜ ਕਹਿ ਰਹੇ ਨਾ ਕਿ ਜਿਵੇਂ ਇੱਕ ਮੁੰਡਾ ਹੁੰਦਾ ਉਹ ਹੜ ਬੋਂਦਾ ਵਿਆਹ ਕਰਦਾ ਤੇ ਮਰ ਜਾਂਦਾ ਉੱਥੇ, ਤੇ ਉਹ ਕਹਿ ਰਹੇ ਨੇ ਨਾ। ਸਾਰਾ ਜੀ ਨੇ ਜਿੱਦਾਂ ਕਿਹਾ ਨਾ ਕਿ ਉਹ ਵਾਰਿਸ ਸ਼ਾਹ ਨੇ ਔਰਤ ਨੂੰ ਫਸਾਦ ਦੀ ਜੜ ਵੀ ਸ਼ਾਇਦ ਦਿਖਾਇਆ ਤੇ ਨਾਲ ਔਰਤ ਤੋਂ ਬਗੈਰ ਉਹਨੇ ਵੀ ਦਿਖਾਇਆ ਕਿ ਕੋਈ ਸਟਰਗਲ ਕੰਪਲੀਟ ਵੀ ਨਹੀਂ। ਮੇਰਾ ਖਿਆਲ ਹੈ ਕਿ ਔਰਤ ਨੂੰ ਮੁਕੰਮਲ ਤੌਰ ਤੇ ਜਿਹੜੀ ਔਰਤ ਦੀ ਟਰੂ ਰਿਪ੍ਰੈਜ਼ੈਂਟੇਸ਼ਨ ਹੈ ਨਾ ਕੋਈ ਉਹ ਫੀਮੇਲ ਰਾਈਟਰ ਹੀ ਸ਼ਾਇਦ ਕਰ ਸਕਦੀ। ਉਹ ਤੇ ਇਹ ਨਾ ਕਿ ਕੋਈ ਫੀਮੇਲ ਰਾਈਟਰ ਲਿਖਦੀ ਤੇ ਸ਼ਾਇਦ ਪੂਰੀ ਤਰ੍ਹਾਂ ਪਰਫੈਕਟ ਲਿਖ ਸਕਦੀ, ਲੇਕਿਨ ਉਸ ਦੌਰ ਦੇ ਹਿਸਾਬ ਦੇ ਨਾਲ ਵਾਰਿਸ ਸ਼ਾਹ ਨੇ ਵੀ ਜੋ ਲਿਖਿਆ ਹੈ ਮੇਰਾ ਨਹੀਂ ਖਿਆਲ ਕਿ ਇੰਨਾ ਇੱਕ ਪ੍ਰੋਗਰੈਸਿਵ ਅਪਰੋਚ ਇੱਕ ਔਰਤ ਦੀ ਪ੍ਰੋਗਰੈਸਿਵ ਜਿਹੜਾ ਨਾ ਕਰੈਕਟਰ ਬਿਲਡਿੰਗ ਉਹ ਕੋਈ ਮੇਲ ਰਾਈਟਰ ਇੱਦਾਂ ਦੀ ਕਰੇਗਾ। ਫਿਰ ਨਾਲੇ ਇਹ ਵੀ ਗੱਲ ਹੈ ਕਿ ਉਹਨਾਂ ਨੇ ਜਿਹੜਾ ਔਰਤ ਨੂੰ ਫਸਾਦ ਦੀ ਜੜ ਕਿਹਾ ਨਾ, ਮੇਰਾ ਖਿਆਲ ਵਾਰਿਸ ਸ਼ਾਹ ਨੇ ਨਹੀਂ ਕਿਹਾ, ਵਾਰਿਸ ਸ਼ਾਹ ਨੇ ਕਿਹਾ ਸੁਸਾਇਟੀ ਦਾ ਖਿਆਲ ਸੀ ਕਿ ਫਸਾਦ ਦੀ ਜੜ ਔਰਤ। ਅੱਛਾ ਤੁਸੀਂ ਮੈਨੂੰ ਇਹ ਦੱਸੋ ਤੁਹਾਡੇ ਵਿੱਚੋਂ ਕਿਸੇ ਨੇ ਫਿਲਮ ਪ੍ਰੇਮ ਰੋਗ ਵੇਖੀ ਹੈ? ਹਾਂਜੀ ਸਰ ਦੇਖੀ ਹੈ ਜੀ। ਕਿੰਨੇ ਦੇਖੀ? ਹਾਂਜੀ ਹਾਂਜੀ ਮੈਂ ਵੀ ਵੇਖੀ ਹੈ ਮੰਦੀ। ਅੱਛਾ ਤੁਸੀਂ ਮੈਨੂੰ ਦੱਸੋ ਦੇਖੀ ਹੈ ਤੁਸੀਂ ਸਾਰਾ ਜੀ? ਮੈਨੂੰ ਸਰ ਅਗਰ ਕੋਈ ਯਾਦ ਕਰਵਾ ਦੇਣਾ ਉਹਦੇ ਐਕਟਰਸ ਦੇ ਨਾਂ ਤੇ ਮੈਨੂੰ ਲੱਗਦਾ ਕਿ ਮੈਂ ਦੇਖੀ ਹੈ। ਅੱਛਾ ਉਹਦੇ ਵਿੱਚ ਜਿਹੜਾ ਉਹ ਮੁੰਡਾ ਹੈ ਆਪਣਾ ਪੰਡਤ ਦਾ
पंडित जरा भाणजा है वो पिंड के जड़े राठ ने उन्हां दी कुड़ी दे नाल इश करदा है जिहड़ी के बेवा है चाचा है कुड़ी दा मुड़े कोल कहिंदा है कि तू इन्नू लै के नशा मैं सारा बंदोबस्त कर दिना याद है तो हाँ जी हाँ जी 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 तो मुंडा कहिंदा कि मैं नसना कोई नहीं है मैं इत्थे पिंड दे विच फैसला करवाउणा है ये वो कॉन्सेप्ट सी राज कपूर ने जिहड़ा वारिस शाह तो लिया सी हाँ जी उसते सोशल सेटअप जस्टिफाई करना चाहता सी अपने इश्क नूं मतलब ओदा ये और शादी का हक है सो इश्क दा और जिहड़ी की कहने ने एक आम जिहड़ी फ्लर्टिंग या आम जिहड़ी रिश्ते कायम करना उन्होंने दा फर्क ए हुई है ओदा फर्क सही हो गया सर नाल ये कि आन वाली भी जनरेशन्स वास्ते एक एग्जांपल सेट करती ना कि हुन असी भी स्टैंड कर सकी अपने सोशल राइट्स नु मनवान ली सोसाइटी दे सामने ना कि असी भज जाइए कि इत्थे साडे नहीं राइट्स मन्ने जा रहे ते असी किते होर जाके अपनी जो मर्जी कर दिए हां मतलब सर ये है कि जिहड़ा इहदा मतलब यह है कि इहदा सारा जिहड़ा बेसिक मतलब यह होया कि जिहड़ा इश्क है बेसिक वो सोसाइटी दी ट्रांसफॉर्मेशन दे लई स्ट्रगल है उन्होंने एक अजीम कॉज बनाता वारिशा ने नहीं मतलब वो वैसे भी सारे नहीं जिहड़ा इश्क है वो सोसाइटी दी ट्रांसफॉर्मेशन दा व्हीकल है वो कोई जाती किसे औरत या मर्द नूं हासिल करन दी सिर्फ कोशिश नहीं हैगी क्योंकि जाती पद्धर दे उत्ते ते किसे मर्द औरत नूं कईआं तरीकिआं नाल हासिल कीता जा सकदा है लेकिन जिहड़ा इश्क है वो मैदान दे विच अपना हक मनवाउंदा है अपने राइट्स मनवाउंदा है ये मसले फर्क है अच्छा जी अगे चलो जी एक पासे तो राजा इलोपमेंट नूं मना कर रहा भी ये ठीक नहीं है ना इश्क जिहड़ा चोरी ते उधा लिया दे ते थर्ड लाइन च क्यों कह रहा कि ठगी नाल तू मज्जी चरा मज्जियां चरा लईआं इहो राह ने रन्ना दियां चालियां दे सिर्फ ये लाइन क्यों यूज कर रहा जी ये ओदी मेल शामिल जमाना ਕੰਪਲੈਕਸ ਕਰੈਕਟਰ ਜਿਹੜਾ ਰਾਂਝਾ ਉਹ ਇੱਕ ਕੰਪਲੈਕਸ ਕਰੈਕਟਰ ਹੈ ਨਾ ਤੇ ਤੀਜੀ ਲਾਈਨ ਦੇ ਜਾਂਦੇ ਜਾਂਦੇ ਇਹ ਥਰੂ ਆਊਟ ਤੁਹਾਨੂੰ ਨਜ਼ਰ ਆਏਗਾ ਕਿ ਉਹ ਨਾਲ ਨਾਲ ਉਹ ਵੀ ਕਰਦਾ ਜਾਂਦਾ ਜੋ ਹੀਰ ਕਹਿੰਦੀ ਹੈ ਤੇ ਨਾਲ ਨਾਲ ਉਹਦੇ ਚੱਲ ਉਹਨੂੰ ਬਲੇਮ ਵੀ ਕਰਦਾ ਜਾਂਦਾ ਹੈ ਕਿਉਂਕਿ ਉਹ ਇਸੇ ਸੋਸਾਇਟੀ ਦਾ ਹਿੱਸਾ ਹੈ ਔਰ ਇੱਕ ਸੌਰੀ ਇੱਕ ਛੋਟਾ ਜਿਹਾ ਪੁਆਇੰਟ ਕਿ ਰਾਂਝੇ ਦੇ ਨਾਲ ਨਾ ਮੈਨੂੰ ਬਹੁਤ ਸਾਰੀ ਫੈਮਿਲੈਰਿਟੀ ਲੱਗ ਰਹੀਆਂ ਨੇ ਹੈਮਲਟ ਦੀਆਂ ਜਿੱਦਾਂ ਹੈਮਲਟ ਆਪਣੀ ਮਾਂ ਦੇ ਬਾਰੇ ਚ ਕਹਿੰਦਾ ਫੇਲਸੀ ਦਾ ਨੇਮ ਵੂਮਨ ਔਰ ਉਸਦੇ ਬਾਵਜੂਦ ਔਰ ਆਪਣੀ ਮਤਲਬ ਉਹ ਕਨਫਿਊਜ਼ ਵੀ ਹੈ ਉਹ ਦੋਨਾਂ ਸਾਈਡਾਂ ਤੇ ਹੋਣਾ ਚਾਹੁੰਦਾ ਹੈ ਉਹ ਲੜਨਾ ਵੀ ਚਾਹੁੰਦਾ ਲੇਕਿਨ ਉਹਨੂੰ ਸਮਝ ਨਹੀਂ ਆਉਂਦੀ ਕਿ ਕੀ ਸਹੀ ਹੈ ਕੀ ਗਲਤ ਹੈ ਟੂ ਬੀ ਔਰ ਨਾਟ ਟੂ ਬੀ ਵਾਲੀ ਜਿਹੜਾ ਪੂਰਾ ਨੈਰੇਟਿਵ ਆਪਾਂ ਨੂੰ ਨਾ ਬੇਸਿਕਲੀ ਰਾਂਝੇ ਨੂੰ ਹੀਰੋ ਜਾਂ ਵਿਲਨ ਦੇ ਐਂਗਲ ਚੋਂ ਨਹੀਂ ਦੇਖਣਾ ਚਾਹੀਦਾ ਉਹ ਇੱਕ ਕੰਪਲੈਕਸ ਕਰੈਕਟਰ ਹੈ ਉਹ ਉਹਨੂੰ ਏਦਾਂ ਐਕਸੈਪਟ ਕਰਨਾ ਚਾਹੀਦਾ ਇਹ ਕੀ ਹੋਇਆ ਕਿ ਮਤਲਬ ਕਿ ਉਹਨੇ ਆਪਣੀ ਜ਼ਮੀਨ ਨਹੀਂ ਸੰਭਾਲੀ ਉਹਨੇ ਮੁੱਲਾਂ ਨਾਲ ਬਹਿਸ ਨਹੀਂ ਕੀਤੀ ਹੀ ਇਜ਼ ਜਸਟ ਵਨ ਆਫ ਦਾ ਕਰੈਕਟਰ ਉਹ ਜਿਹੜੀ ਕਿ ਸ਼ਿੰਗਾਰ ਹੈ ਸਟੋਰੀ ਦਾ ਨਹੀਂ ਮੇਰੇ ਖਿਆਲ ਸਾਰਾ ਚੀਜ਼ ਸਹੀ ਹੈ ਇੱਕ ਆਈਡਲ ਕਰੈਕਟਰ ਦੇ ਹਿਸਾਬ ਨਾਲ ਵੀ ਨਹੀਂ ਦੇਖਿਆ ਜਾ ਸਕਦਾ ਨਾ ਕਿਉਂਕਿ ਉਹ ਮਤਲਬ ਇੱਕ ਸਾਡਾ ਸਾਰਿਆਂ ਦਾ ਮਸਲਾ ਇਹ ਹੈ
ਕਿ ਅਸੀਂ ਚੀਜ਼ਾਂ ਨੂੰ ਵੇਖਨੇ ਆ ਇਹ ਬਲੈਕ ਐਂਡ ਵਾਈਟ ਚ ਐਂਡ ਵਾਈਟ ਵਾਓ ਬਿਊਟੀਫੁਲ ਸਰ ਸਹੀ ਕਿਹਾ ਤੁਸੀਂ ਬੜਾ ਅੱਛਾ ਤਰੀਕਾ ਵੇਖਨੇ ਆ ਕਿ ਯਾ ਤੇ ਕਰੈਕਟਰ ਕੋਈ ਫਰਿਸ਼ਤਾ ਹੈ ਐਂਗਲ ਹੈ ਹਾਂਜੀ ਤੇ ਯਾ ਉਹ ਯਾ ਸ਼ੈਤਾਨ ਹਾਂਜੀ ਗ੍ਰੇ ਇਜ਼ ਦਟ ਕਨਸੈਪਟ ਬਿਲਕੁਲ ਤੁਸੀਂ ਸਹੀ ਕਰੇ ਨਹੀਂ ਹਾਲਾਂਕਿ ਲਾਸਟ ਆਰਟਿਸਟਿਕ ਕਰੈਕਟਰ ਹੈ ਉਹਨੇ ਉਹਨੂੰ ਅਲੱਗ ਅਲੱਗ ਤਰੀਕੇ ਨਾਲ ਪੇਸ਼ ਕੀਤਾ ਦੈਟ ਉਹਦਾ ਅੰਡਰਸਟੈਂਡਿੰਗ ਅਸੀਂ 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 ਜਿਹੜੇ ਬਲੈਕ ਔਰ ਵਾਈਟ ਦੇ ਦਰਮਿਆਨ ਜਿਹੜੇ ਗ੍ਰੇ ਏਰੀਆਜ਼ ਨੇ ਉਹਨਾਂ ਨੂੰ ਅਪਰੀਸ਼ੀਏਟ ਨਹੀਂ ਕਰਦੇ ਤੇ ਲੇਕਿਨ ਮੇਰੇ ਖਿਆਲ ਹੈ ਜੇ ਸਾਰਾ ਜੀ ਨੇ ਜਿਹੜਾ ਉਹ ਹਵਾਲਾ ਦਿੱਤਾ ਹੈ ਉਹ ਉਹਨੂੰ ਇਗਨੋਰ ਵੀ ਨਹੀਂ ਕੀਤਾ ਜਾ ਸਕਦਾ ਹਾਂ ਸ਼ਾਇਦ ਇਹ ਜ਼ਰੂਰ ਹੈ ਮੈਨੂੰ ਲੱਗਦਾ ਹੈ ਕਿ ਉਹ ਹੈਮਲੇਟ ਦੇ ਵਿੱਚ ਕਨਫਿਊਜ਼ਨ ਜ਼ਿਆਦਾ ਹੈ ਤੇ ਇੱਥੇ ਕਨਫਿਊਜ਼ ਮੈਨੂੰ ਘੱਟ ਹੀ ਲੱਗਦਾ ਰਾਂਝਾ ਮੈਨੂੰ ਸਿਰਫ ਕੰਪਲੈਕਸ ਲੱਗਦਾ ਕਿ ਰਾਂਝੇ ਤੋਂ ਨਾ ਸ਼ਾਇਦ ਸਾਡੀਆਂ ਐਕਸਪੈਕਟੇਸ਼ਨ ਜ਼ਿਆਦਾ ਨੇ ਜ਼ਿਆਦਾ ਬਿਲਕੁਲ ਬਿਲਕੁਲ ਸਾਰਾ ਜੀ ਨੂੰ ਇੱਕ ਹੀਰੋ ਆਈ ਗੈਸ ਜਿਦਾਂ ਹੁਣ ਮੈਂ ਇੱਧਰ ਲੈ ਲਏ ਪੰਜਾਬ ਚ ਇੰਡੀਆ ਵਾਲੇ ਚ ਗੱਲ ਕਰਾਂ ਕਰੀਏ ਵੀ ਜਿੰਨਾ ਕੁ ਕਿੱਸਾ ਵਾਰਿਸ ਸ਼ਾਹ ਨੂੰ ਪੜ੍ਹੇ ਤੋਂ ਬਿਨਾਂ ਜਿੰਨਾ ਕੁ ਰਾਂਝੇ ਨੂੰ ਡਿਪਿਕਟ ਕੀਤਾ ਗਿਆ ਫਿਲਮਾਂ ਦੇ ਵਿੱਚ ਗਾਣਿਆਂ ਚ ਉਹਦੀ ਇੱਕ ਇਮੇਜ ਬਣੀ ਹੋਈ ਹੈ ਬਿਹਾਈਂਡ ਦ ਮਾਈਂਡ ਤੇ ਉਹ ਜਦੋਂ ਪੜ੍ਹ ਕੇ ਮਨਦੀਪ ਜੀ ਵੈਸੇ ਵੀ ਮੇਰਾ ਖਿਆਲ ਹੈ ਹੀਰੋਜ਼ ਦੀ ਸਾਡੇ ਦਿਨ ਚ ਇਹੀ ਇੱਕ ਇਮੇਜ ਹੈ ਨਾ ਕਿ ਉਹ ਸਾਰਾ ਕੁਛ ਠੀਕ ਕਰ ਦਿੰਦਾ ਹੈ ਨਾ ਬਾਲੀਵੁੱਡ ਦੇ ਹੀਰੋਜ਼ ਵੀ ਅਸੀਂ ਦੇ ਲਈਏ ਜਾਂ ਹਾਲੀਵੁੱਡ ਦੇ ਵੀ ਸਾਰਾ ਕੁਛ ਠੀਕ ਕਰ ਦਿੰਦੇ ਨੇ ਪੰਜਾਬ ਦੇ ਵਿੱਚ ਤਾਂ ਰਾਂਝੇ ਨੂੰ ਬਹੁਤ ਮਤਲਬ ਇੱਕ ਦਰਦਨਾਕ ਦੁਖਦਾਈ ਕਰੈਕਟਰ ਦਿਖਾਇਆ ਗਿਆ ਬਹੁਤ ਸਾਰੇ ਗਾਣਿਆਂ ਦੇ ਵਿੱਚ ਮਤਲਬ ਇੱਕ ਸਭ ਕੁਛ ਅੱਗੇ ਠੀਕ ਤਾਂ ਕਰਦਾ ਨਹੀਂ ਮਤਲਬ ਇਹੀ ਤਾਂ ਮੈਂ ਕਹਿ ਰਿਹਾ ਕਿ ਇੱਕ ਇਮੇਜ ਜਿਹੜੀ ਬਣੀ ਹੋਈ ਹੈ ਉਹਨੂੰ ਥੋੜਾ ਕੰਪੈਰੀਟਿਵਲੀ ਰੱਖੀਏ ਇਹਦੇ ਵਿੱਚ ਤੇ ਉਹ ਕੁਛ ਨਾ ਕੁਛ ਹੋਰ ਨਜ਼ਰ ਆਉਂਦਾ ਦੈਟਸ ਰੀਜ਼ਨ ਕਿ ਇਹ ਕੁਐਸਚਨ ਆ ਰਿਹਾ ਵੀ ਓਰੀਜਨਲੀ ਵਾਰਿਸ ਸ਼ਾਹ ਨੇ ਕੀ ਦਿਖਾਉਣਾ ਚਾਹਿਆ ਉਹਨੂੰ ਉਹ ਪੰਜਾਬ ਹਰ ਨੂੰ ਮਿਰਜ਼ਾ ਲੱਭਦੀ ਐਕਚੁਅਲੀ ਤੋ ਮਿਰਜ਼ਾ ਮੇਰੇ ਹਿਸਾਬ ਸਿਰ ਤਾਂ ਕੋਈ ਆਈਡੀਅਲ ਨਹੀਂ ਆ ਪਰ ਉਹ ਮਿਰਜ਼ੇ ਵਾਲਾ ਸਿਸਟਮ ਜ਼ਿਆਦਾ ਭਾਲਦੀ ਆ ਰਾਂਝਾ ਜਦ ਕਿ ਇੱਕ ਡਿਫਰੈਂਟ ਕਰੈਕਟਰ ਹੈ ਉਹਦਾ ਟੈਂਪਰਾਮੈਂਟ ਡਿਫਰੈਂਟ ਹੈ ਉਹ ਇਦਾਂ ਕਰ ਨਹੀਂ ਸਕਦਾ ਕਿ ਭਜਾ ਕੇ ਲੈ ਜਾਏਗਾ ਪੱਕੋ ਤਾਂ ਸਰ ਇਹ ਦੇਖੀਏ ਵੀ ਪੰਜਾਬ ਦੇ ਵਿੱਚ ਹੀਰ ਗਾਈ ਵੀ ਸਭ ਤੋਂ ਵੱਧ ਜਾਂਦੀ ਹੈ ਤੇ ਹੀਰ ਮਾਰੀ ਵੀ ਸਭ ਤੋਂ ਵੱਧ ਜਾਂਦੀ ਹੈ ਜਿੰਨੇ ਫੀਮੇਲ ਫੀਟੀ ਸਾਈਡ ਹੁੰਦੇ ਸਭ ਤੋਂ ਵੱਧ ਪੰਜਾਬ ਚ ਹੁੰਦੇ ਸੀ ਜਦ ਤੱਕ ਇਹ ਨਹੀਂ ਬਣਦਾ ਤੇ ਹਰ ਕੋਈ ਹੀਰ ਪ੍ਰੇਮ ਵੀ ਕਰਦਾ ਬਟ ਉੱਥੇ ਤੁਸੀਂ ਇਹ ਦੇਖੋ ਕਿ ਹੀਰਾਂ ਦੇ ਹਾਲ ਕੀ ਹੁੰਦੇ ਨੇ ਆਨਰ ਕਿਲਿੰਗਸ ਅੱਜ ਵੀ ਅੱਜ ਦੀ ਡੇਟ ਬਹੁਤ ਸਾਰੀਆਂ ਹੋ ਗਈਆਂ ਇਹ ਵੀ ਇੱਕ ਬੜਾ ਵੱਡਾ ਪੁਆਇੰਟ ਹੈ ਕਿ ਹੀਰ ਜੈਸਾ ਇੱਕ ਜਿਹੜਾ ਨਾ ਉਹ ਲਿਟਰੇਰੀ ਐਡਾ ਵੱਡਾ ਵਰਕ ਹੋਣ ਦੇ ਬਾਵਜੂਦ ਉਹਦਾ ਅਸਰ ਉਹਨਾਂ ਜ਼ਿਆਦਾ ਨਹੀਂ ਪੰਜਾਬ 'ਚ ਹਾਲੇ ਤੱਕ ਹੋ ਸਕਿਆ ਇਹਦੀ ਵੀ ਰੀਜ਼ਨ ਤੇ ਮੇਰੇ ਖਿਆਲ ਬਾਅਦ 'ਚ ਆਪਾਂ ਡਿਸਕਸ਼ਨ ਕਰਨੀ ਚਾਹੀਦੀ ਬਹੁਤ ਮਸ਼ਹੂਰ ਨਜ਼ਮ ਵੀ ਹੈ ਦੇਖੋ ਦੇਖੋ ਗੱਲ ਸੁਣੋ ਜਿਹੜੀ ਲਿਟਰੇਚਰ ਹੈ ਜਿਹੜੀ ਫਿਲਮਾਂ ਹੁੰਦੀਆਂ ਨੇ ਇਹ ਜਿਹੜੇ ਸਾਰੇ ਮੀਨਸ ਨੇ ਇਹ ਜ਼ਰੂਰੀ ਨਹੀਂ ਹੈ ਕਿ ਇਹ ਸੁਸਾਇਟੀ ਨੂੰ ਵਨ ਟੂ ਵਨ ਅਫੈਕਟ ਕਰਨ ਹਿੰਦੁਸਤਾਨ ਦੇ ਵਿੱਚ ਪਿਛਲੇ 70 ਸਾਲ ਤੋਂ ਬਲਕਿ 100 ਸਾਲ ਤੋਂ ਜਹੇਜ਼ ਦੇ ਖਿਲਾਫ ਫਿਲਮਾਂ ਬਣ ਰਹੀਆਂ ਨੇ ਸਹੀ ਹੈ ਡਾਵਰੀ ਦੇ ਖਿਲਾਫ ਫਿਲਮਾਂ ਬਣ ਰਹੀਆਂ ਨੇ ਤੇ ਡਾਵਰੀ ਮੁੱਕ ਗਈ ਹੈ ਨਹੀਂ ਮੁੱਕੀ ਨਾ ਨਹੀਂ ਨਹੀਂ ਸਰ ਤੇ ਹੁਣ ਜਿਹੜਾ ਜਿਹੜਾ ਮਸਲਾ ਇਹ ਹੈਗਾ ਕਿ ਜੋ ਵਾਰਿਸ ਸ਼ਾਹ ਇਨਵਿਜ਼ਨ ਕਰ ਰਿਹਾ ਹੈ ਉਹਦੀ ਜਿਹੜੀ ਪੋਸੀਬਿਲਿਟੀ ਹੈ ਉਹ ਇੱਕ ਬਿਲਕੁਲ ਹੀ ਮੁਖਤਲਿਫ ਸੁਸਾਇਟੀ ਦੇ ਵਿੱਚ ਮੁਮਕਿਨ ਹੈ ਮਿਸਾਲ ਦੇ ਤੌਰ 'ਤੇ ਤੁਸੀਂ ਵੈਸਟਰਨ ਸੁਸਾਇਟੀ 'ਚ ਲੈ ਲਓ ਵੈਸਟਰਨ ਸੁਸਾਇਟੀ ਦੇ ਵਿੱਚ ਅਗਰ ਹੀਰ ਅਤੇ ਰਾਂਝਾ ਹੋਣ ਤਾਂ ਉਹਨਾਂ ਦਾ ਕੋਈ ਪ੍ਰੋਬਲਮ ਹੋਏਗਾ ਮਤਲਬ ਇਹ ਹੈ ਕਿ ਜੇ ਹੀਰ ਰਾਂਝੇ ਵਗੈਰਾ ਬੰਦਾ ਹੀਰ ਨੂੰ ਪਸੰਦ ਆ ਜਾਵੇ ਆਪਣਾ ਮਲਕਾ ਦੀ ਕੁੜੀ ਨੂੰ ਵੀ ਪਸੰਦ ਆਏ ਤੇ ਉਹ ਵਿਆਹ ਕਰ ਲੇਗੀ ਉਹਦੇ ਨਾਲ ਜੀ ਸਰ ਕਿਉਂਕਿ ਉਹਦੇ ਉੱਤੇ ਸੋਸਾਇਟਲ ਪ੍ਰੈਸ਼ਰਸ ਉਸ ਤਰ੍ਹਾਂ ਨਹੀਂ ਨੇ ਜੋ ਹੀਰ ਤੇ ਰਾਂਝੇ ਇਹ ਤੇ ਸੋਸਾਇਟੀ ਜਿਹੜੀ ਸੋਸਾਇਟੀ ਇੰਡਸਟਰੀਅਲ ਸੋਸਾਇਟੀ ਹੈ ਉਹਦੇ ਵਿੱਚ ਇੰਡੀਵਿਜੂਅਲ ਨੂੰ ਜਿਹੜਾ ਜ਼ਾਤ ਬਰਾਬਰੀ ਜ਼ਾਤ ਬਰਾਦਰੀ ਤੋਂ ਵੱਖ ਜਿਹੜਾ ਉਹਦੀ ਹੈਸੀਅਤ ਤਸਲੀਮ ਹੋ ਗਈ ਹੈ
ਤੇ ਇਸ ਲਈ ਜਿਹੜਾ ਵਾਰਿਸ ਆ ਜਿਸ ਜਿਸ ਫਰੀ ਫਰੀਡਮ ਦੀ ਗੱਲ ਕਰ ਰਿਹਾ ਹੈ ਉਹ ਫਰੀਡਮ ਜਿਹੜੀ ਹੈ ਉਹ ਉਹਦੀ ਕਿਤਾਬ ਦੇ ਨਾਲ ਉਹਦੀ ਕਹਾਣੀ ਦੇ ਨਾਲ ਮੁਲਕ ਚ ਨਹੀਂ ਬਦਲਣੀ ਉਹ ਜਿਹੜੀ ਹੈ ਉਹ ਸਿਸਟਮ ਦੀ ਤਬਦੀਲੀ ਦੇ ਨਾਲ ਮੀਨਸ ਆਫ ਪ੍ਰੋਡਕਸ਼ਨ ਦੀ ਬਦਲੀ ਦੇ ਨਾਲ ਬਦਲਣੀ ਹੈ ਲੇਕਿਨ ਅਰਬਨ ਸੋਸਾਇਟੀ ਦੇ ਵਿੱਚ ਸਾਊਥ ਏਸ਼ੀਆ ਦੀ ਮੈਨੂੰ ਤੇ ਲੱਗਦਾ ਕਿ ਜ਼ਿਆਦਾ ਡਿਵੀਜ਼ਨ ਹੈ ਐਸ ਕੰਪੇਅਰਡ ਟੂ ਰੂਰਲ ਸੋਸਾਇਟੀ ਤੇ ਅਰਬਨ ਸੋਸਾਇਟੀ ਦੇ ਲੇਬਲ ਵੀ ਜ਼ਿਆਦਾ ਲੱਗਦੇ ਨੇ ਤੇ ਐਸਾ ਨਹੀਂ ਤੁਹਾਨੂੰ ਨਜ਼ਰ ਆਉਂਦਾ ਨਹੀਂ ਇਹ ਅਰਬਨ ਔਰ ਰੂਰਲ ਸੋਸਾਇਟੀ ਦਾ ਨਹੀਂ ਹੈ ਮਸਲਾ ਕਿਉਂਕਿ ਅਰਬਨ ਕੰਪੈਰੀਟਿਵਲੀ ਇੰਡਸਟਰੀਅਲ ਵੀ ਤੇ ਜ਼ਿਆਦਾ ਹੀ ਹੈ ਦੇਖੋ ਇੰਡਸਟਰੀਅਲ ਔਰ ਅਰਬਨ ਦੋ ਮਸਲੇ ਗੱਲਾਂ ਨੇ ਐਸ ਜਿਹੜੀ ਜਿਹੜੀ ਪਾਕਿਸਤਾਨ ਦੀ ਅਰਬਨ ਸੋਸਾਇਟੀ ਬਣ ਰਹੀ ਹੈ ਲੇਕਿਨ ਇਹ ਹੈ ਕਿ ਜਦੋਂ ਪਿੰਡ ਵਿਚ ਵੀ ਸੀ ਤੇ ਉਹ ਜੇ ਓਵਰਾਈ ਨੇ ਤੇ ਉਹ ਜੱਟਾਂ ਨਾਲ ਰਿਸ਼ਤਾ ਥੋੜਾ ਹੀ ਕਰ ਲੈਣਗੇ ਇਹ ਤਾਂ ਵੈਸੇ ਸਹੀ ਕਹਿ ਰਹੇ ਹੋ ਤੇ ਇਸ ਵਾਸਤੇ ਉਹ ਮੈਂ ਮੇਰੀ ਬੀਵੀ ਜਿਹੜੀ ਹੈ ਉਹ ਮੈਂ ਉਹਦੇ ਨਾਲ ਵਿਆਹ ਕਰਕੇ ਤੇ ਉਹਨੂੰ ਪਿੰਡ ਲੈ ਗਿਆ 1970 ਚ ਤੇ ਉੱਥੇ ਉਹ ਗਲੀ ਚ ਜਾ ਰਹੇ ਸਨ ਤੇ ਇੱਕ ਆਪਣਾ ਪਿੰਡ ਦੀ ਬੁੱਢੀ ਨੇ ਮੈਨੂੰ ਰੋਕਿਆ ਤੁਹਾਨੂੰ ਪਤਾ ਪਿੰਡ ਚ ਹਰ ਬੰਦਾ ਹਰ ਬੰਦੇ ਨੂੰ ਜਾਣਦਾ ਹੁੰਦਾ ਹੈ ਉਹਨੇ ਮੈਨੂੰ ਰੋਕਿਆ ਤੇ ਉਹਨੇ ਮੈਨੂੰ ਕਿਹਾ ਇਹ ਕਿਹੜੀ ਜਾਤ ਦੀ ਹੈ ਤੇ ਤੇਰੀ ਬੀਵੀ ਜਿਹੜੀ ਹੈ ਇਹ ਕਿਹੜੀ ਜਾਤ ਦੀ ਹੈ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਇਹ ਮਾਸੀ ਇਹ ਆਪਣੇ ਆਪ ਨੂੰ ਸੀਦਾਣੀ ਕਹਿੰਦੀ ਹੈ ਤੇ ਮਾਸੀ ਮੈਨੂੰ ਕਹਿਣ ਲੱਗੀ ਰੈਣਾ ਮਰ ਗਈਆਂ ਸਨ ਬਿਲਕੁਲ ਬਿਲਕੁਲ ਨਹੀਂ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਉਹ ਆਪਣਾ ਪਿੰਡਾਂ ਦੇ ਵਿੱਚ ਤੇ ਉਹਨੇ ਕਿਹਾ ਮਾਸੀ ਨੇ ਕਿਹਾ ਉਹਨੇ ਕਿਹਾ ਰਹਿਣਾ ਮਰ ਗਈਆਂ ਸਨ ਤੂੰ ਜੋ ਸੀ ਰਾਣੀ ਨਾਲ ਤੇ ਉਹ ਉਹ ਇਹ ਜਿਹੜੇ ਪਾਕਿਸਤਾਨ ਦੀ ਜਿਹੜੀ ਹੁਣ ਅਰਬਨ ਸੋਸਾਇਟੀ ਬਣ ਰਹੀ ਹੈ ਨਾ ਇਹ ਬਹੁਤ ਹੀ ਇਨੀਸ਼ੀਅਲ ਸਟੇਜ ਦੀ ਹੈ ਔਰ ਇਹ ਇੰਡਸਟਰੀਲਾਈਜ਼ ਸੋਸਾਇਟੀ ਦੀ ਨਹੀਂ ਹੈ ਇੰਡਸਟਰੀਲਾਈਜ਼ ਸੋਸਾਇਟੀ ਦੀ ਜਿਹੜੀ ਪਾਪੂਲੇਸ਼ਨ ਹੈ ਉਹਦਾ ਮਤਲਬ ਹੁੰਦਾ ਹੈ ਕਿ 90% ਜਿਹੜੀ ਪਾਪੂਲੇਸ਼ਨ ਹੈ ਉਹਦਾ ਜ਼ਰੀਆ ਰੁਜ਼ਗਾਰ ਇੰਡਸਟਰੀ ਹੈ ਸਿਰਫ ਸ਼ਹਿਰ ਚ ਰਹਿਣਾ ਕਾਫੀ ਨਹੀਂ ਹੈਗਾ ਤੁਹਾਡਾ ਜ਼ਰੀਆ ਰੁਜ਼ਗਾਰ ਕੀ ਹੈ ਜੇ ਤੁਸੀਂ ਸ਼ਹਿਰ ਚ ਰਹਿ ਰਹੇ ਹੋ ਔਰ ਤੁਹਾਡੀ ਸਾਰੀ ਆਮਦਨੀ ਪਿੰਡ ਦੀ ਜ਼ਮੀਨ ਤੋਂ ਆ ਰਹੀ ਹੈ ਤੇ ਤੁਸੀਂ ਇੰਡਸਟਰੀਅਲ ਨਹੀਂ ਹੋ ਗੱਲ ਨੂੰ ਸਮਝੇ ਹੋ ਨਾ ਤੁਸੀਂ ਜੀ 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 ਬਿਲਕੁਲ ਅੱਛਾ ਚਲੋ ਸਰ ਨਹੀਂ ਸਰ ਮੈਂ ਇਹ ਵੀ ਪੁੱਛਣਾ ਹੁਣ ਚਾਹ ਰਿਹਾ ਦੇਖੋ ਕਿ ਹੁਣ ਗੱਲ ਇੱਥੇ ਆਈ ਹੋਈ ਹੈ ਕਿ ਏਡਾ ਵੱਡਾ ਲਿਟਰੇਰੀ ਵਰਕ ਵੀ ਜੇ ਕੋਈ ਚੇਂਜ ਨਹੀਂ ਲਾ ਸਕਿਆ ਕੋਈ ਕੰਟਰੀਬਿਊਸ਼ਨ ਨਹੀਂ ਦੇ ਸਕਿਆ ਇਹਦੇ ਨਾਲ ਵੀ ਕਿ ਉਹ ਪੜ੍ਹਿਆ ਵੀ ਬੜਾ ਜਾ ਰਿਹਾ ਤੇ ਪਾਪੂਲਰ ਵੀ ਬਹੁਤ ਜ਼ਿਆਦਾ ਹੈ ਤੇ ਅਸੀਂ ਕੀ ਕਰ ਸਕਦੇ ਹਾਂ ਜਿਹੜਾ ਸੋਸਾਇਟੀ ਨੂੰ ਕੁਛ ਕੰਟਰੀਬਿਊਟ ਕਰਨ ਲਈ ਕੋਈ ਚੇਂਜ ਲਿਆਉਣ ਲਈ ਕੋਈ ਪੋਜ਼ਿਟਿਵ ਇਹਦਾ ਮਤਲਬ ਇਹ ਹੈਗਾ ਕਿ ਜਿਹੜੀ ਸੋਸਾਇਟੀ ਹੈ ਉਹ ਹਜ਼ਾਰਾਂ ਸਾਲ ਤੱਕ ਸੈਂਕੜਿਆਂ ਸਾਲ ਤੱਕ ਇੱਕ ਆਪਣਾ ਏਜੰਡਾ ਸਾਹਮਣੇ ਰੱਖਦੀ ਹੈ ਔਰ ਜ਼ਰੂਰੀ ਨਹੀਂ ਹੈ ਕਿ ਉਸ ਏਜੰਡੇ ਨੂੰ ਪੂਰਾ ਕੀਤਾ ਜਾ ਸਕੇ ਜਾਂ ਨਾ ਜਾ ਕੇ ਜਾ ਸਕੇ ਵਾਰਿਸ ਸ਼ਾਹ ਜਿਹੜਾ ਹੈ ਉਹ ਇੱਕ ਬਹੁਤ ਹੀ ਰਿਮੋਟ ਫਿਊਚਰ ਦਾ ਏਜੰਡਾ ਦੇ ਰਿਹਾ ਉਹ ਏਜੰਡਾ ਜਿਹੜਾ ਉਹ ਲੋਕਾਂ ਨੂੰ ਠੀਕ ਲੱਗਦਾ ਹੈ ਅੱਛਾ ਲੱਗਦਾ ਹੈ ਪਿਆਰਾ ਲੱਗਦਾ ਹੈ ਇਸ ਲਈ ਉਹ ਲੋਕਾਂ ਦਾ ਏਜੰਡਾ ਹੈ ਲੇਕਿਨ ਉਸ ਏਜੰਡੇ ਨੂੰ ਉਹਨੂੰ ਉਹ ਉਸ ਅਜੇ ਤੱਕ ਉਹ ਪੂਰ ਉਹਨੂੰ
उत्ते अमल नहीं कर सकते, एक वक्री गल है, लेकिन एजेंडा बनाना भी गल है ना। हाँ जी कंट्रीब्यूट कर सकते हैं, जे वारिशाह दा भी एडा वड्डा लिटरेरी वर्क करन दे बावजूद भी कोई खास फर्क नहीं पिया ते असीं की करिए हुण जमींदारी कुछ नहीं है बहुत कुछ चाहिए सर, क्योंकि एक लंबी स्ट्रगल है सिस्टम दे वेच कुछ चेंज लिया। हाँ लेकिन ये है कि वो एक बकरी बहस है ना, अभी बारिश आते रही है ना फिलहाल। हाँ ये तो है, वैसे सर ऐसी चाह रहे थोड़ा थोड़ा तड़ को ज्ञान भी लेंदे रही। अच्छा अगे चलो जी, चूचक स्याल ने कौल बसार दिते जदों हीर नू पाया माइया ने, कुड़िया चंग स्याला दिया दुमला हो सबे पास रंजेठे दे आईया ने, उदे व्याह दे सब समान होए गंडी फेरियां देश ते नाइया ने, हुण तेरी वे रांझिया गल कीकू तू भी रात दिन मही चराइया ने, आवे मूर्खा पुछ तू नडड़ी नू मेरे नाल तू कईया चाइया ने, हीरे कहर की तो रल नाल पाइया सबा खलो खलचा गवाइया ने, जे तू अंत मैनू पिछा देवना सी एडिया मेहनत का कराइया ने, इहा हद हीरे तेरे नाल साड़ी मैल चाड़ के पौड़िया चाइया ने, ते उत्थों व्याह दे हार संगार होए अते खेड़िया घरी बधाइया ने, खा कसम सौगंध तू घोल पीती डोब सट्यो पूरिया पाइया ने, बाहों पकड़ के तोड़ दे कड़ देसों ओवे तोड़ देना जेवे लाइया ने, यार यार तो जुदा कर दूर हुए मेरे बाप तकदीर लखाइया ने, वारशाह नू ठगियो दगा दे के जिया कीतियां सू असा पाइया ने। ये हम चूचक स्याल ने कौल उसार दिते, चूचक स्याल जरा सी उन्हें जेड़े सारे वादे किते सन, कौल का मतलब वादे प्रोमिस, वो उसार दिते भुल गया, वो अपने वादे भुल गया। जदों हीर नू पाया माइया ने, तो जदों हीर नू माइया पाता गया, माइया का मतलब है जो उन्होंने ब्याह दे विच माइया पाता गया, तो उन्हें उत्तों पता लग गया कि चूचक ने सारे प्रोमिस जेड़े ने तोड़ दिते। कुड़ियां झंग दियां दुमला हो सबे, ते झंग दियां कुड़ियां सारियां जिहड़ियां जिहड़ियां सन ओ ग्रुप बन के दुमला हो ग्रुप बन के रंजेठी कोल आईयां ने, ते रांझे दे कोल आईयां ने, ओहदे व्याह दे सब समान होए, ते ओहनूं कहिंदियां ने कि ओहदे जिहड़ी मतलब हीर दे व्याह दे सारे समान हो चुके ने, गंढी फेरियां देश ते नाइयां ने, ते जिहड़े नाई ने उन्होंने पूरे देश विच पूरे इलाके विच गंढां देतियां ने। गंढां दा मतलब है शादी दा पैगाम देता, तुहानूं पता ना गंढ की हुंदी है। सर उर्दू वाला मतलब पता है, मतलब गिरा मारना? नहीं नहीं नहीं, गंढ भेजनी यानी शगन भेजना हुंदा सर, शगन दा समान भेजना, शगन दा समान भेजना,
ਇਹਦਾ ਮਤਲਬ ਹੁੰਦਾ ਹੈ ਕਿ ਜਦੋਂ ਆਪਣਾ ਲੋਕਾਂ ਨੂੰ ਸ਼ਾਦੀ ਦੀ ਸਲਾਹ ਦਿੱਤੀ ਜਾਂਦੀ ਹੈ ਨਾ ਰਿਸ਼ਤੇਦਾਰਾਂ ਨੂੰ, ਤੇ ਉਹ ਗੰਢ ਬੰਨ ਕੇ ਦਿੱਤੀ ਜਾਂਦੀ ਹੈ, ਉਹਦੇ ਵਿੱਚ ਕੋਈ ਥੋੜੇ ਬਹੁਤ ਤੋਹਫੇ ਸ਼ੋਫੇ ਹੁੰਦੇ ਨੇ, ਉਹਨੂੰ ਕਹਿੰਦੇ ਨੇ ਗੰਢ ਭੇਜਣਾ। ਠੀਕ ਹੈ, ਹੁਣ ਤੇਰੀ ਵੀ ਰਾਂਝਿਆ ਗੱਲ ਕੀ ਕੂ, ਤੈਨੂੰ ਕਹਿੰਦੇ ਨੇ ਹੁਣ ਤੇਰਾ ਕੀ ਬਣਨਾ ਰਾਂਝਿਆ, ਤੂੰ ਵੀ ਰਾਤ ਦਿਨ ਮਹੀ ਚਰਾਈਆਂ ਨੇ, ਤੂੰ ਵੀ ਰਾਤ ਦਿਨ ਰੰਗ ਹੀਰ ਲਈ ਮੱਝਾਂ ਚਾਰੀਆਂ ਨੇ, ਤੇਰੀ ਹੁਣ ਤੇਰਾ ਹੁਣ ਬਣਨਾ ਕੀ ਹੈ। ਆਵੇ ਮੂਰਖਾ ਪੁਸ਼ ਤੂੰ ਨੱਢੜੀ ਨੂੰ, ਤੇ ਤੂੰ ਮੂਰਖਾ ਬੇਵਕੂਫਾ ਉਸ ਨੱਢੜੀ ਹੀਰ ਨੂੰ ਪੁੱਛ ਮੇਰੇ ਨਾਲ ਤੂੰ ਕਿਹਾਂ ਚੰਗੇ, ਮੇਰੇ ਨਾਲ ਕੀਤੀ ਕੀ ਹੈ ਤੂੰ, ਮੇਰੇ ਨਾਲ ਤੂੰ ਕਿਸ ਤਰ੍ਹਾਂ ਦੇ ਮਾਮਲੇ ਕੀਤੇ ਨੇ। ਹੀਰੇ ਕਹਿ ਕੀਤੋ ਰਲ ਨਾਲ ਭਾਈਆਂ, ਤੇ ਹੀਰੇ ਤੂੰ ਜਿਹੜੀ ਆਪਣੇ ਭਰਾਵਾਂ ਦੇ ਨਾਲ ਮਿਲ ਕੇ ਤੇ ਮੇਰੇ ਦੇ ਉੱਤੇ ਬਹੁਤ ਤੂੰ ਜ਼ੁਲਮ ਕੀਤਾ ਹੈ, ਸਭਾ ਖਿਲੋ ਖਿਲ ਚਾਹ ਗਵਾਈਆਂ ਨੇ, ਖਿਲੋ ਖਿਲ ਦਾ ਮਤਲਬ ਹਾਸੇ ਠੱਠੇ ਦੇ ਵਿੱਚ, ਤੇ ਮੇਰੀ ਸਾਰੀ ਜਿਹੜੀ ਸਟਰਗਲ ਸੀ ਉਹ ਤੁਸਾਂ ਹਾਸੇ ਖੇਡ ਦੇ ਵਿੱਚ ਗਵਾ ਦਿੱਤੀ ਹੈ। ਜੇ ਤੂੰ ਅੰਤ ਮੈਨੂੰ ਪਿੱਛਾ ਦੇਵਣਾ ਸੀ, ਜੇ ਤੂੰ ਅਖੀਰ ਮੈਨੂੰ ਬਿਟਰੇ ਕਰਨਾ ਸੀ, ਪਿੱਛਾ ਦੇਵਣਾ ਬਿਟਰੇ ਕਰਨਾ, ਜੇ ਤੂੰ ਅੰਤ ਮੈਨੂੰ, ਅੰਤ ਦਾ ਮਤਲਬ ਅਖੀਰ, ਜੇ ਤੂੰ ਅੰਤ ਮੈਨੂੰ ਪਿੱਛਾ ਦੇਵਣਾ ਸੀ, ਐਡੀਆਂ ਮਿਹਨਤਾਂ ਕਾ ਕਰਾਈਆਂ ਨੇ, ਤੇ ਫਿਰ ਇੰਨੀਆਂ ਮੇਰੇ ਕੋਲ ਮਿਹਨਤਾਂ ਕਰਾਉਣ ਦੀ ਕੀ ਲੋੜ ਸੀ ਤੈਨੂੰ, ਜੇ ਤੂੰ ਅਖੀਰ ਮੈਨੂੰ ਬਿਟਰੇ ਹੀ ਕਰਨਾ ਸੀ। ਤੇ ਇਹ ਹੱਦ ਤੇਰੇ ਨਾਲ, ਇਹ ਹੱਦ ਹੀਰੇ ਤੇਰੇ ਨਾਲ ਸਾਡੀ, ਤੇਰੇ ਤੇ ਮੇਰੇ ਦੇ ਵਿੱਚ ਹੱਦ ਇਹ ਹੈ ਕਿ ਮਹਿਲ ਚਾੜ ਕੇ ਪੌੜੀਆਂ ਚਾਹੀਆਂ ਨੇ, ਤੂੰ ਮੈਨੂੰ ਮਹਿਲ ਦੇ ਉੱਤੇ ਚਾੜਿਆ, ਇਸ਼ਕ ਦੇ ਮਹਿਲ ਦੇ ਉੱਤੇ ਚਾੜਿਆ, ਤੇ ਚਾੜ ਕੇ ਥੱਲਿਓਂ ਪੌੜੀ ਖਿੱਚ ਲਈ, ਸਟੇਅਰ ਕੇਸ ਤੂੰ ਖਿੱਚ ਲਈ, ਤੈਨੂੰ ਵਿਆਹ ਦੇ ਹਾਰ ਸ਼ਿੰਗਾਰ ਹੋਏ ਅਤੇ ਖੇੜਿਆਂ ਘਰੀ ਵਧਾਈਆਂ ਨੇ, ਤੈਨੂੰ ਤੂੰ ਵਿਆਹ ਦੇ ਹਾਰ ਸ਼ਿੰਗਾਰ ਪਾਏ ਨੇ, ਤੇ ਖੇੜਿਆਂ ਨੂੰ ਬੜੀਆਂ ਮੁਬਾਰਕਬਾਦੀਆਂ ਮਿਲ ਰਹੀਆਂ ਨੇ, ਖਾ ਕਸਮ ਸੁਗੰਧ ਤੂੰ ਗੋਲ ਪੀਤੀ, ਤੂੰ ਕਸਮ ਖਾਧੀ ਸੀ, ਤੂੰ ਇਹ ਐਦ ਕੀਤਾ ਸੀ ਕਿ ਤੂੰ ਮੇਰੇ ਨਾਲ ਰਵੇਂਗੀ, ਇਹ ਤੂੰ ਪਰ ਉਹਨੂੰ ਤੂੰ ਪੀ ਗਈ ਹੈ, ਉਹਨੂੰ ਭੁੱਲ ਗਈ ਹੈ, ਡੋਬ ਸੁੱਟੀਆਂ ਪੂਰੀਆਂ ਪਾਈਆਂ ਨੇ। ਪੂਰੀਆਂ ਪਾਉਣਾ ਹੁੰਦਾ ਕਿਸੇ ਚੀਜ਼ ਨੂੰ ਸਕਸੈਸਫੁਲੀ ਕੰਪਲੀਟ ਕਰਨਾ, ਤੇ ਜਿਹੜੀਆਂ ਸਕਸੈਸਫੁਲੀ ਕੰਪਲੀਟ ਹੋਣ ਵਾਲੀਆਂ ਚੀਜ਼ਾਂ ਸੀ ਉਹ ਤੂੰ ਭੁੱਲ ਗਈ ਹੈ, ਤੇ ਤੂੰ ਆਪਣਾ ਹੋਰ ਪਾਸੇ ਤੁਰ ਪਈ ਆ। ਬਾਹੋਂ ਪਕੜ ਦੇ ਤੋੜ ਦੇ ਕੱਢ ਦੇ ਸੋ, ਹੁਣ ਮੈਨੂੰ ਤੂੰ ਮੇਰੀ ਬਾਂਹ ਨੂੰ ਫੜ ਕੇ, ਮੇਰੇ ਬਾਜ਼ੂ ਨੂੰ ਫੜ ਕੇ ਤੇ ਆਪਣੇ ਵਤਨ ਦੇ ਵਿੱਚੋਂ ਮੈਨੂੰ ਕੱਢ ਦੇ, ਆਪ ਕੱਢ ਦੇ। ਇਵੇਂ ਤੋੜ ਡਾਨਾ ਜਿਵੇਂ ਲਾਈਆਂ ਨੇ, ਤੇ ਜਿਵੇਂ ਤੂੰ ਮੇਰੇ ਨਾਲ ਅੱਖੀਆਂ ਲਾਈਆਂ ਸੀ ਉਵੇਂ ਹੁਣ ਮੈਨੂੰ ਸਾਹਮਣੇ ਤੋੜ ਕੇ ਵੀ ਵਿਖਾ, ਤੇ ਮੈਨੂੰ ਇਹ ਹੱਥ ਫੜ ਕੇ ਤੇ ਮੈਨੂੰ ਇਸ ਜਗ੍ਹਾ ਤੋਂ ਕੱਢ। ਯਾਰ ਯਾਰ ਤੋਂ ਜੁਦਾ ਘਰ ਦੂਰ ਹੋਏ, ਮੇਰੇ ਬਾਪ ਤਕਦੀਰ ਲਿਖਾਈਆਂ ਨੇ ਕਿ ਜਿਹੜੇ ਯਾਰ ਨੇ ਉਹ ਯਾਰਾਂ ਕੋਲੋਂ ਸਪਰੇਟ ਹੋ ਗਏ ਨੇ, ਇਹੋ ਤਕਦੀਰ ਨੇ ਲਿਖਿਆ ਹੋਇਆ ਸੀ। ਵਾਰਿਸ ਸ਼ਾਹ ਨੂੰ ਠੱਗਿਓ ਦਗਾ ਦੇ ਕੇ, ਜਿਹੀਆਂ ਕੀਤੀਆਂ ਸੋ ਅਸੀਂ ਪਾਈਆਂ ਨੇ, ਤੇ ਵਾਰਿਸ ਸ਼ਾਹ ਨੂੰ ਡਿਸੀਵ ਕੀਤਾ ਗਿਆ, ਤੇ ਜਿਹੜੀਆਂ ਉਹਨੇ ਕੀਤੀਆਂ ਸੀ ਉਹੋ ਜਿਹੀਆਂ ਉਹਨੂੰ ਮਿਲੀਆਂ ਨੇ। ਅੱਛਾ ਜੀ, ਅਗਲਾ ਬਾਦ ਸਰ ਚੌਥੀ ਲਾਈਨ ਚ, ਹੁਣ ਤੇਰੀ ਰੰਜੇਟੀਆ ਗੱਲ ਕੀਕੂ, ਇਹਦਾ ਸਰ ਜ਼ਰਾ ਤੁਸੀਂ ਦੱਸੋ ਸਰ ਕਿਹਦਾ ਕੀ ਹੈ। ਹੁਣ ਤੇਰੀ ਵੇ ਰੰਜੇਟੀਆ ਗੱਲ ਕੀਕੂ, ਕੀਕੂ ਦਾ ਮਤਲਬ ਹਾਓ ਜੀ ਸਰ, ਹਾਓ ਇਟ ਇਜ਼, ਹਾਓ ਅਬਾਊਟ ਯੂ। ਅੱਛਾ ਠੀਕ ਹੈ ਸਰ। ਹਾਂਜੀ ਸਰ, ਇਹ ਸਾਰੇ ਬੰਦ ਚ ਵੀ ਹੁਣ ਜਿਵੇਂ ਰਾਂਝਾ ਇੱਕ ਤਰੀਕੇ ਨਾਲ ਉਹਨੂੰ ਤਾਨੇ ਮਿਹਣੇ ਦਿੰਦਾ ਪਿਆ, ਅਖੀਰ ਚ ਵੀ ਕਹਿੰਦਾ ਵੀ ਤੂੰ ਦਗਾ ਕੀਤਾ ਜਾਂ ਅੱਖੀਆਂ ਲਗਾ ਕੇ ਨਿਭਾਈਆਂ ਨੀ, ਤੇ ਫਿਰ ਉਹ ਤੋਂ ਕੀ ਐਕਸਪੈਕਟ ਕਰ ਰਿਹਾ ਇੱਥੇ, ਮਤਲਬ ਕੀ ਹੀ ਕੀ ਕਰੇ। ਨਹੀਂ ਜਿਹੜਾ ਰਾਂਝਾ ਹੈ ਨਾ ਉਹ ਤੇ ਇੱਕ ਜਨਰਲ ਫਰਸਟ੍ਰੇਸ਼ਨ ਦਾ ਐਕਸਪ੍ਰੈਸ਼ਨ ਹੈ ਨਾ,
ਮਤਲਬ ਉਹ ਹੁਣ ਆਪਣੀ ਫਰਸਟ੍ਰੇਸ਼ਨ ਹੀਟ ਤੇ ਕੱਢਦਾ ਪਿਆ ਨਾ, ਜੇ ਉਹ ਫਰਸਟ੍ਰੇਸ਼ਨ ਦਾ ਐਕਸਪ੍ਰੈਸ਼ਨ ਇੰਜ ਨਾ ਕਰੇ ਜਿਹੜੀ ਉਹ ਸੋਸਾਇਟੀ ਦੇ ਅੰਦਰ ਇੰਡੀਵਿਜੁਅਲ ਬੇਸ ਸੋਸਾਇਟੀ ਹੈ, ਉਹਦੇ ਚ ਹੋਰ ਕੀ ਕਰੇ ਹੋ? ਤੁਸੀਂ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਨਾ, ਮੈਂ ਤੁਹਾਡੀ ਗੱਲ ਸਮਝ ਰਿਹਾ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਰਾਂਝੇ ਨੂੰ ਯਕੀਨ ਕਿਉਂ ਨਹੀਂ ਹੈ ਕਿ ਹੀਰ ਤੇ ਪੂਰੀ ਖੜੀ ਹੈ? ਹਾਂ, ਉਹ ਤਾਂ ਵਿਚਾਰੀ ਛੱਡ ਕੇ ਵੀ ਆ ਗਈ, ਉਹਨੂੰ ਪ੍ਰਪੋਜ਼ ਵੀ ਕਰੀ ਕਿ ਤੂੰ ਚੱਲ ਇੱਥੋਂ, ਤੇ ਉਹਨੂੰ ਕਿਉਂ ਇਲਜ਼ਾਮ ਦੇ ਰਿਹਾ ਹੈ? ਤੁਸੀਂ ਇਹ ਤੁਹਾਡਾ ਸਵਾਲ ਹੈ ਨਾ ਬੇਸਿਸ ਬੇਸਿਕਲੀ। ਹਾਂਜੀ, ਤੇ ਲੇਕਿਨ ਇਹ ਹੈ ਕਿ ਵਾਰਿਸ ਸ਼ਾਹ ਜਿਹੜਾ ਰਾਂਝੇ ਦੇ ਥਰੂ ਜਿਹੜੀ ਕਨਵੇ ਕਰ ਰਿਹਾ ਹੈ, ਉਹ ਮਰਦ ਦੀ ਇਨਸਿਕਿਉਰਿਟੀ ਹੈਗੀ ਹੈ ਵੀਜ਼ਾ ਵੀ ਦਾ ਵੂਮਨ। ਹਾਂਜੀ, ਇੰਨਾ ਹੀਰ ਦੇ ਸਭ ਕੁਛ ਕਰਨ ਦੇ ਬਾਵਜੂਦ ਵੀ ਡਿਸਪਾਈਟ ਆਲ ਦੈਟ ਜਿਹੜਾ ਮੇਲ ਹੈ ਉਹ ਅਜੇ ਵੀ ਇਸ ਸ਼ੱਕ ਵਿੱਚ ਹੈ ਕਿ ਸ਼ਾਇਦ ਇਹ ਸਟੇਟਸ ਕੋ ਦੇ ਨਾਲ ਆਪ ਮਿਲ ਰਹੀ ਹੈ। ਸੋ ਮੇਰਾ ਜਿਹੜਾ ਮੈਂ ਤੁਹਾਨੂੰ ਪਹਿਲੇ ਜਿਹੜਾ ਅਰਜ਼ ਕੀਤਾ ਸੀ ਨਾ, ਉਹ ਇਹ ਕੀਤਾ ਸੀ ਕਿ ਅਸੀਂ ਐਬਸੋਲੂਟ ਗੁੱਡ ਤੇ ਐਬਸੋਲੂਟ ਈਵਲ ਨਾ ਲਭੀਏ। ਜੀ ਜੀ, ਕਰੈਕਟਰਸ ਨੂੰ ਉਹਨਾਂ ਦੀ ਜਿਹੜੀ ਸੁਸਾਇਟਲ ਸਿਚੁਏਸ਼ਨ ਹੈ ਉਹਦੇ ਅੰਦਰ ਵੇਖੀਏ। ਅੱਛਾ ਜੀ, ਸਰ ਹੋਰ ਇੱਕ ਗੱਲ ਪੁੱਛਣੀ ਸੀ ਸਰ, ਕਿ ਇਹ ਚੌਥੀ ਲਾਈਨ ਚ ਇਹ ਕਿ ਮਤਲਬ ਕੁੜੀਆਂ ਪੁੱਛ ਰਹੀਆਂ ਨੇ ਕਿ ਮਤਲਬ ਕਿ ਹੁਣ ਤੂੰ ਤੇਰਾ ਆਪਣਾ ਪਲਾਨ ਦੱਸ, ਕਿ ਉਹ ਇਹ ਪੁੱਛ ਰਹੀਆਂ, ਉਹ ਅਫਸੋਸ ਜਤਾ ਰਹੀਆਂ ਨੇ ਕਿ ਹਾਏ ਰੰਜਤ ਤੇਰੇ ਨਾਲ ਕੀ ਹੋ ਗਿਆ। ਨਹੀਂ ਹੁਣ ਤੇਰੀ ਉਹ ਨਹੀਂ, ਉਹ ਰਾਂਝੇ ਨੂੰ ਪੁੱਛ ਰਹੀਆਂ ਨੇ ਕਿ ਤੇਰਾ ਹੁਣ ਬਣੇਗਾ ਕੀ। ਅੱਛਾ ਠੀਕ ਹੈ ਸਰ। ਅੱਛਾ ਜੀ, ਅਗਲਾ ਬੰਦ ਆ ਗਿਆ। ਰਾਂਝੇ ਆਖਿਆ ਮੂੰਹ ਕੀ ਬੋਲਣਾ ਹੈ, ਘੁੱਟ ਵੱਟ ਕੇ ਦੁੱਖੜਾ ਪੀਵਣਾ ਹੈ, ਮੇਰੇ ਸਬਰ ਦੀ ਦਾਤ ਜੇ ਰੱਬ ਦਿੱਤੀ, ਖੇੜੇ ਹੀਰ ਸਿਆਲ ਨਾ ਜੀਵਣਾ ਹੈ, ਯੋਮੇ ਤਸ਼ੱਕਕੁਲ ਉਸਮਾ ਬਿਲ ਗਮਾਮ, ਸਾਰੇ ਦੇਸ਼ ਵਿੱਚ ਗਮ ਇਹ ਥੀਮਣਾ ਹੈ, ਯੋਮੇ ਤਬੱਲਲੁਲ ਅਰਜ਼ ਗੈਰੁਲ ਅਰਜ਼, ਅੰਬਰ ਪਾਟਲੇ ਨੂੰ ਕਿਸ ਸੀਵਣਾ ਹੈ, ਤੁਸੀਂ ਕਮਲੀਆਂ ਸਬਰ ਵਾ ਸਬਰ ਦਿਲਾਂ ਦੇ ਮਾਰ ਜਹਾਨ ਪੁੱਟਣ, ਉੱਚੀ ਕਾਹ ਨੂੰ ਅਸਾਂ ਬਕੀਵਣਾ ਹੈ, ਤੁਸੀਂ ਕਮਲੀਆਂ ਇਸ਼ਕ ਸੀ ਨਹੀਂ ਵਾਕਫ, ਨਿਉ ਲਾਵਣਾ ਨਿੰਮ ਦਾ ਪੀਵਣਾ ਹੈ, ਵਾਰੇ ਸ਼ਾਹ ਚੁੱਪ ਕੀਤਿਆਂ ਕੰਮ ਪਾਈਏ, ਉੱਚਾ ਬੋਲਿਆਂ ਨਹੀਂ ਬਹੀਵਣਾ ਹੈ। ਰਾਂਝੇ ਆਖਿਆ, ਰਾਂਝੇ ਨੇ ਉਹਨਾਂ ਨੂੰ ਕੁੜੀਆਂ ਨੂੰ ਕਿਹਾ ਕਿ ਮੂੰਹੋਂ ਕੀ ਬੋਲਣਾ ਹੈ, ਕਿ ਮੈਂ ਕੀ ਮੂੰਹ ਬੋਲਦਾ ਪਿਆ, ਗੁੱਟ ਵੱਟ ਕੇ ਦੁੱਖੜਾ ਪੀਵਣਾ ਹੈ, ਤੇ ਮੈਂ ਚੁੱਪ ਰਹਿ ਕੇ ਗੁੱਟ ਵੱਟ ਕੇ ਚੁੱਪ ਰਹਿ ਕੇ ਮੈਂ ਆਪਣਾ ਦੁੱਖ ਜਿਹੜਾ ਹੈ ਉਹਨੂੰ ਸਹਿਣਾ ਹੈ, ਮੇਰੇ ਸਬਰ ਦੀ ਦਾਤ ਜੇ ਰੱਬ ਦਿੱਤੀ, ਤੇ ਮੇਰਾ ਜਿਹੜਾ ਪੇਸ਼ੈਂਸ ਹੈ ਉਹਦੀ ਅਗਰ ਰਿਵਾਰਡ ਮੈਨੂੰ ਖੁਦਾ ਨੇ ਦਿੱਤਾ, ਦਾਤ ਦਾ ਮਤਲਬ ਹੈ ਰਿਵਾਰਡ, ਦਾਤ ਜੇ ਰੱਬ ਦਿੱਤੀ ਖੇੜੇ ਹੀਰ ਸਿਆਲ ਨਾ ਜੀਵਣਾ ਹੈ, ਤੇ ਉਹ ਇਹ ਹੋਏਗਾ ਕਿ ਨਾ ਖੇੜਿਆਂ ਨੇ ਜੀਣਾ ਤੇ ਨਾ ਹੀਰ ਸਿਆਲ ਨੇ ਜੀਣਾ, ਮਤਲਬ ਦੋਨੇ ਖਤਮ ਹੋ ਜਾਣਗੇ। ਮਤਲਬ ਜਦੋਂ ਅਸਮਾਨ ਤੋਂ ਉਸ ਦਿਨ ਜਦੋਂ ਅਸਮਾਨ ਤੋਂ ਬੱਦਲਾਂ ਚੋਂ ਸੂਰਜ ਫਟ ਪਵੇਗਾ, ਇਹਨੀ ਕਿਆਮਤ ਆ ਜਾਏਗੀ, ਸਾਰੇ ਦੇਸ਼ ਵਿੱਚ ਗਮ ਇਹ ਥੀਮਣਾ ਹੈ, ਤੇ ਸਾਰੇ ਪੂਰੇ ਦੇਸ਼ ਵਿੱਚ ਇਹ ਗਮ ਫੈਲ ਜਾਏਗਾ ਜਿਹੜਾ ਮੇਰਾ ਹੈ, ਯੋਮੇ ਤਬਦੁਲ ਅਰਜ਼ੁਲ ਗੈਰੁਲ ਅਰਜ਼, ਜਦੋਂ ਜ਼ਮੀਨ ਜਿਹੜੀ ਹੈ ਧਰਤੀ ਜਿਹੜੀ ਹੈ ਉਹਨੇ ਇੱਕ ਹੋਰ ਧਰਤੀ ਦੇ ਵਿੱਚ ਬਦਲ ਜਾਣਾ, ਯਾਨੀ ਕਿਆਮਤ ਆ ਜਾਣੀ ਹੈ, ਅੰਬਰ ਪਾਟੜੇ ਨੂੰ ਕਿਸ ਸੀਮਣਾ ਹੈ, ਤੇ ਜਦੋਂ ਸਮਾਨ ਪਾਟ ਜਾਂਦਾ ਹੈ
ਉਹਨੂੰ ਕੌਣ ਸੀ ਸਕਦਾ ਹੈ, ਮਤਲਬ ਕਿਆ ਪਤਾ ਜਾਂਦੀ ਹੈ। ਇਹਦੇ ਵਿੱਚ ਜਿਹੜਾ ਅੰਬਰ ਪਾਠਣ ਦਾ ਹੈ ਨਾ, ਇਹਦੇ ਵਿੱਚ ਆਪਣਾ ਹਾਫਿਜ਼ ਦਾ ਇੱਕ ਬਹੁਤ ਮਸ਼ਹੂਰ ਸ਼ੇਰ ਹੈ, ਜਿਹੜਾ ਫਾਰਸੀ ਸ਼ਾਇਰ ਹੈ ਨਾ ਹਾਫਿਜ਼, ਉਹਦਾ ਇੱਕ ਉਹਦਾ ਸ਼ੇਰ ਹੈ ਕਿ ਆ ਬਹਿ ਕੇ ਸ਼ਰਾਬ ਪੀਏ ਤੇ ਅਸਮਾਨ ਨੂੰ ਪਾੜ ਕੇ ਦੁਬਾਰਾ ਤੋਂ ਸੀਏ। ਵਾਓ, ਕਿਆ ਬਾਤ ਹੈ, ਵਾਹ ਕਿਆ ਬਾਤ, ਬਿਲਕੁਲ ਸਹੀ, ਵਾਹ। ਸਬਰ ਦਿਲਾਂ ਦੇ ਮਾਰ ਜਹਾਨ ਪੁੱਟਣ, ਜੇ ਬੰਦਿਆਂ ਦੇ ਜਿਹੜੇ ਅੰਦਰ ਸਬਰ ਹੁੰਦੇ ਨੇ, ਪੇਸ਼ੈਂਸ ਹੁੰਦੇ ਨੇ, ਚੁੱਪ ਹੁੰਦੀ ਹੈ, ਉਹ ਜਹਾਨ ਨੂੰ ਪੂਰਾ ਉਖੇੜ ਦਿੰਦੇ ਨੇ। ਉੱਚੀ ਕਾਹ ਨੂੰ ਅਸਾਂ ਬਕੀਨਾ ਹੈ, ਅਸੀਂ ਕਿਉਂ ਬਕ ਬਕ ਕਰੀਏ ਉੱਚੀ ਆਵਾਜ਼ ਦੇ ਵਿੱਚ। ਤੁਸੀਂ ਕਮਲੀਆਂ ਇਸ਼ਕ ਸੀ ਨਹੀਂ ਵਾਕਫ, ਤੁਸੀਂ ਕੁੜੀਆਂ ਹੋ, ਤੁਸੀਂ ਕਮਲੀਆਂ ਹੋ, ਬੇਵਕੂਫ ਹੋ, ਤੁਹਾਨੂੰ ਇਸ਼ਕ ਦਾ ਨਹੀਂ ਪਤਾ। ਨਿਉ ਲਾਵਣਾ ਨਿੰਮ ਦਾ ਪੀਵਣਾ ਹੈ, ਇਸ਼ਕ ਕਰਨਾ ਜਿਹੜਾ ਹੈ ਉਹ ਨਿੰਮ ਦਾ ਪਾਣੀ ਪੀਣਾ ਹੈ। ਨਿੰਮ ਦਾ ਤੁਹਾਨੂੰ ਪਾਣੀ ਪਤਾ, ਨਿੰਮ ਦਾ ਜਿਹੜਾ ਪਾਣੀ ਹੁੰਦਾ ਸਭ ਤੋਂ ਬਹੁਤਾ ਕੌੜਾ ਹੁੰਦਾ ਹੈ, ਕੌੜਾ ਹੁੰਦਾ ਤੇ ਉਹ ਇਸ਼ਕ ਦਾ ਲਾਉਣਾ ਨਿੰਮ ਦਾ ਪਾਣੀ ਪੀਣਾ ਹੈ। ਵਾਰਿਸਾ ਚੁੱਪ ਕੀਤਿਆਂ ਕੰਮ ਪਾਈਏ, ਉੱਚ ਉੱਚਾ ਬੋਲਿਆ ਨਹੀਂ ਬਹੀਮਣਾ ਹੈ। ਵਾਰਿਸਾ ਬਿਲਕੁਲ ਚੁੱਪ ਕਰਕੇ ਹੀ ਆਪਣਾ ਮਕਸਦ ਹਾਸਲ ਕਰਨਾ ਚਾਹੀਦਾ ਹੈ, ਤੇ ਬਹੁਤ ਉੱਚਾ ਉੱਚਾ ਬੋਲ ਕੇ ਕੋਈ ਮਿਲਣਾ ਤੁਹਾਨੂੰ ਨਹੀਂ ਹੈ, ਕੋਈ ਵਿਆਹ ਤੁਹਾਡਾ ਨਹੀਂ ਹੋ ਜਾਣਾ, ਜਾਂ ਤੁਹਾਨੂੰ ਕੁਛ ਮਿਲਣਾ ਨਹੀਂ ਹੈ। ਅਗਲਾ ਬਣ ਜੀ, ਰਲ ਹੀਰ ਤੇ ਆਈਆਂ ਫਿਰ, ਮੈਂ ਤੁਹਾਨੂੰ ਬਹਿਸ ਦੀ ਮੌਕਾ ਨਹੀਂ ਦੇ ਰਿਹਾ ਕਿਉਂਕਿ ਤੁਸੀਂ ਫਿਰ ਬਹੁਤ ਪਿੱਛੇ ਰਹਿ ਜਾਣਾ ਟੈਕਸਟ ਦੇ ਵਿੱਚ। ਰਲ ਹੀਰ ਤੇ ਆਈਆਂ ਫਿਰ ਸਭੇ, ਰਾਂਝੇ ਯਾਰ ਤੇਰੇ ਸਾਨੂੰ ਘੱਲਿਆ ਏ, ਸੋਟਾ ਵੰਝਲੀ ਕੰਬਲੀ ਸੁੱਟ ਕੇ ਤੇ, ਛੱਡ ਦੇਸ ਪਰਦੇਸ ਨੂੰ ਚੱਲਿਆ ਏ, ਜੇ ਤੂੰ ਅੰਤ ਉਹਨੂੰ ਪੁੱਛਾ ਦੇਵਣਾ ਸੀ, ਉਸਦਾ ਕਾਲਜਾ ਕਾਸ ਨੂੰ ਸੱਲਿਆ ਏ, ਅਸਾਂ ਇਤਨੀ ਗੱਲ ਮਾਲੂਮ ਕੀਤੀ, ਤੇਰਾ ਨਿਕਲ ਇਮਾਨ ਹੁਣ ਚੱਲਿਆ ਏ, ਤੇਰੀ ਲੱਭ ਲਈ ਅਸਾਂ ਗੱਲ ਸਾਰੀ, ਸਭਾ ਸਿਦਕ ਯਕੀਨ ਹੁਣ ਹੱਲਿਆ ਏ, ਬੇਸਿਦਕ ਹੋਈਏ ਸਿਦਕ ਹਾਰਿਓ ਈ, ਤੇਰਾ ਸਿਦਕ ਇਮਾਨ ਹੁਣ ਹੱਲਿਆ ਏ, ਉਹਦਾ ਵੇਖ ਕੇ ਹਾਲ ਅਹਿਵਾਲ ਸਾਰਾ, ਸਾਡਾ ਰੋਂਦੀਆਂ ਰੋਂਦਿਆਂ ਨੀਰ ਨਾ ਠੱਲਿਆ ਏ, ਹਾਏ ਹਾਏ ਮੁੱਠੀ ਭੈੜੀ ਨੰਗ ਨੀਤੀ, ਉਹਨੂੰ ਸੱਖਣਾ ਕਾਸ ਨੂੰ ਗੱਲਿਆ ਏ, ਨਰਾਸ ਦੀ ਰਾਸ ਲੈਸ਼ ਕੋਲੋਂ ਸਕਲਾਦ ਦੇ ਬਿਆ ਨੂੰ ਚੱਲਿਆ ਏ, ਵਾਰਸ ਹੱਕ ਦੇ ਤੂੰ ਜਦੋਂ ਹੱਕ ਖੁੱਤਾ, ਅਰਸ਼ ਰੱਬ ਦਾ ਤਦੋਂ ਥਰ ਥੱਲਿਆ ਏ। ਯਾਨੀ ਰਲ ਹੀਰ ਤੇ ਆਈਆਂ ਫੇਰ ਸਭੇ, ਸਾਰੀਆਂ ਸਹੇਲੀਆਂ ਹੀਰ ਕੋਲ ਆਈਆਂ ਤੇ ਉਹਨਾਂ ਨੇ ਉਹਨੂੰ ਰਾਂਝੇ ਨੂੰ ਉਹਨੂੰ ਕਿਹਾ, ਉਹਨਾਂ ਉਹਨੂੰ ਹੀਰ ਨੂੰ ਕਿਹਾ ਕਿ ਤੇਰੇ ਯਾਰ ਰਾਂਝੇ ਨੇ ਸਾਨੂੰ ਘੱਲਿਆ ਹੈ। ਸੋਟਾ ਮੰਜਲੀ ਕੰਬਲੀ ਸੁੱਟ ਕੇ ਤੇ, ਸੋਟਾ ਤੇ ਬੰਸਰੀ ਤੇ ਕਮਲੀ ਜਿਹੜੀ ਉਹਨੇ ਉੱਤੇ ਪਾਈ ਸੀਗੀ, ਉਹ ਹਾਂਜੀ ਚਾਦਰ ਸਰ ਉੱਤੇ ਜਿਹੜੀ ਲਈ ਹੋਈ ਸੀ ਉਹ ਉਹਨੇ ਸੁੱਟ ਦਿੱਤੀ ਹੈ, ਤੇ ਉਹ ਛੱਡ ਕੇ ਦੇਸ਼ ਤੋਂ ਪਰਦੇਸੀ ਉਹ ਜਾ ਰਿਹਾ ਹੈ, ਇਸ ਨੂੰ ਛੱਡੇ ਜਾ ਰਿਹਾ। ਤੁਸੀਂ ਇੱਕ ਪਾਸੇ ਗੌਰ ਕਰੋ ਇਹਦੇ ਤੇ ਕਿ ਜਦੋਂ ਹੀਰ ਦੀ ਵਿਆਹ ਹੋਣ ਲੱਗ, ਜਦੋਂ ਵੀਰ ਹੀਰ ਦਾ ਵਿਆਹ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਰਾਂਝਾ ਬੰਜਲੀ ਨਹੀਂ ਵਜਾਉਂਦਾ, ਬੰਜਲੀ ਦਾ ਜਿਹੜਾ ਕਰੈਕਟਰ ਹੈ ਉਹ ਕਹਾਣੀ ਚ ਖਤਮ ਹੋ ਜਾਂਦਾ ਹੀਰ ਦੇ ਵਿਆਹ ਦੇ ਨਾਲ। ਸ਼ਾਇਦ ਇਹ ਸਰ ਡਿਨਾਊਂਸ ਕਰਨ ਲਈ ਕਿ ਉਹ ਉਸ ਤੋਂ ਬਾਅਦ ਚ ਉਹਦੀ ਜ਼ਿੰਦਗੀ ਚ ਉਹ ਰੰਗ ਨਹੀਂ ਰਹੇ, ਉਹ ਕੰਮ ਦੀ ਕੈਫੀਅਤ ਆ ਗਿਆ। ਨਹੀਂ, ਉਹਦੀ ਇਹ ਇੱਕ ਦੂਜੀ ਇੰਟਰਪ੍ਰੀਟੇਸ਼ਨ ਹੈ ਕਿ ਜੋ ਵੰਝਲੀ ਦੇ ਜ਼ਰੀਏ, ਜੋ ਵੰਝਲੀ ਦੇ ਜ਼ਰੀਏ ਜੋ ਗੱਲ ਹੁੰਦੀ ਸੀ, ਜੋ ਪੈਸ਼ਨ ਐਕਸਪ੍ਰੈਸ ਹੁੰਦਾ ਸੀ,
ਹੁਣ ਰਾਂਝਾ ਉਹ ਖੁਦ ਉਹਦੀ ਇੰਬੋਡੀਮੈਂਟ ਹੋ ਗਿਆ ਹੁਣ ਉਹਨੂੰ ਵੰਜਲੀ ਦੀ ਲੋੜ ਨਹੀਂ ਹੈਗੀ ਗੱਲ ਸਮਝੋ ਕਿ ਨਹੀਂ ਸਰ ਥੋੜੀ ਐਕਸਪਲੇਨ ਕਰ ਦਿਓ ਮੇਰੇ ਖਿਆਲ ਹੈ ਜੀ ਜੀ ਸਰ ਕਿ ਵੰਜਲੀ ਜਿਹੜੀ ਹੈ ਉਹ ਸਰਟਨ ਪੈਸ਼ਨ ਦੇ ਐਕਸਪ੍ਰੈਸ਼ਨ ਵੀ ਸੀ ਨਾ ਜੀ ਜੀ ਤੇ ਵੰਜਲੀ ਜਿਹੜੀ ਸੀ ਉਹ ਇੱਕ ਐਕਸਟਰਨਲ ਆਬਜੈਕਟ ਸੀ ਹਾਂਜੀ ਜਿਹਨੂੰ ਵਜਾ ਕੇ ਤੇ ਉਹ ਐਕਸਪ੍ਰੈਸ਼ਨ ਕਰਦਾ ਸੀ ਜੀ ਤੇ ਹੁਣ ਉਹਦੀ ਜਿਹੜੀ ਪਰਸਨੈਲਿਟੀ ਹੈ ਉਹਦਾ ਦਿਲ ਹੈ ਉਹ ਆਪ ਹੀ ਉਹ ਇੰਬਾਡੀਮੈਂਟ ਹੋ ਗਿਆ ਉਹ ਸਪਿਰਿਟ ਦੀ ਜਿਹੜੀ ਮੰਜਲੀ ਦੇ ਜ਼ਰੀਏ ਜ਼ਾਹਰ ਹੁੰਦੀ ਸੀ ਸਫ਼ਰ ਕੰਪਲੀਟ ਹੋ ਗਿਆ ਦਾ ਜੀ ਇਨ ਇਸ ਕਾਂਸੈਪਟ ਵੰਜਲੀ ਦੇ ਜ਼ਰੀਏ ਆਪਣਾ ਸਾਰਾ ਐਕਸਪ੍ਰੈਸ ਕਰ ਰਿਹਾ ਸੀ ਲੇਕਿਨ ਬਾਅਦ ਦੇ ਵਿੱਚ ਯਾਨੀ ਤੁਸੀਂ ਕੀ ਕਹਿ ਰਹੇ ਹੋ ਕਿ ਉਹ ਨਹੀਂ ਤੁਸੀਂ ਇਹ ਦੇਖੋ ਕਿ ਜਿਹੜਾ ਰਾਂਝਾ ਹੈ ਉਹ ਆਪਣੀ ਕੰਪਲੀਸ਼ਨ ਦੀ ਸਟੇਜਸ ਤੈਅ ਕਰ ਰਿਹਾ ਨਾ ਜੀ ਜੀ ਇੰਝ ਦੇਖੋ ਕਿ ਰਾਂਝਾ ਜਿਹੜਾ ਹੈ ਉਹ ਤਖ਼ਤ ਸਰਦਾਰ ਦਾ ਮੁੰਡਾ ਸੀ ਉੱਥੇ ਵੰਜਲੀ ਵਜਾਉਂਦਾ ਸੀ ਜੀ ਜੀ ਉਹ ਵੰਜਲੀ ਵਜਾਉਣ ਦਾ ਮਤਲਬ ਸੀ ਕਿ ਉਹ ਇੱਕ ਸਵਾਦ ਲੈਂਦਾ ਸੀ ਇੰਨਾ ਕਾਨਸ਼ੀਅਸ ਨਹੀਂ ਸੀ ਹੈਗਾ ਕਿ ਉਹ ਕੀ ਕਰ ਰਿਹਾ ਲੇਕਿਨ ਉਹ ਫਕੀਰੀ ਦੇ ਰਸਤੇ ਦੇ ਉੱਤੇ ਉਦੋਂ ਹੀ ਚੱਲ ਰਿਹਾ ਸੀ ਤੇ ਹੁਣ ਉਹ ਉਸ ਫਕੀਰੀ ਰਸਤੇ ਤੇ ਜਾਂ ਉਸ ਜੋਗ ਦੇ ਰਸਤੇ ਦੇ ਉੱਤੇ ਚੱਲ ਚੱਲ ਕੇ ਉਹ ਹੁਣ ਇੱਥੋਂ ਤੱਕ ਪਹੁੰਚ ਗਿਆ ਜਿੱਥੇ ਹੀਰ ਦਾ ਵਿਆਹ ਹੋ ਰਿਹਾ ਹੁਣ ਇੱਥੋਂ ਤੱਕ ਪਹੁੰਚਦਿਆਂ ਉਹਦੀ ਜਿਹੜੀ ਅੰਦਰ ਦੀ ਉਹ ਜਿਹੜਾ ਉਹਦਾ ਦਿਲ ਹੈ ਉਹਦੀ ਜਿਹੜੀ ਬੀਇੰਗ ਹੈ ਉਹ ਹੁਣ ਇਸ ਤਰ੍ਹਾਂ ਦੀ ਹੋ ਗਈ ਹੈ ਕਿ ਹੁਣ ਵੰਜਲੀ ਦੀ ਵੀ ਲੋੜ ਨਹੀਂ ਹੈਗੀ ਉਹਨੂੰ ਐਕਸਪ੍ਰੈਸ ਕਰਨ ਲਈ ਸਰ ਤੇ ਇਹ ਸਪਿਰਚੁਅਲ ਜਰਨੀ ਦੇ ਵਿੱਚ ਹੀਰ ਦੀ ਸ਼ਾਦੀ ਦਾ ਇੰਪੈਕਟ ਜਾਂ ਹੀਰ ਦੀ ਸ਼ਾਦੀ ਕਿੱਦਾਂ ਕੰਟਰੀਬਿਊਟ ਕਰ ਰਹੀ ਹੈ ਮਤਲਬ ਕਿ ਉਹ ਇਸ ਸਟੇਜ ਤੇ ਮਤਲਬ ਪਹੁੰਚਿਆ ਤੇ ਇੱਥੇ ਹੀਰ ਦੀ ਸ਼ਾਦੀ ਕੀ ਕੰਟਰੀਬਿਊਟ ਕਰ ਰਹੀ ਹੈ ਹੀਰ ਦੀ ਸ਼ਾਦੀ ਜਿਹੜੀ ਆ ਇੱਕ ਟਰਨਿੰਗ ਪੁਆਇੰਟ ਹੈ ਨਾ ਅੱਛਾ ਯਾਨੀ ਜਿਹੜਾ ਮੈਕਸਿਮਮ ਗਮ ਵੀ ਉਹਨੇ ਚੱਲਣਾ ਸੀ ਉਹ ਚੱਲ ਰਿਹਾ ਇਹ ਤੁਸੀਂ ਕਹਿਣਾ ਚਾਹ ਰਹੇ ਹੋ ਤੇ ਉਸ ਤੋਂ ਬਾਅਦ ਸੀ ਉਹ ਅਗਲੀ ਸਟੇਜ ਤੇ ਜਾ ਰਹੀ ਹੈ ਸ਼ਾਦੀ ਇੱਕ ਟਰਨਿੰਗ ਪੁਆਇੰਟ ਹੈ ਜਿੱਥੇ ਇੰਸਟੀਟਿਊਸ਼ਨ ਜਿਹੜੇ ਨੇ ਉਹ ਇੰਡੀਵਿਜੁਅਲ ਦੀ ਜਿਹੜੀ ਗਰੋਥ ਹੈ ਜਾਂ ਜਿਹੜੀ ਉਹਦੀ ਫਰੀਡਮ ਹੈ ਉਹਦੇ ਸਾਹਮਣੇ ਆ ਕੇ ਖੜੇ ਹੋ ਗਏ ਨੇ ਓ ਸਰ ਹੁਣ ਸਮਝ ਪਾ ਰਹੇ ਹਾਂ ਠੀਕ ਹੈ ਤੇ ਹੁਣ ਇੱਕ ਨਵੀਂ ਮੰਜ਼ਿਲ ਆ ਗਈ ਹੈ ਪਹਿਲੇ ਤੇ ਦੇਖੋ ਨਾ ਇਹ ਸੀ ਕਿ ਵੀ ਪਹਿਲੇ ਉਹ ਚੱਲਿਆ ਤੇ ਮੁੱਲਾਂ ਤੇ ਕੋਲੋਂ ਲੰਘਿਆ ਤੇ ਆਪਣਾ ਮਲਾਹ ਕੋਲੋਂ ਲੰਘਿਆ ਤੇ ਫਿਰ ਉਹਨੇ ਮੱਝਾਂ ਚਾਰੀਆਂ ਤੇ ਸਾਰਾ ਕੁਛ ਕੀਤਾ ਠੀਕ ਤੇ ਉਦੋਂ ਤੱਕ ਉਹ ਇਸ ਉਮੀਦ ਦੇ ਵਿੱਚ ਹੈ ਤੇ ਇਸ ਕੋਸ਼ਿਸ਼ ਦੇ ਵਿੱਚ ਹੈ ਕਿ ਉਹਦੀ ਮਿਹਨਤ ਦੇ ਨਾਲ ਉਹਨੂੰ ਹੀਰ ਮਿਲ ਜਾਏਗੀ ਹੁਣ ਉਹ ਐਸੀ ਸਟੇਜ ਤੇ ਪਹੁੰਚ ਗਿਆ ਕਿ ਜਿੱਥੇ ਉਹਨੂੰ ਇਹ ਪਤਾ ਲੱਗ ਗਿਆ ਕਿ ਮੇਰੀ ਮਿਹਨਤ ਦੇ ਨਾਲ ਵੀ ਮੈਨੂੰ ਆਪਣਾ ਮਕਸਦ ਨਹੀਂ ਮਿਲ ਸਕਦਾ ਯਾਨੀ ਹੁਣ ਕੋਈ ਵੱਡਾ ਸਟੈਪ ਲੈਣਾ ਪਏਗਾ ਹੁਣ ਇੱਕ ਬੜੀ ਹਰਡਲ ਸਾਹਮਣੇ ਆ ਗਈ ਹੈ ਸ਼ਾਇਦ ਜਾਂ ਸਾਰੀ ਕੋਸ਼ਿਸ਼ਾਂ ਨਾਕਾਮ ਚਲੀ ਗਈ ਬਹੁਤ ਹੀ ਹੋਰ ਕੋਈ ਵੱਡਾ ਸਟੈਪ ਇੱਥੇ ਲੈਣਾ ਪਏਗਾ ਜਿਹੜੇ ਨਾਰਮਲ ਸਨ ਸਟਰਗਲ ਦੇ ਉਹ ਮੁੱਕ ਗਏ ਨੇ ਉਹ ਮੁੱਕ ਗਏ ਸਹੀ ਕਿਉਂਕਿ ਯਾਨੀ ਹੁਣ ਵੰਜਲੀ ਸੁੱਟ ਦਿੱਤੀ ਹੈ ਤੇ ਹੁਣ ਕੋਈ ਹੋਰ ਕੁਝ ਕਰੇਗਾ ਬਿਲਕੁਲ ਕਿਉਂਕਿ ਇਸ ਤੋਂ ਬਾਅਦ ਤੇ ਫਿਰ ਉਹਨੇ ਜੋ ਵੀ ਹੋਣਾ ਹੈ ਨਾ ਸਰ ਜਿੱਦਾਂ ਵੈਸੇ ਕਈ ਦਰਵੇਸ਼ ਵੀ ਇਹ ਵੀ ਕਹਿੰਦੇ ਨੇ ਨਾ ਜਿਹੜੇ ਮੁਸਲਿਮਸ ਨੇ ਬੇਸਿਕਲੀ ਕਿ ਜਿੱਦਾਂ ਪ੍ਰੋਫਿਟ ਦੀ ਜ਼ਿੰਦਗੀ ਦੇ ਵਿੱਚ ਵੀ ਦੋ ਦੌਰ ਸੀ ਨਾ ਇੱਕ ਮੱਕੀ ਦੌਰ ਤੇ ਇੱਕ ਮਦਨੀ ਦੌਰ ਮੱਕੀ ਦੌਰ ਦੇ ਵਿੱਚ ਬੜੀ ਇੱਕ ਲਾਈਟ ਕਿਸਮ ਦੀ ਸਟਰਗਲ ਚੱਲਦੀ ਸੀ ਤੇ ਜਦੋਂ ਇੱਕ ਪੁਆਇੰਟ ਆਇਆ ਉਦੋਂ ਉਹਨਾਂ ਨੇ ਸੋਚ ਲਿਆ ਕਿ ਹੁਣ ਇਹ ਸਟਰਗਲ ਨਹੀਂ ਕੰਮ ਦੇਗੀ ਤੇ ਫਿਰ ਉਹਨਾਂ ਨੇ ਹੋਰ ਤਰ੍ਹਾਂ ਦੀ ਸਟਰਗਲ ਸ਼ੁਰੂ ਕਰਤੀ ਮਦਨੀ ਦੌਰ ਤੇ ਇਹ ਵੀ ਫਿਰ ਕਹਿੰਦੇ ਨੇ ਕਿ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਦਰਵੇਸ਼ ਇਹ ਵੀ ਕਹਿੰਦੇ ਨੇ ਕਿ ਦੋ ਤਰ੍ਹਾਂ ਦੇ ਦੌਰ ਨੇ ਨਾ ਮੱਕੀ ਦੌਰ ਮੁਸ਼ਕਿਲਾਂ ਦਾ ਦੌਰ
ਤੇ ਮਦਨੀ ਦੌਰ ਜਦੋਂ ਕੁਛ ਉਹ ਫਰੂਟਫੁਲ ਵੀ ਹੋਣ ਲੱਗ ਜਾਏਗਾ ਤੇ ਸ਼ਾਇਦ ਰਾਂਝੇ ਦਾ ਵੀ ਇਹ ਟਰਨਿੰਗ ਪੁਆਇੰਟ ਹੈ ਉਹ ਹੁਣ ਸਟਰਗਲ ਆਪਣੀ ਚੇਂਜ ਕਰੇਗਾ ਨਹੀਂ ਇਹ ਮਤਲਬ ਇਹ ਕਿ ਰਾਂਝੇ ਦਾ ਹੁਣ ਇਹ ਟਰਨਿੰਗ ਪੁਆਇੰਟ ਹੈ ਔਰ ਇਹ ਟਰਨਿੰਗ ਪੁਆਇੰਟ ਹੈ ਕਿ ਜਿਹੜੀ ਉਹਦੀ ਬੀਂਗ ਦੀ ਟੋਟਲ ਐਕਸਪ੍ਰੈਸ਼ਨ ਸੀ ਜਿਹੜੀ ਹੁਣ ਤੱਕ ਹੋ ਰਹੀ ਸੀ ਉਹਦੀ ਬੇਸਿਕ ਟਰਾਂਸਫਾਰਮੇਸ਼ਨ ਹੋ ਰਹੀ ਹੈ ਠੀਕ ਹੈ ਤੇ ਉਹ ਇੱਕ ਨਇਆ ਹੀ ਰੰਗ ਧਾਰੇ पर छोटा रीजन है अच्छा जे तू अंत उनु पिछा देना सी जे तू रांझे नु अखीर मैं कर लिए सारी के तू करन वाली है सर नहीं हाले करन वाली तुसी पढ़ दिता एक दफा सारा ते हुन ए ते वो करना है एक्सप्लेन जे तू अंत पिछा जे तू अंत उनु पिछा देना सी जे तू उनु बिट्रे करना ही सी ਉਸਦਾ ਕਾਲਜਾ ਕਾਸ ਨੂੰ ਸਲਿਆਈ ਤੇ ਉਸਦੇ ਦਿਲ ਨੂੰ ਤੂੰ ਕਿਉਂ ਜ਼ਖਮੀ ਕੀਤਾ ਸੀ ਸਲਣਾ ਦਾ ਮਤਲਬ ਹੁੰਦਾ ਜ਼ਖਮੀ ਕਰਨਾ ਅਸਾਂ ਇਤਨੀ ਗੱਲ ਮਾਲੂਮ ਕੀਤੀ ਸਾਨੂੰ ਇੰਨੀ ਗੱਲ ਦਾ ਪਤਾ ਲੱਗ ਗਿਆ ਤੇਰਾ ਨਿਕਲ ਇਮਾਨ ਹੁਣ ਚੱਲਿਆ ਏ ਤੂੰ ਹੁਣ ਬੇਈਮਾਨ ਹੋ ਗਈ ਹੈ ਹੀਰ ਨੂੰ ਉਹਦੀਆਂ ਸਹੇਲੀਆਂ ਕਹਿ ਰਹੀਆਂ ਨੇ ਤੇਰੀ ਲੱਭ ਲਈ ਅਸਾਂ ਗੱਲ ਸਾਰੀ ਤੇਰੀ ਸਾਰੀ ਗੱਲਾਂ ਦਾ ਸਾਨੂੰ ਪਤਾ ਲੱਗ ਗਿਆ ਹੈ ਸਭਾ ਸਿਦਕ ਇਮਾਨ ਨੂੰ ਹੱਲਿਆ ਤੇਰਾ ਜਿਹੜਾ ਸਿਦਕ ਤੇ ਇਮਾਨ ਤੇਰਾ ਜਿਹੜਾ ਫੇਥ ਸੀ ਉਹ ਸ਼ਟਰ ਹੋ ਗਿਆ ਬਿਸ ਬੇਸਿਦਕ ਹੋਈ ਹੈ ਸਿਦਕ ਹਾਰੇ ਹੋਈ ਤੂੰ ਹੁਣ ਬੇਸਿਦਕ ਹੋ ਗਈ ਹੈ ਯਾਨੀ ਮਤਲਬ ਤੂੰ ਆਪਣਾ ਤੂੰ ਜਿਹੜੀ ਜਿਹੜੀ ਬਿਲੀਫ ਸੀ ਤੇਰਾ ਉਹ ਖਤਮ ਹੋ ਗਿਆ ਹੈ ਤੇ ਤੂੰ ਬੇਈਮਾਨ ਹੋ ਗਈ ਹੈ ਉਹਦਾ ਵੇਖ ਸਿਦਕ ਦਾ ਮਤਲਬ ਇਮਾਨ ਹੈ ਸਰ ਸਿਦਕ ਦਾ ਮਤਲਬ ਹੁੰਦਾ ਹੈ ਕਿਸੇ ਚੀਜ਼ ਦੀ ਕੰਪਲੀਟ ਐਕਸੈਪਟੈਂਸ ਠੀਕ ਹੈ ਸਰ ਤੇ ਟਰੂ ਯਾ ਟਰੂਥਫੁਲ ਨਹੀਂ ਸਿਦਕ ਹੈ ਸਿਦਕ ਵੀ ਇੱਕ ਮਨਸੇਲੇ ਸੁਫੀਆ ਦੀ ਵੈਸੇ ਜਿਹੜਾ ਮੈਂ ਇੱਕ ਦਫਾ ਕਿਸੇ ਜਗ੍ਹਾ ਤੇ ਪੜ੍ਹ ਰਿਹਾ ਸੀ ਸਭ ਤੋਂ ਪਹਿਲੀ ਜਿਹੜੀ ਉੱਚੀ ਮੰਜ਼ਿਲ ਹੈ ਉਹਦੇ ਬਾਅਦ ਫਿਰ ਕੁਤਬ ਤੇ ਫਿਰ ਅਬਦਾਲ ਤੇ ਬਾਕੀ ਬਾਤ ਸਿਦਕ ਦਾ ਮਤਲਬ ਟਰੂ ਤੇ ਪਿਓਰ ਨਹੀਂ ਹੁੰਦਾ ਸਿਦਕ ਦਾ ਮਤਲਬ ਟਰੂ ਜਾਂ ਪਿਓਰ ਨਹੀਂ ਸਿਦਕ ਦਾ ਜੀ ਮਾਨਾ ਉਹੀ ਹੈ ਨਹੀਂ ਸਿਦਕ ਦਾ ਲਿਟਰਲੀ ਮਤਲਬ ਤੇ ਟਰੂ ਹੈਗਾ ਠੀਕ ਹੈ ਜੀ ਲੇਕਿਨ ਇੱਥੇ ਸਿਦਕ ਦਾ ਮਤਲਬ ਜਿਹੜਾ ਹੈਗਾ ਉਹ ਹੈਗਾ ਤੇਈ ਜਿਹੜੀ ਟੋਟਲ ਐਕਸੈਪਟੈਂਸ ਸੀ ਠੀਕ ਹੈ ਠੀਕ ਹੈ ਉਹਦਾ ਵੇਖ ਕੇ ਅਹਿਲ ਹਾਲ ਅਹਿਵਾਲ ਸਾਰਾ ਸਾਡਾ ਰੋਂਦਿਆਂ ਨੀਰ ਨਾ ਠੱਲਿਆ ਈ ਤੇ ਰਾਂਝੇ ਦਾ ਹਾਲ ਦੇਖ ਕੇ ਤੇ ਸਾਡਾ ਜਿਹੜਾ ਸਾਡੀਆਂ ਅਥਰੂ ਜਿਹੜੇ ਨੇ ਸਾਡੇ ਕੋਲ ਸਾਡੀਆਂ ਅੱਖਾਂ 'ਚ ਥੱਲੇ ਨਹੀਂ ਗਏ ਸਾਡੇ ਕੋਲ ਰੋਕੇ ਨਹੀਂ ਗਏ ਐਸਾ ਇੰਨਾ ਬੁਰਾ ਉਹਦਾ ਹਾਲ ਆ ਹਾਏ ਹਾਏ ਮੁੱਠੀ ਭੈੜੀ ਨੰਗ ਨੀਤੀ ਮੈਂ ਹਾਏ ਹਾਏ ਮੁੱਠੀ ਮਤਲਬ it is a total deception bhari nang neeti te pehri jehdi niyat hai oh hoyi hai onu sakhna kaasm kalya hai sakhna da matlab hai empty handed te onu kyon tu empty handed kal ditta hai naraz di raas la ishq kolon te ranja jehda hai oh hopelessness di ਰਾਸ ਦਾ ਮਤਲਬ ਹੁੰਦਾ ਸਮਾਨ
ਕਿਸੇ ਕਿਸੇ ਚੀਜ਼ ਨੂੰ ਬਣਾਉਣ ਲਈ ਜਿਹੜਾ ਬੇਰ ਬਿਦਾਲ ਹੈ ਤੇ ਨਾਰਾਜ਼ ਦੀ ਰਾਸ ਲੈ ਇਸ਼ਕ ਕੋਲੋਂ, ਇਸ਼ਕ ਦੇ ਕੋਲੋਂ ਨਾ ਉਮੀਦੀ ਦੀ ਰਾਸ ਲੈ ਕੇ ਤੇ ਸਤਲਾਤ ਦੇ ਵਿਆਹ ਨੂੰ ਚੱਲਿਆ ਏ ਤੇ ਰਾਂਝਾ ਜਿਹੜਾ ਹੈ ਉਹ ਸਤਲਾਤ ਇੱਕ ਬਹੁਤ ਜਿਹੜਾ ਹੈਗਾ ਉਹ ਰੇਸ਼ਮੀ ਬਹੁਤ ਹੀ ਆਲਾ ਕਿਸਮ ਦਾ ਕੱਪੜਾ ਹੁੰਦਾ ਹੈ ਸੋਨੇ ਦਾ ਤੇ ਉਹ ਸੋਨੇ ਦੇ ਘਰ ਬਣਾਉਣ ਲਈ ਵਿਆਹ ਜਿਹੜਾ ਹੁੰਦਾ ਨਾ ਤੁਹਾਨੂੰ ਤੁਹਾਨੂੰ ਕਿਸੇ ਨੂੰ ਪਤਾ ਵਿਆਹ ਕੀ ਹੁੰਦਾ ਨਹੀਂ ਸਰ ਅੱਛਾ ਵਿਆਹ ਇੱਕ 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 ਵਰਡ ਹੁੰਦਾ ਹੈ ਅੱਛਾ ਠੀਕ ਹੈ ਸਰ ਉਹ ਜਿਹੜਾ ਘੋਂਸਲਾ ਬਣਾਉਂਦਾ ਉਹ ਬੜਾ ਇੱਕ ਖੂਬਸੂਰਤ ਜਿਹਾ ਲਟਕਣ ਵਰਗਾ ਬਿਲਕੁਲ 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 ਤੁਸੀਂ ਸਹੀ ਸਮਝੋ ਇਹ ਤੁਸੀਂ ਨਾ ਉਹਦੀ ਕਿਤੋਂ ਤਸਵੀਰ ਕੱਢ ਕੇ ਨਾ ਉਹ ਜਿਹੜਾ ਘੋਂਸਲਾ ਹੁੰਦਾ ਵਿਆਹ ਜਿਹੜਾ ਘੋਂਸਲਾ ਹੁੰਦਾ ਇਹ ਤੁਸੀਂ ਗਰੁੱਪ ਚ ਸ਼ੇਅਰ ਕਰਨਾ ਸਰ ਮੈਂ ਕਰਾਂਗਾ ਉਹ ਪਿਛਲੇ ਸਾਲ ਲਾਹੌਰ ਬਿਨਾਲੇ ਦੇ ਵਿੱਚ ਨਾ ਉਹਦੀ ਆਰਟ ਇੰਸਟਾਲੇਸ਼ਨ ਵੀ ਕੀਤੀਆਂ ਸੀ ਉਹਨਾਂ ਨੇ ਆਪਣੇ ਕਿਲੇ ਦੇ ਵਿੱਚ ਮੈਂ ਉਹਦੀ ਭੇਜਾਂਗਾ ਤਸਵੀਰ ਜੀ ਹਾਂ ਇਹ ਸਾਰਿਆਂ ਨੂੰ ਸ਼ੇਅਰ ਕਰਨਾ ਤਾਂ ਕਿ ਬਹੁਤ ਸਾਰੇ ਜਿਹੜੇ ਸ਼ਹਿਰੀ ਲੋਕ ਨੇ ਨਾ ਉਹਨਾਂ ਨੂੰ ਨਹੀਂ ਪਤਾ ਕਿ ਉਹ ਵਿਆਹ ਜਿਹੜਾ ਉਹ ਕਿਸ ਤਰ੍ਹਾਂ ਦਾ ਘੋਂਸਲਾ ਬਣਾਉਂਦਾ ਹੈ ਤੁਹਾਨੂੰ ਵੈਸੇ ਕਿਸੇ ਨੂੰ ਅੰਦਾਜ਼ਾ ਹੈ ਕਿ ਵਿਆਹ ਕਿਸ ਤਰ੍ਹਾਂ ਦਾ ਘੋਂਸਲਾ ਬਣਾਉਂਦਾ ਹੈ ਸਰ ਇਹ ਟੇਲਰ ਬਰਡ ਤੇ ਨਹੀਂ ਹੈ ਸਰ ਹੈ ਟੇਲਰ ਬਰਡ ਜਿਹੜਾ ਹੈ ਯਾਰ ਇਹ ਨਹੀਂ ਮੈਨੂੰ ਪਤਾ ਅੱਛਾ ਠੀਕ ਹੈ ਸਰ ਇਹ ਨਹੀਂ ਮੈਨੂੰ ਪਤਾ ਮੈਨੂੰ ਆਪਣਾ ਲੇਕਿਨ ਮੈਨੂੰ ਇਹ ਪਤਾ ਕਿ ਵਿਆਹ ਜਿਹੜਾ ਘੋਂਸਲਾ ਬਣਾਉਂਦਾ ਨਾ ਉਹ ਬਹੁਤ ਹੀ ਇੰਟਰੀਕੇਟ ਹੁੰਦਾ ਹੈ ਔਰ ਇੰਨਾ ਕਾਰੀਗਰੀ ਨਾਲ ਉਹ ਬਣਾਉਂਦਾ ਹੈ ਕਿ ਉਹ ਬੰਦਾ ਵੀ ਨਹੀਂ ਬਣਾ ਸਕਦਾ ਜੀ ਤੇ ਉਹਨੂੰ ਡੈਕੋਰੇਸ਼ਨ ਪੀਸਿਸ ਦੇ ਤੌਰ ਤੇ ਵੀ ਘਰਾਂ ਦੇ ਵਿੱਚ ਲਟਕਾਉਂਦੇ ਨੇ ਲੋਕ ਬਾਹਰੋਂ ਲਿਆ ਕੇ ਬਸ ਹੁਣ ਲਟਕਾਉਂਦੇ ਨੇ ਸਾਡੇ ਜ਼ਮਾਨੇ 'ਚ ਤੇ ਉਹਨੂੰ ਨਹੀਂ ਸੀ ਲਟਕਾਉਂਦੇ ਸਾਡੇ ਜ਼ਮਾਨੇ 'ਚ ਉਹਨੂੰ ਉਹ ਵਿਆਹ ਦਾ ਇੱਕ ਸਮਝਦੇ ਸਨ ਕਿ ਉਹਦੀ ਚੀਜ਼ ਹੈ ਵਾਰਸ ਹੱਕ ਦੇ ਥੋਂ ਜਦੋਂ ਹੱਕ ਖੁੱਤਾ ਵਾਰਸ ਜਦੋਂ ਹੱਕਦਾਰ ਕੋਲ ਹੱਕ ਖੋਇਆ ਜਾਵੇ ਤਦੋਂ ਅਰਸ਼ ਦਾ ਤਦੋਂ ਥਰਥੱਲਿਆ ਹੀ ਤੇ ਰੱਬ ਦਾ ਜਿਹੜਾ ਅਰਸ਼ ਹੈ ਜਿਹੜਾ ਉਹਦਾ ਉਹਦੀ ਜਿਹੜੀ ਆਪਣਾ ਸਟੇਜ ਹੈ ਜਿੱਥੇ ਉਹ ਬਹਿੰਦਾ ਹੈ ਉਹ ਵੀ ਹਿੱਲ ਜਾਂਦੀ ਹੈ ਲਓ ਜੀ ਹੁਣ ਇਹਨੂੰ ਇੱਕ ਵਾਰੀ ਪੜ੍ਹ ਲਓ ਸਾਰੇ ਕਿਉਂਕਿ ਤੁਸੀਂ ਅੱਜ ਬਹਿਸਾਂ ਬੜੀਆਂ ਕੀਤੀਆਂ ਨੇ ਮਿਲੀ ਜਾ ਵਧਾਈ ਜਾਂ ਖੇੜਿਆ ਇੱਥੋਂ ਪੜ੍ਹਨਾ ਹੈ ਮੈਂ ਪੜ੍ਹਦਾ ਜਿੱਥੇ ਮਿਲੀ ਜਾ ਵਧਾਈ ਜਾਂ ਖੇੜੀਆਂ ਨੂੰ ਲੁੱਡੀ ਮਾਰ ਕੇ ਝੁੰਮਰਾਂ ਘੁੱਤਦੇ ਨੇ ਛਾਲਾਂ ਲੈਣ ਉਪੱਠੀਆਂ ਖੁਸ਼ੀ ਹੋਏ ਕੇ ਲਾ ਮਜਲਸਾਂ ਖੇਡਦੇ ਵੱਧਦੇ ਨੇ ਭਲੇ ਕੁੜਮ ਮਿਲੇ ਸਾਨੂੰ ਸ਼ਰਮ ਵਾਲੇ ਰੱਜੇ ਜੱਟ ਵੱਡੇ ਅਹਿਲ ਪੱਤਦੇ ਨੀ ਵਾਰਸ਼ਾਹ ਦੀ ਸ਼ੀਰਨੀ ਵੰਡਿਆ ਨੀ ਵੱਡੇ ਦੇਖ ਚੇ ਵੱਧ ਤੇ ਭੱਤਦੇ ਨੀ ਦੁੱਧ ਤੇ ਭੱਤਦੇ ਨੀ ਅਗਲਾ ਕੌਣ ਪੜੇਗਾ ਮੈਂ ਪੜ ਦੇਣਾ ਹੀਰ ਮਾਂ ਦੇ ਨਾਲ ਲੜਨ ਲੱਗੀ ਤੁਸਾਂ ਸਾਥ ਕੀਤਾ ਨਾਲ ਜੋਰੀਆਂ ਦੇ ਕਦੋਂ ਮੰਗਿਆ ਮੁਨਸ ਮੈਂ ਆਖ ਤੈਨੂੰ ਵੈਰ ਕੱਢਿਆ ਕਿਉਂ ਖੋਰੀਆਂ ਦੇ ਹੁਣ ਕਰੇ ਵਾਲ ਕਿਉਂ ਅਸਾਂ ਕੋਲ ਹੁਣ ਕਰੇ ਵਲਾ ਕਿਉਂ ਅਸਾਂ ਕੋਲੋਂ ਇਹ ਕੰਮ ਨੀ ਹੁੰਦੇ ਨੀ ਚੋਰੀਆਂ ਦੇ ਜਿਹੜੇ ਹੋਣ ਬੇਅਕਲੇ ਚਾ ਲਾਵਦੇ ਨੀ ਇੱਟ ਮਾਰਿਆਂ ਦੇ ਵਿੱਚ ਮੋਰੀਆਂ ਦੇ ਚਾਏ ਚੁਗਦ ਨੂੰ ਕੰਜ ਦਾ ਸਾਗ ਦਿੱਤੇ ਪਰੀ ਵਧੀਆਂ ਜੇ ਗੱਲ ਢੋਰੀਆਂ ਦੇ ਵਾਰਸ਼ਾਹ ਮੀਆਂ ਗੰਨਾ ਚਾਕ ਸਾਰਾ ਮਜ਼ਾ ਵੇਖ ਨੇ ਪੋਰੀਆਂ ਪੋਰੀਆਂ ਦੇ ਅਗਲਾ ਕਿੰਨੇ ਪੜ੍ਹਨਾ ਹੈ ਸਰ ਮੈਂ ਪੜ੍ਹਨਾ ਹਾਂਜੀ
ਹੀਰ ਆਖਦੀ ਰਾਂਝਿਆ ਕਹਿਰ ਹੋਇਆ ਇਥੋਂ ਉੱਠ ਕੇ ਚੱਲ ਜੇ ਚੱਲਣਾ ਏ ਦੋਵੇਂ ਉੱਠ ਕੇ ਲੰਬੜੇ ਰਾਹ ਹੋਈਏ ਕੋਈ ਅਸਾਂ ਨੀ ਵੇਸ ਨਾ ਮਿਲਣਾ ਏ ਜਦੋਂ ਝਗੜੇ ਵੜੀ ਮੈਂ ਖੇੜਿਆਂ ਦੇ ਕਿਸੇ ਅਸਾਂ ਨੂੰ ਮੋੜ ਨਾ ਖੁੱਲਣਾ ਏ ਮਾਂ ਪਿਓ ਨੇ ਜਦੋਂ ਵਿਆਹ ਤੋਰੀ ਕੋਈ ਅਸਾਂ ਦਾਸ ਨਾ ਚੱਲਣਾ ਏ ਅਸੀਂ ਇਸ਼ਕ ਦੇ ਆ ਮੈਦਾਨ ਰਥੇ ਮੇਰਾ ਸੂਰਮੇ ਨੂੰ ਜਨੂੰ ਹਲਣਾ ਏ ਬੜਾ ਸੂਰਮੇ ਨੂੰ ਰਲੂ ਹਲਣਾ ਏ ਵਾਰ ਰਾਖ ਦੌੜੇ ਇਹ ਕਟਕ ਫੇਰ ਆ ਕਿਸ ਜਲਣਾ ਏ ਹਾਂਜੀ ਅਗਲਾ ਫਿਰ ਮੈਂ ਪੜ੍ਹਦੇ ਜੀ ਹਾਂਜੀ ਹੀਰੇ ਇਸ਼ਕ ਨਾ ਮੂਲ ਸਵਾਦ ਦਿੰਦਾ ਨਾਲ ਚੋਰੀਆਂ ਅਤੇ ਉਧਾਰਨਾਂ ਦੇ ਤਿੜਾਂ ਪਾਉਂਦੀਆਂ ਮੁੱਠੇ ਜਾਂ ਸਾਂ ਦੇਸ ਵਿੱਚੋਂ ਕਿਸੇ ਕਿਸੇ ਸੋਹਣੇ ਸਨ ਖੂਹਣੀਆਂ ਗਾਲਿਆਂ ਦੀ ਠੱਗੀ ਨਾਲ ਤੂੰ ਮੱਝੀ ਚਰਾ ਲਈਆਂ ਇਹੋ ਰਾਹ ਨੇ ਰੰਨਾਂ ਦੀਆਂ ਚਾਲਿਆਂ ਦੇ ਵਾਰਿਸ ਸ਼ਾਹ ਸਰਾਫ ਸਭ ਜਾਣਦੇ ਨੀ ਐਵ ਖੋਟਿਆਂ ਭੰਨਿਆਂ ਰਾਲਿਆਂ ਦੀ ਅਗਲਾ ਜੀ ਤੇ ਮੈਂ ਪੜ੍ਹਦਾ ਸਰ ਹਾਂਜੀ ਚੂਚਕ ਸਿਆਲ ਨੇ ਕੌਲ ਵਸਾਲ ਕੱਤੇ ਜਦੋਂ ਹੀਰ ਨੂੰ ਪਾਈਆਂ ਮਾਈਆਂ ਨੇ ਕੁੜੀਆਂ ਝੰਗ ਸਿਆਲ ਦੀਆਂ ਤੁਮਲਾ ਹੋ ਸਭੇ ਪਾਸ ਰੰਜੇਟੇ ਦੇ ਆਈਆਂ ਨੇ ਉਹਦੇ ਵਿਆਹ ਦੇ ਸਭ ਸਮਾਨ ਹੋਏ ਗੰਢੀ ਫੇਰੀਆਂ ਦੇਸ ਦੇ ਦੇਸ ਤੇ ਨਾਈਆਂ ਨੇ ਹੁਣ ਤੇਰੀ ਰੰਜੇਟੀਆਂ ਗੱਲ ਕੀਕੂ ਤੂੰ ਤੂੰ ਵੀ ਰਾਤ ਦਿਉ ਮਈ ਚਾਰੀਆਂ ਨੇ ਆਵੇ ਮੂਰਖਾ ਪੁੱਛ ਤੂੰ ਨੜੜੀ ਨੂੰ ਮੇਰੇ ਨਾਲ ਤੂੰ ਕਈਆਂ ਚਾਈਆਂ ਨੇ ਹੀਰੇ ਕੈਰ ਕੀਤੋ ਰਲ ਨਾਲ ਪਾਈਆਂ ਸਭਾ ਖਿਲੋ ਖਿਲ ਚਾਹ ਗਵਾਈਆਂ ਨੇ ਜੇ ਤੂੰ ਅੰਤ ਮੈਨੂੰ ਪਿੱਛਾ ਦੇਵਣਾ ਸੀ ਐਡੀਆਂ ਮਿਹਨਤਾਂ ਕਾਹੇ ਕਰਾਈਆਂ ਨੇ ਇਹੀ ਹੱਦ ਹੀਰੇ ਤੇਰੇ ਨਾਲ ਸਾਡੀ ਮੈਲ ਚਾੜ ਕੇ ਪੌੜੀਆਂ ਚਾਈਆਂ ਨੇ ਤੈਨੂੰ ਵਿਆਹ ਦੇ ਹਾਰ ਸ਼ਿੰਗਾਰ ਬੱਧੇ ਅਤੇ ਖੇੜੀਆਂ ਕਰੀ ਵਧਾਈਆਂ ਨੇ ਖਾ ਕਸਮ ਸੌਗੰਧ ਤੂੰ ਕੋਲ ਪੀਤੀ ਡੋਬ ਸੁੱਟਿਓ ਪੂਰੀਆਂ ਪਾਈਆਂ ਨੇ ਬਾਹੋਂ ਪਕੜ ਕੇ ਟੋਰ ਟੋਰ ਦੇ ਕੱਢ ਦੇਸੋਂ ਉਵੇਂ ਤੋੜ ਨੈਣਾ ਜਿਵੇਂ ਲਾਈਆਂ ਨੇ ਯਾਰ ਯਾਰ ਥੀ ਜੁਦਾ ਕਰ ਦੂਰ ਹੋਵੇ ਮੇਰੇ ਬਾਬ ਤਕਦੀਰ ਲਿਖਾਈਆਂ ਨੇ ਵਾਰਿਸ਼ਾਂ ਨੂੰ ਠੱਗਿਓ ਦਗਾ ਦੇ ਕੇ ਜਿਹੀਆਂ ਕੀਤੀਆਂ ਸੋ ਅਸਾਂ ਪਾਈਆਂ ਨੇ ਹਾਂਜੀ ਅਗਲਾ ਕਿੰਨੇ ਪੜ੍ਹਨਾ ਮਰੀਅਮ ਜੀ ਡਾਕਟਰ ਹਲੇ ਅੱਜ ਮੇਰੇ ਕੋਲ ਟੈਕਸਟ ਨਹੀਂ ਹੈ ਅੱਛਾ ਹੋਰ ਕਿੰਨੇ ਪੜ੍ਹਨਾ ਫਿਰ ਹਾਂਜੀ ਮੈਂ ਪੜ੍ਹਨਾ ਧਰਮਨਦੀਪ ਪੜ੍ਹੋ ਰਾਂਝੇ ਆਖਿਆ ਮੂੰਹੋਂ ਕੀ ਬੋਲਣਾ ਏ ਘੁੱਟ ਵੱਟ ਕੇ ਦੁੱਖੜਾ ਪੀਵਣਾ ਏ ਮੇਰੇ ਸਬਰ ਦੀ ਦਾਦ ਜੇ ਰੱਬ ਦਿੱਤੀ ਕਿਹੜੀ ਹੀਰ ਸਿਆਲ ਨਾ ਜੀਵਣਾ ਏ ਸਬਰ ਦਿਲਾਂ ਦੇ ਮਾਰ ਜਹਾਨ ਪੱਟਣ ਉੱਚੀ ਕਾਸ ਨੂੰ ਅਸਾਂ ਬੱਕੀ ਬਣਾਏ ਤੁਸੀਂ ਕਮਲੀਆਂ ਇਸ਼ਕ ਥੀ ਨਹੀਂ ਵਾਕਫ ਨਿਊ ਲਾਵਣਾ ਨਿੰਮ ਦਾ ਪੀਵਣਾ ਏ ਵਾਰਸ ਸ਼ਾਹ ਜੀ ਚੁੱਪ ਥੀ ਦਾਦ ਪਾਈਏ ਉੱਚੀ ਬੋਲਿਆ ਨਹੀਂ ਵਹੀ ਬਣਾਏ ਹਾਂਜੀ ਠੀਕ ਹੈ ਸਰ ਨੀਮ ਆਇਲ ਵਾਲਾ ਨੀਮ ਹਾਂ ਹਾਂ ਠੀਕ ਹੈ ਬਿਲਕੁਲ ਠੀਕ ਹੈ ਉਹ ਦਰਖਤ ਹੁੰਦਾ ਪੇੜ ਹੁੰਦਾ ਹੈ ਜਿਹਦੇ ਜਿਹਦੀ ਆਮ ਤੌਰ ਦੇ ਉੱਤੇ ਨਾ ਲੋਕੀ ਤੋੜ ਕੇ ਮਸਵਾਕ ਵੀ ਕਰਦੇ ਨੇ ਸਰ ਸਮਝ ਆ ਗਈ ਹੋਗੀ ਉਹਨੂੰ ਨੀਮ ਬੜਾ ਇੰਡੀਜਨਸ ਦਰਖਤ ਹੈ ਸਾਊਥ ਏਸ਼ੀਆ ਦਾ ਉਹ ਮੇਰੇ ਖਿਆਲ ਉਹਨੂੰ ਵਰਡ ਦੀ ਨਹੀਂ ਪਹਿਲਾਂ ਸਹੀ ਅੰਡਰਸਟੈਂਡਿੰਗ ਠੀਕ ਅਗਲਾ ਕਿੰਨੇ ਪੜ੍ਹਨਾ ਹੈ ਮੈਂ ਪੜ੍ਹ ਦਿਵਾਂ ਜੇ ਤੁਸੀਂ ਕਹਿੰਦੇ ਹੋ ਹਾਂ ਪੜ੍ਹ ਦਿਓ ਹਾਂਜੀ ਰਲ ਹੀਰ ਤੇ ਆਈਆਂ ਫੇਰ ਸਭੇ ਰਾਂਝੇ ਯਾਰ ਤੇਰੇ ਸਾਨੂੰ ਘੱਲਿਆ ਏ ਸੋਟਾ ਵੰਜਲੀ ਕਮਲੀ ਸੁੱਟ ਕੇ ਤੇ ਉੱਠ ਦੇਸ ਪਰਦੇਸ ਵੱਲ ਚੱਲਿਆ ਏ ਜੇ ਤੂੰ ਅੰਤ ਉਹਨੂੰ ਪਿੱਛਾ ਦੇਵਣਾ ਸੀ ਉਸਦਾ ਕਾਲਜਾ ਕਾਸ ਨੂੰ ਸੱਲਿਆ ਏ ਅਸਾਂ ਇਤਨੀ ਗੱਲ ਮਾਲੂਮ ਕੀਤੀ ਤੇਰਾ ਨਿਕਲ ਇਮਾਨ ਹੁਣ ਚੱਲਿਆ ਏ ਤੇਰੀ ਲੱਭ ਲਈ ਅਸਾਂ ਗੱਲ ਸਾਰੀ ਆਖਾ ਮਾਪਿਆਂ ਦਾ ਹੁਣ ਝੱਲਿਆ ਏ ਬੇਸਦਕ ਹੋਈ ਸਿਦਕ ਹਾਰੀ ਹੋਈ ਤੇਰਾ ਸਿਦਕ ਇਮਾਨ ਹੁਣ ਹੱਲਿਆ ਈ ਉਹਦਾ ਵੇਖ ਕੇ ਹਾਲ ਅਹਿਵਾਲ ਸਾਰਾ ਸਾਡਾ ਰੋਂਦਿਆਂ ਨੀਰ ਨਾ ਠੱਲਿਆ ਏ ਹਾਏ ਹਾਏ ਮੁੱਠੀ ਭੈੜੀ ਨੰਗ ਨਾ ਨੇਤੀ
ਉਹਨੂੰ ਸੱਖਣਾ ਕਾਸ ਨੂੰ ਘਲਿਆ ਈ ਨਿਰਾਸ ਦੀ ਰਾਸ ਲੈ ਇਸ਼ਕ ਕੋਲੋਂ ਸਕਲਾਤ ਦੇ ਬੀਆ ਨੂੰ ਚੱਲਿਆ ਏ ਵਾਰਿਸ ਹੱਕ ਦੇ ਥੋਂ ਜਦੋਂ ਸਰ ਕੀ ਹੈ ਵਰਡ ਹੱਕ ਖੁੱਥਾ ਅੱਛਾ ਹੱਕ ਖੁੱਥਾ ਖੁੱਥਾ ਠੀਕ ਹੈ ਅਰਸ਼ ਰੱਬ ਦਾ ਤਦੋਂ ਥਰ ਥੱਲਿਆ ਏ ਖੁੱਥਾ ਦਾ ਮਤਲਬ ਖੋਇਆ ਗਿਆ ਓ ਠੀਕ ਹੈ ਠੀਕ ਹਾਂਜੀ ਹੁਣ ਅਸੀਂ ਇੱਥੇ ਕੰਕਲੂਡ ਕਰਨੇ ਆ ਲੇਕਿਨ ਇਹ ਹੈ ਕਿ ਹੁਣ ਮੈਂ ਚਾਹੁੰਦਾ ਕਿ ਅਸੀਂ ਇਹ ਜਿਹੜਾ ਪੂਰਾ ਸਮੈਸਟਰ ਗੁਜ਼ਰਿਆ ਸਾਡਾ ਅਸੀਂ ਜਿਹ ਚ ਪੜ੍ਹੀ ਹੈ ਅਸੀਂ ਕਾਫੀ ਪੜ੍ਹ ਲਈ ਹੈ ਤੇ ਇਹਦੇ ਬਾਰੇ ਚ ਤੁਸੀਂ ਆਪਣੇ ਆਪਣੇ ਅਵੈਲਿਊਏਸ਼ਨ ਕਮੈਂਟ ਦਿਓ ਅੱਗੇ ਕੀ ਹੋਣਾ ਚਾਹੀਦਾ ਹੈ ਸਾਨੂੰ ਕਿਵੇਂ ਅੱਗੇ ਚੱਲਣਾ ਚਾਹੀਦਾ ਇਹਦੇ ਬਾਰੇ ਚ ਦੱਸੋ ਦੁਬਾਰਾ ਸ਼ੁਰੂ ਕਰ ਦਿਓ ਨਾ ਤੇ ਉਹ ਜਰਾ ਬਿਹਤਰ ਰਹੇਗਾ ਸਾਨੂੰ ਥੋੜੇ ਜਿਹਾ ਇੰਟਰਸਟ ਵੀ ਇਹਦੇ ਨਾਲ ਰਹੇਗਾ ਜ਼ਿਆਦਾ ਚਲੋ ਠੀਕ ਹੈ ਅਸਾਈਨਮੈਂਟ ਦੇਣੀ ਚਾਹੀਦੀ ਹੈ ਸਰ ਮੈਂ ਬੀਆ ਦੇ ਘੌਂਸਲੇ ਦੀ ਪਿਕਚਰ ਸ਼ੇਅਰ ਕੀਤੀਆਂ ਨੇ ਕੁਝ ਵਟਸਐਪ ਗਰੁੱਪ ਚ ਦੇਖਿਓ ਤਕਰੀਬਨ ਇਹੀ ਹੈ ਮੇਰਾ ਖਿਆਲ ਹੈ ਮੈਨੂੰ ਐਗਜ਼ੈਕਟ ਕੋਈ ਪਿਕਚਰ ਨਹੀਂ ਮਿਲੀ ਅੱਛਾ ਚਲੋ ਠੀਕ ਹੈ ਮੈਂ ਦੇਖ ਲੈਣਾ ਹੋਰ ਹਾਂਜੀ ਤੇ ਹੋਰ ਇਹਦੇ ਬਾਰੇ ਚ ਇਹੋ ਹੀ ਇਹੋ ਹੈ ਜਿਹੜੀ ਤੁਸੀਂ ਸ਼ੇਅਰ ਕੀਤੀ ਹੈ ਨਾ ਸਰ ਇਹੀ ਟੇਲਰ ਬਰਡ ਇਨ ਐਸਿੰਗ ਕਹਿੰਦੇ ਸਰ ਹਾਂਜੀ ਹਾਂਜੀ ਇਹਨੂੰ ਵੀਵਰ ਵੀ ਇਹਦੀ ਖਾਸੀਅਤ ਇਹ ਹੁੰਦੀ ਹੈ ਜੀ ਇਹ ਥੱਲਿਓ ਬਣਾਉਣਾ ਸ਼ੁਰੂ ਕਰਦਾ ਕਹਿੰਦੇ ਉੱਪਰ ਵੱਲ ਨੂੰ ਬਿਜੜੇ ਦਾਲ ਨਾਲ ਜਿਹੜਾ ਹੁੰਦਾ ਪਤਾ ਨੀ ਯਾਰ ਕਿੰਜ ਬਣਾਉਂਦਾ ਇਹ ਤਾਂ ਵੈਸੇ ਬੜਾ ਔਖਾ ਹੀ ਹੈ ਥੱਲੇ ਸਰ ਕਿਹੜਾ ਉਹ ਮਤਲਬ ਲੈਵੀਟੇਟ ਤੇ ਨਹੀਂ ਕਰ ਸਕਦਾ ਕਿ ਹਵਾ ਚ ਬਣਾ ਲਵੇ ਸਬ ਕੁਛ ਕੀ ਕਮੈਂਟ ਕੀਤਾ ਜਾ ਸਕਦਾ ਸਬ ਦੱਸੋ ਨਾ ਆਪਣੀ ਕਮੈਂਟ ਕਰ ਸਕਾਂ ਕਿ ਆਈ ਨੋ ਇਨੀਸ਼ਲੀ ਵੀ ਡਿਸਾਈਡਡ ਕਿ ਅਸੀਂ ਇੱਕ ਇੱਕ ਮਤਲਬ ਲਾਈਨ ਬਾਏ ਲਾਈਨ ਪੜਾਂਗੇ ਵੀ ਸਾਜ਼ਾ ਪੜਾਂਗੇ ਲੇਕਿਨ ਅਗਰ ਸਾਨੂੰ ਤੁਸੀਂ ਬਿਹਤਰ ਦੱਸ ਸਕਦੇ ਕਿ ਅਗਰ ਸਾਨੂੰ ਲੱਗਦਾ ਹੈ ਕਿ ਕਈ ਸਟੈਂਜ਼ਾਸ ਵਿੱਚ ਮਿਸ ਕਰਕੇ ਤੇ ਇੰਪੋਰਟੈਂਟ ਸਟੈਂਜ਼ਾਸ ਪੜ੍ਹ ਕੇ ਤੇ ਜ਼ਿਆਦਾ ਟਾਈਮ ਜਿਹੜਾ ਹੈ ਉਹ ਡਿਸਕਸ਼ਨ ਦੇ ਉੱਤੇ ਜਾਂ ਥੀਮ ਬੇਸਡ ਕੈਰੇਕਟਰ ਬੇਸਡ ਡਿਸਕਸ਼ਨ ਜਿਹੜੀਆਂ ਨੇ ਅਗਰ ਉਹਦੇ ਉੱਤੇ ਜਿਹੜੇ ਬੇਸਿਕ ਡਿਸਕੋਰਸ ਦੇ ਨਾਲ ਇੰਨੇ ਰਿਲੇਟਡ ਨਹੀਂ ਹੈ ਬੰਦ ਜਿਵੇਂ ਮਸਲਨ ਅੱਗੇ ਬੰਦ ਆਉਣਗੇ ਕਿ ਸ਼ਾਦੀ ਦੇ ਵਿੱਚ ਕੀ ਸਾਮਾਨ ਹੋ ਰਹੇ ਨੇ ਕਿਸ ਤਰ੍ਹਾਂ ਦੀਆਂ ਮਿਠਾਈਆਂ ਬਣ ਰਹੀਆਂ ਨੇ ਕਿਸ ਤਰ੍ਹਾਂ ਦੇ ਜ਼ੇਵਰ ਬਣ ਰਹੇ ਨੇ ਕਿਸ ਤਰ੍ਹਾਂ ਦੀ ਆਪਣਾ ਚੌਲ ਪਕਾਏ ਜਾ ਰਹੇ ਨੇ ਵਗੈਰਾ ਵਗੈਰਾ ਇਹਨੂੰ ਤੁਸੀਂ ਆਪਣਾ ਜਿਹੜਾ ਹੈ ਉਹ ਇਗਨੋਰ ਵੀ ਕਰ ਸਕਦੇ ਹੋ ਇਹਨਾਂ ਬੰਦਾਂ ਨੂੰ ਸਰ ਵੈਸੇ ਮੇਰੀ ਇਹ ਰਾਏ ਹੈ ਪਰਸਨਲ ਕਿ ਮਤਲਬ ਇਸ ਤਰ੍ਹਾਂ ਤੇ ਨਾ ਮਤਲਬ ਜੇ ਸਿਰਫ ਅਸੀਂ ਇੰਪੋਰਟੈਂਟ ਸਟੈਂਜ਼ਾਸ ਕਰੀਏ ਜਾਂ ਉਹ ਜਿਹੜੀ ਮੇਨ ਸਟੋਰੀ ਹੈ ਉਹਦਾ ਤੇ ਈਵਨ ਬਹੁਤ ਸਾਰੇ ਲੋਕਾਂ ਨੇ ਇੱਦਾਂ ਦਾ ਕੰਮ ਤੇ ਕੀਤਾ ਵੀ ਹੋਇਆ ਹੈ ਯੂਟਿਊਬ ਤੇ ਜਾਂ ਇੱਧਰ ਉੱਧਰ ਨਾ ਉਹਨਾਂ ਨੇ ਬਸ ਜਨਰਲ ਦੀ ਡਿਸਕਸ਼ਨ ਕੀਤੀ ਹੋਈ ਹੈ ਲੇਕਿਨ ਮੈਨੂੰ ਇਹ ਲੱਗਦਾ ਕਿ ਤੁਹਾਡੀ ਕਲਾਸ ਸਾਰਿਆਂ 'ਚੋਂ ਸਟੈਂਡ ਆਊਟ ਕਰਦੀ ਇਸ ਗੱਲ ਤੇ ਕਿ ਤੁਸੀਂ ਜਿਹੜਾ ਨਾ ਉਹਨੂੰ ਬੜਾ ਡਿਟੇਲ ਦੇ ਵਿੱਚ ਤੇ ਬੜਾ ਉਹ ਨਾ ਹਰ ਹਰ ਵਰਡ ਨੂੰ ਐਕਸਪਲੇਨ ਕਰ ਰਹੇ ਹੋ ਜਿਹੜਾ ਬੜਾ ਜ਼ਰੂਰੀ ਹੈ ਲੋਕਾਂ ਨੂੰ ਨਹੀਂ ਵੀ ਪਤਾ ਈਵਨ ਜਿਹੜੀ ਟਰਾਂਸਲੇਸ਼ਨ ਅਵੇਲੇਬਲ ਵੀ ਨੇ ਨਾ ਅਸੀਂ ਦੇਖੀਆਂ ਨੇ ਮਤਲਬ ਜਿਹੜੀ ਤੁਹਾਡੇ ਨਾਲ ਮੇਰੀ ਡਿਸਕਸ਼ਨ ਹੋਈ ਸੀ ਲਾਸਟ ਮੁਲਾਕਾਤ 'ਚ ਜਿਹੜੀ ਫਿਰੋਜ਼ ਸੰਧ ਵਾਲਿਆਂ ਦੀ ਵੀ ਕਿਤਾਬ ਹੈ ਇੰਗਲਿਸ਼ ਵਿੱਚ ਉਹਦੇ ਵਿੱਚ ਵੀ ਉਹਨਾਂ ਨੇ ਬਹੁਤ ਸਾਰੇ ਵਰਡਸ ਨੂੰ ਛੱਡਿਆ ਹੋਇਆ ਹੈ ਤੇ ਬੜੀ ਇੱਕ ਨਾ ਬਾ ਮੁਹਾਵਰਾ ਜੀ ਹਾਲਾਂਕਿ ਉਹਨਾਂ ਨੇ ਸਾਰੇ ਸਟੈਂਜ਼ਾਸ ਨੂੰ ਦੇਖਿਆ ਇੱਕ ਬਾ ਮੁਹਾਵਰਾ ਜੀ ਟਰਾਂਸਲੇਸ਼ਨ ਕੀਤੀ ਹੈ ਤੇ ਮੈਨੂੰ ਲੱਗਦਾ ਹੈ ਕਿ ਐਡਾ ਇੰਪੋਰਟੈਂਟ ਲਿਟਰੇਰੀ ਵਰਕ ਹੈ ਇਹਦੇ ਵਿੱਚ ਗੁੰਜਾਇਸ਼ ਮੌਜੂਦ ਹੈ ਕਿ ਉਹਨੂੰ ਵਰਡ ਬਾਏ ਵਰਡ ਸਮਝਿਆ ਜਾਏ
हाँ जिथे तुहानू लगता है कि बड़े ईजी यानी कुछ एक्सट्रा डिटेल्स वाले स्टैंजा ने वो तुसी छड़ के अगे मूव कर जाओ वो असी खुद पढ़ के जो मुश्किल वर्ड होवे तुहाडे को पूछ लिए लेकिन मेरा ख्याल है कि हर चीज नू टच जरूर करना चाहिए ताकि एक कमी पूरी हो सके जी एक गैप है मेरा ख्याल है कि हीर दे उत्ते कीते जाने वाले सारे रिसर्च वर्क दे विच देखो जी मेरी जड़ी जड़ी मेरी बेसिक एफर्ट है जी या मेरा जो टारगेट है वो ये है कि तुसी 6-7-8 लोग हो जी इस क्लास दे विच है ते मैं चाहना है कि जो ये तुहानू मैं पढ़ा दिया सारी ਤੁਸੀਂ ਆਪਣੇ ਤੌਰ ਤੇ ਲੋਕਾਂ ਨੂੰ ਪੜਾ ਸਕੋ ਵਾਓ ਸਰ ਬੜਾ ਮੈਂ ਇਹ ਗੱਲ ਮੈਨੂੰ ਅੱਛੀ ਲੱਗੀ ਤੇ ਸਾਡਾ ਮੇਰਾ ਵੀ ਸਾਡਾ ਮੇਰਾ ਖਿਆਲ ਹੈ ਹੋਰ ਵੀ ਦੂਸਰੇ ਲੋਕਾਂ ਦਾ ਸ਼ੁਰੂ ਤੋਂ ਪੜਨ ਦਾ ਇਹੀ ਮਕਸਦ ਇਹ ਹੈ ਕਿ ਕੋਈ ਸਾਨੂੰ ਪੁੱਛਦਾ ਕਈ ਦਫ਼ਾ ਕਿ ਤੁਸੀਂ ਈਵਨ ਜੇ ਮੈਨੂੰ ਪੁੱਛਦਾ ਕਿ ਮੈਂ ਪੰਜਾਬੀ ਹਾਂ ਹੀਰ ਦੇ ਬਾਰੇ 'ਚ ਤੇ ਮੈਂ ਉਹਨਾਂ ਨੂੰ ਕਈ ਦਫ਼ਾ ਨਹੀਂ ਦੱਸ ਸਕਦਾ ਤੇ ਮੈਂ ਚਾਹੁੰਦਾ ਕਿ ਮੈਂ ਉਹਨੂੰ ਵਰਡ ਬਾਏ ਵਰਡ ਸਮਝ ਲਾਂ ਤਾਂ ਕਿ ਮੈਂ ਇਹਨੂੰ ਅੱਗੇ ਪਹੁੰਚਾ ਸਕਾਂ ਕੁਛ ਲੋਕਾਂ ਤੱਕ ਤੇ ਤੁਸੀਂ ਇਹ ਵੈਸੇ ਬੜਾ ਅੱਛਾ ਮੈਂ ਇਹ ਚਾਹੁੰਦਾ ਕਿ ਤੁਸੀਂ ਇਸੇ ਤਰ੍ਹਾਂ ਜਿਵੇਂ ਜੀ ਬਿਲਕੁਲ ਇਹ ਮੈਂ ਗਰੁੱਪ ਇਕੱਠਾ ਕੀਤਾ ਤੇ ਜਿਹਦੇ ਚ ਮੈਂ ਪੜ੍ਹਾ ਰਿਹਾ ਹਾਂ ਤੇ ਮੈਂ ਇਹ ਚਾਹੁੰਦਾ ਕਿ ਤੁਸੀਂ ਸਾਰੇ ਹੀ ਇਸ ਤਰ੍ਹਾਂ ਦੇ ਗਰੁੱਪ ਬਣਾ ਕੇ ਲੋਕਾਂ ਨੂੰ ਪੜਾਓ ਹਾਂ ਇਹ ਤੇ ਬਹੁਤ ਅੱਛੀ ਰਾਇ ਹੈ ਸਰ ਇਸ ਤਰ੍ਹਾਂ ਕਰਾਂਗੇ ਇਨਸ਼ਾਅੱਲਾ ਸੀ ਬਿਲਕੁਲ ਸਰ ਇਹ ਹੀ ਇਰਾਦਾ ਹੈ ਤੇ ਜਿਸ ਤਰ੍ਹਾਂ ਕਹਿ ਰਹੇ ਸੀ ਅਬਦੁੱਲ ਸਾਹਿਬ ਇਹ ਤੁਹਾਡੀ ਕਲਾਸ ਦਾ ਕੋਈ ਬਦਲ ਹੈ ਨਹੀਂ ਸਰ ਇਹ ਨਾ ਕੋਈ ਕਿਤਾਬ ਮੈਂ ਕਿਤਾਬਾਂ ਵੀ ਕਈ ਦੇਖੀਆਂ ਨੇ ਕੋਈ ਕਿਤਾਬ ਕੋ ਸਾਨੂੰ ਨਹੀਂ ਮਿਲਦਾ ਹੈ ਇਤਨਾ ਜਿਤਨਾ ਉਸ ਪਰ ਕਲਾਸ ਵਿੱਚ ਮਿਲਦਾ ਹੈ ਤੇ ਸਰ ਮੇਰਾ ਖਿਆਲ ਹੈ ਕਿ ਉਸੇ ਸੂਰਤ ਚ ਮੁਮਕਿਨ ਹੈ ਜੇ ਅਸੀਂ ਹਰ ਸਟੈਂਜ਼ਾ ਨੂੰ ਟੱਚ ਕਰੀਏ ਤੇ ਉਹ ਇਸ ਵਰਡ ਬਾਈ ਬਿਲਕੁਲ ਬਿਲਕੁਲ ਇਸ ਵਾਸਤੇ ਕਿਉਂਕਿ ਮੈਂ ਸਟੂਡੈਂਟਸ ਨਹੀਂ ਤਿਆਰ ਕਰ ਰਿਹਾ ਮੈਂ ਟੀਚਰ ਤਿਆਰ ਕਰ ਰਿਹਾ ਤੇ ਇਸ ਵਾਸਤੇ ਮੈਂ ਕਿਸੇ ਚੀਜ਼ ਨੂੰ ਟੇਕਨ ਫਾਰ ਗ੍ਰਾਂਟਡ ਨਹੀਂ ਲੈ ਰਿਹਾ ਤੇ ਮੈਂ ਇਹ ਚਾਹ ਰਿਹਾ ਕਿ ਤੁਹਾਨੂੰ ਹਰ ਗੱਲ ਦਾ ਪਤਾ ਹੋਵੇ ਬਿਲਕੁਲ ਤੇ ਸਾਰਾ ਜੀ ਤੁਹਾਡੇ ਕੋਲੋਂ ਵੀ ਮੈਨੂੰ ਐਕਸਪੈਕਟੇਸ਼ਨ ਹੈ ਕਿ ਤੁਸੀਂ ਇਹਨੂੰ ਜੀ ਸਰ ਪੜਾਓਗੇ ਸਰ ਅਸੀਂ ਐ ਨਹੀਂ ਕਰ ਸਕਦੇ ਸਰ ਕਿ ਅਸੀਂ ਅੱਜ ਤੱਕ ਕਿਸੇ ਦੇ ਵੱਲ ਦੇਖ ਕੀਤੀ ਨਾ ਕਿ ਹਾਂਜੀ ਤੁਸੀਂ ਅੱਜ ਸਰ ਮੈਂ ਕਹਿ ਸਰੀ ਸਮਝ ਨਹੀਂ ਆਈ ਗੱਲ ਦੀ ਜਰੂਰੀ ਹੈ ਜਿਹਦੇ ਥਰੂ ਸਾਨੂੰ ਬੜਾ ਕੁਛ ਪਤਾ ਚੱਲਦਾ ਹੈ ਤੇ ਲੋਕਾਂ ਨੂੰ ਵੀ ਪਤਾ ਚੱਲੇਗਾ ਨਹੀਂ ਇਹ ਵੀ ਹੈ ਔਰ ਇਸਦੇ ਨਾਲ ਨਾਲ ਜਿਹੜੀ ਟੈਕਸਟ ਦੀ ਪੂਰੀ ਜਿਹੜੀ ਟੈਕਸਟ ਦੀ ਕੰਪਲਿਕੇਸ਼ਨਸ ਨੇ ਜੀ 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 ਨੋ ਡਾਊਟ ਉਹ ਵੀ ਤੁਹਾਨੂੰ ਸਮਝਣੀਆਂ ਚਾਹੀਦੀਆਂ ਨੇ ਬਿਲਕੁਲ ਬਿਲਕੁਲ ਲਿਟਰੇਰੀ ਵਰਕ ਦੀ ਕੰਪਲਿਕੇਸ਼ਨਸ ਨੇ ਬਿਲਕੁਲ ਬਿਲਕੁਲ ਦੇ ਅੰਦਰ ਕਿਹੜੀਆਂ ਚੀਜ਼ਾਂ ਡਿਸਾਈਫਰ ਨਹੀਂ ਹੋਈਆਂ ਹਾਂ ਕਿਹੜੀਆਂ ਹੋ ਚੁੱਕੀਆਂ ਨੇ ਬਿਲਕੁਲ ਬਿਲਕੁਲ ਉਹ ਦਾ ਕਿਵੇਂ ਹੈਗਾ ਇਹ ਸਾਰੀ ਮੈਂ ਤੁਹਾਨੂੰ ਗੱਲ ਜਿਹੜੀ ਹੈ ਉਹ ਬਹੁਤ ਹੀ ਬਰੀਫ ਕੀਤੀ ਸੀ ਕਿ ਮੈਂ ਆਪਣੇ ਰੇਲ ਦੇ ਵਿੱਚ ਸਟੂਡੈਂਟ ਨਹੀਂ ਟੀਚਰ ਕ੍ਰੀਏਟ ਕਰ ਰਿਹਾ ਬਿਲਕੁਲ ਸਹੀ ਹਜੇ ਤੱਕ ਜਿਹੜੇ ਅਸੀਂ ਬੰਦ ਕੀਤੇ ਨੇ ਤੇ ਉਹਦੇ ਵਿੱਚ ਕਿਹੜੇ ਬੰਦ ਨੇ ਜੇ ਮਤਲਬ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਡਿਸਾਈਫਰ ਨਹੀਂ ਕੀਤੇ ਗਏ ਉਹ ਰਾਗਾਂ ਦਾ ਜਿਹੜਾ ਬੰਦ ਹੈ ਸ਼ਾਇਦ ਉਹੀ ਹੈ ਸਰ ਰਾਗਾਂ ਦਾ ਹੈ ਫਿਰ ਹੁਣ ਜਦੋਂ ਆਉਣਗੇ ਨਾ ਆਪਣਾ ਚੀਜ਼ਾਂ ਦੇ ਆਪਣਾ ਮਿਠਾਈਆਂ ਸਾਰੀਆਂ ਕੁਛ ਹਾਂਜੀ ਉਹਦੇ ਵਿੱਚ ਵੀ ਕਈ ਐਸੀਆਂ ਚੀਜ਼ਾਂ ਹੋਣਗੀਆਂ ਜਿਹੜੀਆਂ ਕਈ ਤੇ ਸਾਨੂੰ ਪਤਾ ਨਹੀਂ ਕਈ ਸਾਨੂੰ ਨਹੀਂ ਪਤਾ ਸਰ ਜਿਹੜਾ ਰਾਗਾਂ ਵਾਲਾ ਸਟੈਂਜ਼ਾ ਸੀ ਨਾ ਉਹਦੇ ਤੇ ਅਸੀਂ ਵੈਸੇ ਕਾਫੀ ਜ਼ਰਾ ਯਾਨੀ ਕੁਛ
कोशिश की सी उन्हें अच्छी तरह समझने की, फिर उन्होंने अच्छी तरह डिस्कस तो नहीं कर सके, लेकिन मेरा ख्याल है उन्होंने अलग तो कभी एक सैशन रख के डिस्कस कर सकेंगे। तो असं ये भी सोच रहे थे डिस्कशन के विच कि उहदे ते तो बड़ा काम हो सकता, ईवन उहदे ते आर्टवर्क भी हो सकता, कुछ ऐसी पेंटिंग्स या आर्ट भी क्रिएट उहदे थ्रू हो सकता है, मतलब जेड़ा उन्हां नूं एलैबोरेट कर सकता है आम आवाम दे सामने ते लोगां तक पहुंचाया जा सकता है। नहीं मैं ते तुहानूं कहा सी तुसीं बतौर ग्रुप दे दो लाइनां लै के ते तुसीं उन्हूं इन्वेस्टिगेट करो। सर असीं ते पूरा स्टैंजा इन्वेस्टिगेट कीता सी, मैनूं बल्कि विकल पुरा ने बहुत ज्यादा हेल्प आउट किया, इन्होंने ने मैनू कई चीजा बड़िया ऐसा दसिया जो शायद मैं कभी भी ना पता चल दिया, क्योंकि इन्होंने काफी उदे नॉलेज है रागा के रिलेटिड चीजा से, समझने की कोशिश की उस बंद नहीं ये तुसी सारे मिलके हाँ जी करो, ये ते कलेक्टिव काम ने ना। बिल्कुल बिल्कुल उन्हें जी ग्रुप ते विच डिस्कस किया जा सकता है। बिल्कुल नहीं, नहीं, ये विकलाव जेड़ा है बड़ा गुणी आदमी है। हाँ जी नो डाउट सर अनडाउटेडली ये बड़ा गुणी आदमी है, और ये है कि मुझे खुशी ये है कि साड़ी इस क्लास दे विच जिन्ने भी स्टूडेंट ने वो सारे बड़े गुणी ने। थैंक यू सर। ते ओ इस वास्ते कि मैनू इस क्लास ये नहीं प्रॉब्लम होंदी जिहड़ी मैनू आम तौर ते पढ़ाउंदे आ प्रॉब्लम होंदी है कि टैक्स्ट नहीं उन्हां को पढ़ी जांदी, इस दे विच ये है कि तुहानू टैक्स्ट सारयां नू तुसीं पढ़ लैंदे हो, गल हैगी है उहदी मैने करन दी ते उहदी इंटरप्रिटेशन करन दी। अच्छा प्रभजोत जी तुहाडा की कहना है? सर पहला तो वारिस नूं पढ़दिआं महसूस होया कि किन्नी बेबाकी नाल उन्हां ने शब्दां दा यूज कीता, इहदे विच समाज विच जो हो रहा है उन्हां ने डायरेक्टली किया बिना किसी घुमा फिरा तो जी। ते सर उसे तरह जिद्दां तुसीं फिर ट्रांसलेट कीता ते सानूं समझाया बहुत वधिया सर मैथड उह, ते बाकी सर बहुत वधिया चल रहा जिदा तुसी करा रहे हो, ते ओही जिहड़ियां चीजां हैगियां कुछ स्टैंजास असीं छड्डने ने जां मतलब असीं खुद रीड करने ने ओह इक वारी डिस्कशन हो जावे सर, बस नथिंग एल्स। हां बिल्कुल ठीक है, बिल्कुल सही, लेकिन ये है कि हां हां जी हां जी चलो बोलो। जी जी बोले सर। नहीं मैं तुहाडी सुन रहा हां वाला। सर नहीं मैं ये कहने लगा सी कि मतलब जिदा तुसी क्या है कि कलेक्टिव एफर्ट है, ते जिन्ना जिन्ना दी जो जो एक्सपर्टीज है ना सब नु कंट्रीब्यूट करना चाहिए, जिदा मैं दस्या कि विकल ने रागां दे बारे च काफी गाइड किया, ते प्रभजोत जी ने कुछ दफा तुसी एक रैंडम ही क्वेश्चन किए, तो उन्होंने ना कई कल्चरल टर्म नु बड़े अच्छे तरह डिफाइन किया, जिवें मैनू ख्याल आंदा कि तिरंजन दा मैनू कदी भी मतलब शायद पता ही ना चलदा, ते इन्हां ने बड़े अच्छे तरीके नाल उहनू डिफाइन किया, ते ओ मैनू लगता है कि इन्हां दी कल्चरल अंडरस्टैंडिंग बहुत अच्छी है पंजाबी कल्चर दे हिसाब नाल, ते ये भी बड़ा कुछ सानू दस सकदियां जिहड़ी जिहड़ी चीज इन्हां नू पता है, ते जिहड़ा जिहड़ा ग्रुप च किसी नू भी कुछ पता है किसी बारे च ज्यादा उन्हां दी एक्सपर्टीज है जिस फील्ड दे विच, किसी दी लिंग्विस्टिक्स दे विच, किसी दी किसी होर बैकग्राउंड दे विच, ते ओ उहदे च कंट्रीब्यूट कर सकदे। बिल्कुल। अच्छा ओ जिहड़ी क्लास दूजी सी ना चल रही अपना हिस्ट्री पीपल हिस्ट्री ऑफ द पंजाब, उन्होंने वो क्लास पिछले हफ्ते खत्म हो गई सी, ते उन्होंने एक अपना मलोहा पंजाबी यूनिवर्सिटी स्टूडेंट्स क्लब बनाई है, ते जे तुसी इस क्लास दे जेड़े लोग ने मेरा ये मेरी ये ख्वाहिश होगी कि तुसी भी उस क्लब नू ज्वाइन करो। मेरा दोस्त है जो इस क्लास पढ़ रहा थोड़े को डॉक्टर उमर फरूक साकिब, उस क्लास है अज कल मेरे ख्याल को मैं पूछांगा कि सिस्टम है। अच्छी पंजाबी कम्युनिटी भी बन रही है,
ਬਿਲਕੁਲ ਉਹਨਾਂ ਨੂੰ ਇੱਕ ਪਲੇਟਫਾਰਮ ਮਿਲ ਰਿਹਾ ਕਨੈਕਟ ਕਰਨ ਲਈ ਹਾਂਜੀ ਜਿਹਦੇ ਵਿੱਚ ਕੋਈ ਮਜ਼ਹਬ ਜਾਂ ਕੋਈ ਹੋਰ ਜ਼ਾਤ ਪਾਤ ਜਾਂ ਭੇਦ ਭਾਅ ਨਹੀਂ ਹੈਗਾ ਤੇ ਇਹ ਇੱਕ ਕਮਿਊਨਿਟੀ ਬਣ ਰਹੀ ਹੈ ਇਸ ਕਮਿਊਨਿਟੀ ਨੂੰ ਸਾਨੂੰ ਅੱਗੇ ਬਣਾਉਣਾ ਚਾਹੀਦਾ ਵਧਾਉਣਾ ਚਾਹੀਦਾ ਹੁਣ ਦੇਖੋ ਨਾ ਆਪਣਾ ਅਸੀਂ ਇਸ ਵੇਲੇ ਜਿਹੜੇ ਇਸ ਕਲਾਸ ਵਿੱਚ ਹਾਂ ਅਸੀਂ ਪਾਕਿਸਤਾਨ ਤੋਂ ਵੀ ਹਾਂ ਅਸੀਂ ਇੰਡੀਆ ਤੋਂ ਵੀ ਹਾਂ ਅਸੀਂ ਫੋਰਨ ਤੋਂ ਵੀ ਹਾਂ ਮਤਲਬ ਅਸੀਂ ਪੂਰੀ ਦੁਨੀਆ ਦੇ ਵਿੱਚੋਂ ਪੰਜਾਬੀ ਜਿਹੜੇ ਆ ਉਹ ਇਸ ਕਲਾਸ ਵਿੱਚ ਸ਼ਾਮਲ ਹੈ ਤੇ ਅਸੀਂ ਇੱਕ ਯੂਨਿਟੀ ਦੇ ਤੌਰ ਦੇ ਉੱਤੇ ਇੱਕ ਐਂਟੀਟੀ ਬਣਾ ਰਹੇ ਹਾਂ ਤੇ ਇਹੋ ਹੀ ਸਾਡਾ ਮਕਸਦ ਹੈਗਾ ਇੱਕ ਦੂਜੇ ਦੀ ਤੁਸੀਂ ਸਾਰੇ ਇੱਕ ਦੂਜੇ ਦੀ ਹੈਲਪ ਕਰਿਆ ਕਰੋ ਔਰ ਇੱਕ ਦੂਜੇ ਦਾ ਖਿਆਲ ਰੱਖਿਆ ਕਰੋ ਕਿਉਂਕਿ ਇਹ ਬਹੁਤ ਜ਼ਰੂਰੀ ਹੈ ਜੇ ਤੁਸੀਂ ਸਾਰੇ ਮੈਂਬਰ ਇੱਕ ਦੂਜੇ ਲਈ ਕੁਛ ਕਰ ਸਕਦੇ ਹੋ ਤਾਂ ਜ਼ਰੂਰ ਕਰੋ ਜੀ ਸਰ ਜ਼ਰੂਰ ਜਿਸ ਹੱਦ ਤੱਕ ਪੋਸੀਬਲ ਹੋਏਗਾ ਹਾਂ ਬਿਲਕੁਲ ਬਿਲਕੁਲ ਜਿਸ ਤੱਕ ਪੋਸੀਬਲ ਹੈ ਉਹ ਜ਼ਰੂਰ ਕਰੋ ਜੋ ਪੋਸੀਬਲ ਨਹੀਂ ਉਹਦੇ ਲਈ ਪੋਸੀਬਲ ਹੈਗਾ ਤੇ ਜੋ ਪੋਸੀਬਲ ਹੈਗਾ ਉਹ ਤੇ ਕੀਤਾ ਜਾ ਸਕਦਾ ਨਾ ਮੈਨੂੰ ਇਹ ਨੀ ਪਤਾ ਕਿ ਅਸੀਂ ਥਰਸਡੇ ਨੂੰ ਕਰ ਰਹੇ ਸਾਂ ਤੇ ਹੁਣ ਮੈਂ ਦੇਖਣਾ ਇਹ ਕਿ ਥਰਸਡੇ ਨੂੰ ਸਾਡਾ ਕਲੈਸ਼ ਤੇ ਨਹੀਂ ਕਿਸੇ ਵੈਨਸਡੇ ਨੂੰ ਕਿਸੇ ਨਾਲ ਕਲੈਸ਼ ਤੇ ਨਹੀਂ ਹੋ ਰਿਹਾ ਕਿਸੇ ਕਲਾਸ ਨਾਲ ਠੀਕ ਹੈ ਸਰ ਤੁਸੀਂ ਉਹ ਦੇਖ ਲਿਓ ਉਹਨੂੰ ਮੈਂ ਦੇਖ ਕੇ ਤੇ ਫਿਰ ਤੁਹਾਨੂੰ ਦੱਸਾਂਗਾ ਤੇ ਤੁਸੀਂ ਫਿਰ ਉਹ ਦੁਬਾਰਾ ਤੋਂ ਤੁਸੀਂ ਉਹਨੂੰ ਰਜਿਸਟਰ ਹੋਣਾ ਹੈ ਇਹਦੇ ਲਈ ਦੂਸਰੇ ਸਮੈਸਟਰ ਲਈ ਟਾਈਮ ਦੇਖ ਲੈਣਾ ਕਿਉਂਕਿ ਟਾਈਮ ਦੇ ਜ਼ਰਾ ਇਸ ਮਹੀਨੇ ਮਸਲਾ ਹੋਣਾ ਹੈ ਫਾਰੂਕ ਸਾਹਿਬ ਕਹਿੰਦੇ ਨੇ ਕਿ ਉਹ 8:30 ਵਜੇ ਹੈਗੀ ਹੈ ਸਾਰੀ ਖਵਾਤੀਨ ਬਣਾ ਰਹੀਆਂ ਹੁੰਦੀਆਂ ਨੇ ਇਫਤਾਰੀ ਤੇ ਮੇਰਾ ਖਿਆਲ ਹੈ ਕਿ ਸਾਨੂੰ ਉਦੋਂ ਉਹਨਾਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ ਵੈਸੇ ਵੀ ਉਹ ਕਿਚਨ ਦੇ ਵਿੱਚ ਨਾ ਮਤਲਬ ਸਾਰੇ ਘਰ ਦੀ ਇਨਵੋਲਵਮੈਂਟ ਬੜੀ ਜ਼ਰੂਰੀ ਹੈ ਇਫਤਾਰੀ ਦੇ ਟਾਈਮ ਤੇ ਮੈਂ ਤੇ ਚਾਹੁੰਦਾ ਤੇ ਇਫਤਾਰੀ ਤੋਂ ਪਹਿਲਾਂ ਨਾ ਸਾਰੇ ਖਵਾਤੀਨੋ ਹਜ਼ਰਾਤ ਅਸੀਂ ਜਿਹੜੇ ਨਾ ਉਹ ਇਫਤਾਰੀ ਦਾ ਸਮਾਨ ਤਿਆਰ ਕਰੀਏ ਬੈਠ ਕੇ ਇਫਤਾਰੀ ਤੋਂ ਬਾਅਦ ਚ ਕਰ ਲਈਏ ਯਾਰ ਗੱਲ ਸੁਣੋ ਤੁਸੀਂ ਅਬਦੁਲ ਫਾਰੂਕ ਸਾਹਿਬ ਤੁਸੀਂ ਗੱਲਾਂ ਕਰੀ ਜਾ ਰਹੇ ਹੋ
ਤੁਹਾਨੂੰ ਇਹ ਅਹਿਸਾਸ ਨਹੀਂ ਹੈਗਾ ਕਿ ਬਾਕੀ ਇਸ ਗਰੁੱਪ ਦੇ ਮੈਂਬਰ ਨੇ ਉਹ ਮੁਸਲਮਾਨ ਨਹੀਂ ਹੈਗੇ ਸਰ ਜਿਹੜਾ ਟਾਈਮ ਹੈ ਫਿਰ ਉਹੀ ਰੱਖ ਲਓ ਨਹੀਂ ਨਹੀਂ ਮੇਰਾ ਇਹ ਉਹ ਮੁਸਲਮਾਨ ਵੀ ਨਹੀਂ ਹੈਗੇ ਤੇ ਉਹਨਾਂ ਦਾ ਇਸ਼ੂ ਹੀ ਨਹੀਂ ਹੈਗਾ ਹੈ ਨਾ ਹਾਂ ਤੇ ਬਸ ਫਿਰ ਸਰ 9 ਵਜੇ ਰੱਖ ਲਓ ਨਾ ਮਤਲਬ ਸਾਰੀ ਤੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਕਿਉਂ ਸਜ਼ਾ ਦੇਣਾ ਚਾਹੁੰਦੇ ਹੋ ਆਪਣੇ ਮਜ਼ਹਬ ਦੀ ਅੱਛਾ ਸਰ ਇਸ ਤਰ੍ਹਾਂ ਕਰੋ ਨਾ ਤੁਸੀਂ ਤੁਸੀਂ ਫਿਰ ਜਰਾ 5 ਵਜੇ ਕਰ ਸਕਦੇ ਆ ਸਰ ਸਾਰੇ 9 ਰੱਖ ਲਓ ਅਗਰ ਸਾਰੇ 9 ਕਰ ਦੋ ਨਾ ਤਾਂ ਉਹਦਾ ਇਹ ਹੋਵੇਗਾ ਮੈਨੂੰ ਕਿ ਚਲੋ ਮੈਂ ਹੋ ਸਕਦਾ ਹੈ ਕਿ ਪਹਿਲਾ ਅੱਧਾ ਘੰਟਾ ਨਾ ਸ਼ਾਮਿਲ ਹੋ ਸਕਾਂ ਸਾਡੇ 9 ਕਰ ਦਿੰਦੇ ਆ ਤੇ ਮੈਂ ਫਿਰ ਹਾਂ 9:30 ਹਾਂ ਉਹ ਫਿਰ ਪਰਫੈਕਟ ਜੀ ਡਾਕਟਰ ਠੀਕ ਹੈ ਸਾਨੂੰ ਇਹ ਸਿਖਾਉਣਾ ਚਾਹੀਦਾ ਇਸ ਗਰੁੱਪ ਦੇ ਵਿਚ ਔਰ ਇਸ ਮਜਲਿਸ ਦੇ ਵਿਚ ਕਿ ਸਾਨੂੰ ਜਿਹੜੇ ਦੂਜੇ ਮਜ਼ਹਬ ਵਾਲੇ ਲੋਕ ਨੇ ਉਹਨਾਂ ਦੇ ਉੱਤੇ ਆਪਣੇ ਆਪ ਨੂੰ ਇੰਪੋਰਟ ਨਹੀਂ ਕਰਨਾ ਚਾਹੀਦਾ ਨਹੀਂ ਨਹੀਂ ਸਰ ਬਾਈ ਨੋ ਮੀਨਸ ਮੇਰਾ ਇਹ ਮਤਲਬ ਨਹੀਂ ਸੀ ਕਿ ਉਹ ਮੈਂ ਤੇ ਸਿਰਫ ਫਾਰੂਕ ਸਾਹਿਬ ਦੇ ਨਾਲ ਜਿਹੜਾ ਖੁਦ ਵੀ ਮਤਲਬ ਇੱਕ ਮੁਸਲਮਾਨ ਹੀ ਨੇ ਤੇ ਰੋਜ਼ਾ ਰੱਖਣ ਵਾਲੇ ਨੇ ਮਤਲਬ ਮੇਰੇ ਹਮ ਮਜ਼ਹਬ ਨੇ ਉਹਨਾਂ ਦੇ ਨਾਲ ਮੈਂ ਇੱਕ ਇਖਤਲਾਫ ਕਰ ਰਿਹਾ ਸੀ ਕਿ ਟਾਈਮ ਨੂੰ ਇਫਤਾਰੀ ਦੇ ਨਾਲ 9:30 ਵਜੇ ਕਰ ਦਿਆਂਗੇ ਨਾਲੇ ਵੈਸੇ ਵੀ ਸਰ 4 ਕਲਾਸਾਂ ਨੇ ਬਸ ਜਿਹੜੀਆਂ ਉਹ ਰੋਜ਼ਿਆਂ ਵਿੱਚ ਆਣੀਆਂ ਨੇ ਬਾਕੀ ਤੇ ਫੇਰ ਉਹੀ ਹਿਸਾਬ ਹੋਏਗਾ ਆਓ ਆਓ ਬਿਲਕੁਲ ਠੀਕ ਹੈ 4 ਕਲਾਸਾਂ ਹੀ ਹਾਂ ਉਹ ਤੋਂ ਬਾਅਦ ਰੁਟੀਨ ਹੋ ਜਾਏਗੀ ਫਿਰ ਕੋਈ ਇਸ਼ੂ ਨਹੀਂ ਹੈ ਸਰ ਤੁਸੀਂ ਜਿਹੜਾ ਵਾਰਿਸਨਾਮਾ ਚ ਯੂਜ਼ ਕੀਤਾ ਉਹ ਵੀ ਇਹੀ ਹੈ ਅਬਦੁਲ ਅਜ਼ੀਜ਼ ਬਾਰਟਲਾ ਵਾਲਾ ਉਹਦੇ ਵਿੱਚ ਅਬਦੁਲ ਅਜ਼ੀਜ਼ ਵਾਲਾ ਵੀ ਹੈ ਤੇ ਉਹਦੇ ਵਿੱਚ ਸ਼ਰੀਫ ਸਾਬਰ ਵਾਲਾ ਵੀ ਹੈ ਅੱਛਾ ਤੇ ਸਰ ਤੁਸੀਂ ਕੀ ਚਾਹੁੰਦੇ ਹੋ ਅਸੀਂ ਕਿਹੜਾ ਫਾਲੋ ਕਰੀਏ ਵਾਰਿਸਨਾਮਾ ਵਾਲਾ ਜਾਂ ਅਬਦੁਲ ਅਜ਼ੀਜ਼ ਬਾਰਟਲਾ ਵਾਲਾ ਤੁਸੀਂ ਅਬਦੁਲ ਅਜ਼ੀਜ਼ ਵਾਲਾ ਤੇ ਫਾਲੋ ਕਰੋ ਠੀਕ ਹੈ ਸਰ ਡਾਕਟਰ ਸਾਹਿਬ ਕਦੋਂ ਤੱਕ ਆਪਣੀ ਪੂਰੀ ਹੀਰ ਸਾਲ ਚੱਲੇਗਾ ਆਪਣਾ ਇਹ ਵਾਲਾ ਸੈਸ਼ਨ ਤੁਹਾਡਾ ਅੰਦਾਜ਼ਾ ਕਦੋਂ ਕਿੰਨੇ ਕੁ ਮਤਲਬ ਕਿ ਇਸੇ ਰੇਟ ਤੇ ਚੱਲਦੇ ਰਹੀਏ ਆਪਾਂ ਤੇ ਅਸੀਂ ਅਜੇ ਤੱਕ 200 ਬੰਦ ਨਹੀਂ ਕਰ ਸਕੇ ਓ ਮਾਈ ਗੋਡ ਹਾਂਜੀ ਆਪਣੇ 600 ਕੁਸ਼ ਨੇ ਨਾ ਤੇ 631 ਬੰਦ ਨੇ ਹਾਂਜੀ ਸਰ ਕਿੰਨੇ ਕਿੰਨੇ ਵੀਕਸ ਹੋਏ ਨੇ ਸਾਨੂੰ ਹੁਣ ਕਿੰਨੀਆਂ ਕਲਾਸਾਂ ਟੋਟਲ ਸਾਡੀਆਂ ਹੋਈਆਂ ਨੇ ਤੇ ਕਿੰਨੇ ਮਹੀਨੇ ਹੋ ਗਏ 12 ਕਲਾਸਾਂ ਹੋ ਗਈਆਂ ਨੇ 3 ਮਹੀਨੇ ਹੋ ਗਏ ਨੇ ਮੈਂ ਕਚਰ ਵੱਡ ਨਹੀਂ ਕਰਨਾ ਚਾਹੁੰਦਾ ਹਾਂਜੀ ਤੇ ਸਰ ਉਹ ਦਮਸ ਫਾਇਦਾ ਵੀ ਨਹੀਂ ਹੋਣਾ ਡਿਸਕਸ਼ਨ ਅਸੀਂ ਕਲਾਸ ਤੋਂ ਇਲਾਵਾ ਕਰ ਲਈਏ ਤਾਂ ਕਿ ਮਤਲਬ ਅਸੀਂ ਜਿਹੜੇ ਗਰੁੱਪ ਦੇ ਬਾਕੀ ਮੈਂਬਰਸ ਆ ਤੁਹਾਡੇ ਤੋਂ ਇਲਾਵਾ ਤਾਂ ਕਿ ਇਹ ਆ ਕਿ ਉਹ ਜਿਹੜੀ ਸਾਡੀ ਆਪਸ ਦੀ ਡਿਸਕਸ਼ਨ ਆ ਉਹ ਕਲਾਸ ਨੂੰ ਜਿਹੜਾ ਨਾ ਉਹ ਟਾਈਮ ਵੇਸਟ ਨਾ ਹੋਵੇ ਅਸੀਂ ਤਕਰੀਬਨ 15 ਬੰਦ ਕਰ ਰਹੇ ਹਾਂ ਜੀ ਹਰ ਹਫਤੇ ਤੇ ਉਸ ਹਿਸਾਬ ਨਾਲ ਦੇਖਿਆ ਜਾਏ ਤਾਂ ਇਹ ਕੋਈ 42 ਵੀਕਸ ਦਾ ਇਹ ਪੂਰਾ ਕੋਰਸ ਬਣਦਾ ਹੈ ਯਾਨੀ ਤਕਰੀਬਨ 1 ਸਾਲ ਦਾ ਕੋਰਸ ਹੈ ਹਾਂ ਮੇਰੀ ਕੋਸ਼ਿਸ਼ ਇਹ ਸੀਗੀ
ਜਿਹੜੀ ਜਦੋਂ ਮੈਂ ਸ਼ੁਰੂ ਕੀਤਾ ਸੀ ਤੇ ਮੇਰੀ ਕੋਸ਼ਿਸ਼ ਇਹ ਸੀ ਕਿ 20 ਤੋਂ 25 ਬੰਦ ਹੋਵਾਂ ਅਸੀਂ ਕਰ ਵੀ ਰਹੇ ਸੀਗੇ ਸਰ 20 ਤੋਂ 25 ਬੰਦ ਤੇ ਹੁਣ ਉਹ 20 ਤੋਂ 25 ਬੰਦ ਹੋ ਨਹੀਂ ਰਹੇ ਸਰ ਉਹ ਡਿਸਕਸ਼ਨ ਜ਼ਿਆਦਾ ਹੋ ਜਾਂਦੀ ਤੇ ਉਹਦੀ ਰੀਜ਼ਨ ਮੇਰੇ ਖਿਆਲ ਇਹ ਕਿ ਗਰੁੱਪ ਜਿਹੜਾ ਨਾ ਉਹ ਕਲਾਸ ਤੋਂ ਇਲਾਵਾ ਐਕਟਿਵ ਨਹੀਂ ਹੈ ਜੇ ਅਸੀਂ ਉਹ ਆਪਣੀ ਤਿਆਰੀ ਇਲਾਵਾ ਕਰ ਲਈਏ ਕਲਾਸ ਤੋਂ ਤੇ ਆਪਸ 'ਚ ਥੋੜੀ ਬਹੁਤ ਡਿਸਕਸ਼ਨ ਵੀ ਗਰੁੱਪ 'ਚ ਕਰ ਲਈਏ ਫਿਰ ਕਲਾਸ ਦੇ ਵਿੱਚ ਅਸੀਂ ਸਿਰਫ ਤੁਹਾਡੇ ਕੋਲੋਂ ਜਲਦੀ ਜਲਦੀ ਉਹ ਨਾ ਸਿੱਖ ਲਈਏ ਤੇ ਮੀਨਿੰਗ ਲੈ ਲਈਏ ਆਹੋ ਨਹੀਂ ਤਾਂ ਤੁਸੀਂ ਕਰੋ ਨਾ ਫਿਰ ਤੁਸੀਂ ਗਰੁੱਪ ਬਣਾਓ ਨਾ ਕਰਦੇ ਹੋ ਉਹਦੀ ਹੁਣ ਕੋਸ਼ਿਸ਼ ਕਰਦੇ ਹਾਂ ਕਿ ਉਹ ਹੁਣੇ ਅਸੀਂ ਕੁਝ ਪਲਾਨ ਕਰੀਏ ਤੇ ਆਪਸ 'ਚ ਨਾ ਕੋਈ ਡਿਸਕਸ਼ਨ ਦਾ ਸੈਸ਼ਨ ਰੱਖ ਲਿਆ ਕਰੀਏ ਤਾਂ ਕਿ ਕਲਾਸ ਦੇ ਵਿੱਚ ਡਿਸਕਸ਼ਨ ਜਿਹੜਾ ਉਹ ਵੀ ਜਿਹੜਾ WhatsApp ਦਾ ਗਰੁੱਪ ਬਣਿਆ ਹਾਂਜੀ ਹਾਂਜੀ ਉਹਦੇ ਵਿੱਚ ਹੀ ਤੁਸੀਂ ਇੱਕ ਦੂਜੇ ਦੇ ਨਾਲ ਹਾਂਜੀ ਬਿਲਕੁਲ ਕਰ ਸਕਦੇ ਹਾਂ ਤੇ ਜੇ ਜ਼ਰੂਰਤ ਪਏ ਤੇ ਸਾਰੇ ਮਿਲ ਕੇ ਕੋਈ Zoom ਦੀ ਮੀਟਿੰਗ ਵੀ ਰੱਖ ਸਕਦੇ ਹਾਂ ਕਿਸੇ ਵੀ ਦਿਨ ਹਾਂ ਨਹੀਂ ਉਹ ਜਿੰਨਾ ਵੀ ਤੁਸੀਂ ਆਪਸ 'ਚ ਕਰ ਲਓ ਬਹੁਤ ਅੱਛਾ ਹੈ ਹਾਂ ਉਹ ਬਹੁਤ ਅੱਛਾ ਹੈ ਬਿਲਕੁਲ ਕਿਉਂਕਿ ਇਹ ਹੈ ਕਿ ਫਿਰ ਜੇ ਤੁਸੀਂ ਨਹੀਂ ਕਰਦੇ ਹੋ ਤੇ ਫਿਰ ਮੈਨੂੰ ਕਿਉਂ ਕਰਨਾ ਪੈਂਦਾ ਹੈ ਹਾਂਜੀ ਤੇ ਉਹ ਫਿਰ ਬੜਾ ਲੰਮਾ ਹੋ ਜਾਂਦਾ ਹੈ ਟਾਈਮ ਲੱਗਦਾ ਹੈ ਫਿਰ ਉਹਦੇ 'ਚ ਹੋਰ ਹੁੰਦਾ ਹੈ ਤੇ ਮੈਂ ਇਹ ਨਹੀਂ ਚਾਹੁੰਦਾ ਕਿ ਇਹ 3 ਸਮੈਸਟਰਾਂ ਤੋਂ ਉੱਤੇ ਜਾਵੇ 3 ਸਮੈਸਟਰਾਂ ਦੇ ਵਿੱਚ ਮੁਕੰਮਲ ਤੌਰ ਤੇ ਕੰਪਲੀਟ ਹੋ ਜਾਣੀ ਚਾਹੀਦੀ ਹੈ ਇਸ ਤੋਂ ਬਾਅਦ 3 ਸਮੈਸਟਰ ਡਾਕਟਰ ਸਾਹਿਬ ਇਸ ਤੋਂ ਬਾਅਦ 2 ਸਰ ਚਾਹ ਰਹੇ ਨੇ ਇਸ ਤੋਂ ਬਾਅਦ 2 ਹੋਰ ਅੱਛਾ ਸਰ ਉਹ ਵੈਸੇ ਮੁਮਕਿਨ ਹੋ ਸਕਦਾ ਅਸੀਂ ਨੋਟ ਕੀਤਾ ਹੈ ਕਿ ਜਦੋਂ ਅਸੀਂ ਪੜ੍ਹ ਕੇ ਆਈਦੇ ਹੈ ਨਾ ਸਟੈਂਜ਼ਾਸ ਤੇ ਉਦੋਂ ਜਲਦੀ ਜਲਦੀ ਹੋ ਜਾਂਦੇ ਨੇ ਕਿਉਂਕਿ ਉਸ ਉਦੋਂ ਅਸੀਂ ਸਿਰਫ ਮੁਸ਼ਕਿਲ ਵਰਡਸ ਦੇ ਤੁਹਾਡੇ ਕੋਲ ਮੀਨਿੰਗ ਪੁੱਛ ਲਈਦੇ ਨੇ ਤੇ ਬਾਕੀ ਸਾਰਾ ਰੂਟੀਨ ਨਾਲ ਚੱਲ ਜਾਂਦਾ ਹਾਂ ਮਤਲਬ ਇਹ ਹੈ ਕਿ ਪੜ੍ਹ ਕੇ ਆਓ ਬੜੀ ਅੱਛੀ ਗੱਲ ਹੈ ਲੇਕਿਨ ਇਹ ਹੈ ਕਿ 2 ਸਮੈਸਟਰਾਂ 'ਚ ਅਸੀਂ ਇਹਨੂੰ ਮੁਕਾਉਣਾ ਹੈ ਬਸ ਠੀਕ ਹੈ ਦੂਸਰੀਆਂ ਕਲਾਸਾਂ ਨੇ ਉਹਨਾਂ 'ਚ ਸਟੂਡੈਂਟਸ ਦਾ ਰਸ਼ ਬਹੁਤ ਜ਼ਿਆਦਾ ਤੇ ਹੀਰ ਦੇ ਵਿੱਚ ਤਾਂ ਬਿਲਕੁਲ ਹੈਂਡਫੁੱਲ ਆਫ ਪੀਪਲ ਹੀ ਨੇ ਮਤਲਬ ਕਿ 10 ਤੋਂ ਵੀ ਘੱਟ ਨੇ ਐਕਚੁਅਲੀ ਇਹਦਾ ਤੁਸੀਂ ਕੀ ਰੀਜ਼ਨ ਸਮਝਦੇ ਹੋ ਕਿ ਮਤਲਬ ਕਿ ਇਨਸਪਾਈਟ ਆਫ ਜਿੰਨਾ ਚਾਰਮ ਹੈ ਵਰਸ਼ਾ ਦਾ ਉਹ ਨਹੀਂ ਖਿੱਚ ਕਿਉਂ ਨਹੀਂ ਹੈਗੀ ਇਹਦੇ 'ਚ ਯਾਰ ਗੱਲ ਇਹ ਹੈ ਇਸ ਕਲਾਸ ਵਿੱਚ ਵਾਰਿਸ਼ਾ ਦੀ ਕਲਾਸ 'ਚ ਜਿਹੜੀ ਕੁਆਲਿਟੀ ਆਫ ਸਟੂਡੈਂਟਸ ਹੈ ਉਹ ਸਭ ਤੋਂ ਬੈਸਟ ਹੈ ਥੈਂਕ ਯੂ ਡਾਕਟਰ ਸਰ ਥੈਂਕ ਯੂ ਵੀ ਆਰ ਟੇਕਿੰਗ ਇਟ ਐਜ਼ ਅ ਕੰਪਲੀਮੈਂਟ ਨਹੀਂ ਵਾਕਈ ਇਹਦੇ ਵਿੱਚ ਕੁਆਲਿਟੀ ਆਫ ਸਟੂਡੈਂਟਸ ਭਾਵੇਂ ਥੋੜ੍ਹੇ ਨੇ 7-8 ਨੇ 9 ਨੇ ਸ਼ਾਇਦ ਤੇ ਲੇਕਿਨ ਇਹ ਹੈ ਕਿ ਇਹਦੀ ਕੁਆਲਿਟੀ ਸਭ ਤੋਂ ਬੈਸਟ ਹੈ ਡਾਕਟਰ ਸਾਹਿਬ ਮੈਂ ਨਾ ਦੂਜੀ ਕਲਾਸ ਵੀ ਜੁਆਇਨ ਕੀਤੀ ਸੀ ਪੰਜਾਬ ਹਿਸਟਰੀ ਐਂਡ ਕਲਚਰ ਤੇ ਮੇਰਾ ਕੋਈ ਇਸ ਤਰ੍ਹਾਂ ਦਾ ਇੱਕ ਖਿਲਾਫ ਜਿਹਾ ਹੋ ਗਿਆ ਤੇ ਫਿਰ ਮੈਂ ਬਾਏ ਚੋਇਸ ਇਧਰਲੇ ਪਾਸੇ ਆ ਗਿਆ ਤੇ ਮੈਂ ਇਧਰ ਸਗੋਂ ਲੋਕ ਘੱਟ ਸੀਗੇ ਪਰ ਉਹ ਮੈਂ ਪੂਰਾ ਇੰਜੋਏ ਕੀਤਾ ਮੈਂ ਮੇਰਾ ਮੇਰਾ ਖਿਆਲ ਹੈ ਕਿ ਦੀ ਰੀਜ਼ਨ ਇਹ ਹੋ ਸਕਦੀ ਹੈ ਹੀਰ ਪੜਨ ਦੇ ਕੰਮ ਲੋਕਾਂ ਦੀ ਕਿ ਉਹ ਸ਼ਾਇਦ ਨਾ ਮਤਲਬ ਹਿਸਟਰੀ ਕਲਚਰ ਤੇ ਬਹੁਤ ਸਾਰੇ ਲੋਕਾਂ ਦੇ ਡਿਗਰੀ ਦੇ ਨਾਲ ਰਿਲੇਟਡ ਵੀ ਹੈ ਨਾ ਸਬਜੈਕਟ ਤੇ ਉਹਨਾਂ ਨੂੰ ਬਹੁਤ ਸਾਰੇ ਆਪਣੀ ਜਿਹੜੀ ਯੂਜੂਅਲ ਅਕੈਡਮਿਕ ਉਹ ਡਿਸਕੋਰਸ ਆ ਉਹਦੇ ਵਿੱਚ ਉਹਨਾਂ ਨੂੰ ਹੈਲਪਫੁਲ ਹੋ ਜਾਂਦੇ ਨੇ ਹੀਰ ਇੱਕ ਅਲੱਗ ਲਿਟਰੇਰੀ ਵਰਕ ਹੈ ਉਹਨੂੰ ਪੜ੍ਹਨ ਦੇ ਵਿੱਚ ਲੋਕਾਂ ਦਾ ਹੁੰਦਾ ਕਿ ਇਹਦਾ ਅਸੀਂ ਪੜਾਂਗੇ ਤੇ ਸਾਨੂੰ ਕੀ ਫਾਇਦਾ ਹੋਏਗਾ ਜਾਂ ਇਹ ਲੋਕ ਵੀ ਸੋਚਦੇ ਨੇ ਈਵਨ ਸਾਡੇ ਕੋਲੋਂ ਵੀ ਕੁਐਸਚਨ ਕਰਦੇ ਨੇ ਜਦੋਂ ਅਸੀਂ ਕਿਸੇ ਨੂੰ ਦੱਸੀਏ ਕਿ ਅਸੀਂ ਹੀਰ ਪੜ੍ਹ ਰਹੇ ਹਾਂ ਤੇ ਬਕਾਇਦਾ ਕਲਾਸ ਲੈ ਕੇ ਪੜ੍ਹ ਰਹੇ ਤੇ ਲੋਕ ਕਹਿੰਦੇ ਨੇ ਉਹਦਾ ਤੁਹਾਨੂੰ ਕੀ ਫਾਇਦਾ ਹੋਏਗਾ ਨਾ ਮਤਲਬ ਕੋਈ ਰਿਸਰਚਰ ਫਰੈਂਡ ਵੀ ਐਵੇਂ ਪੁੱਛ ਲੈਂਦੇ ਨੇ ਤੇ ਕਹਿੰਦੇ ਨੇ ਤੁਸੀਂ ਕੀ ਫਾਇਦਾ ਕਰੋਗੇ ਸੁਸਾਇਟੀ ਦੇ ਵਿੱਚ ਕੀ ਕੰਟਰੀਬਿਊਸ਼ਨ ਹੈ ਤੇ ਉਹ ਮੇਰਾ ਖਿਆਲ ਹੈ ਇਹ ਰੀਜ਼ਨਸ ਹੋ ਸਕਦੀਆਂ ਨੇ ਕਿ ਲੋਕ ਸਮਝਦੇ ਨੇ ਕਿ ਯੂਜੂਅਲ ਡਿਸਕੋਰਸ ਦੇ ਵਿੱਚ ਉਹਦਾ ਸ਼ਾਇਦ ਲੋਕਾਂ ਨੂੰ ਲੱਗਦਾ ਕਿ ਇੰਨਾ ਇੰਪੈਕਟ ਨਹੀਂ ਹੈ ਨਹੀਂ ਮੇਰਾ ਐਕਚੁਅਲੀ ਓਪੀਨੀਅਨ ਇਹ ਹੈ ਕਿ ਐਕਚੁਅਲੀ ਜਿਹੜੀ ਟੈਕਸਟ ਹੈ ਨਾ ਹੀਰ ਦੀ ਗੱਲਾਂ ਬਹੁਤ ਹੁੰਦੀਆਂ ਨੇ ਵਾਰਿਸ਼ਾ ਦੀਆਂ ਹੀਰ ਦੀਆਂ ਟੈਕਸਟ ਪੜ੍ਹੀ ਨਹੀਂ ਜਾਂਦੀ ਤੇ ਮੈਂ ਤੇ ਚਲੋ ਕੰਪਿਊਟਰ ਸਾਇੰਸ ਦਾ ਸਟੂਡੈਂਟ ਹਾਂ ਤੇ ਮੈਂ ਤੇ ਬਹੁਤ ਥੈਂਕ ਯੂ ਹਾਂ ਡਾਕਟਰ ਸਾਹਿਬ ਦਾ ਕਿ ਮੇਰੇ ਕੋਲ ਤਾਂ ਬਿਲਕੁਲ ਇਹ ਪਲਾਂਗਾ ਪੁੱਟਿਆ ਨਹੀਂ ਜਾਣਾ ਜੇ ਮੈਂ ਇਹਨਾਂ ਦੇ ਲੜਨਾ ਲੱਗਦਾ ਸੋ ਮੈਂ ਤੇ ਇਹ ਮੈਂ ਹੋਰ ਕਿਤਾਬਾਂ ਕਤੂਬਾਂ WhatsApp YouTube ਈਵਨ ਡਾਕਟਰ ਸਾਹਿਬ ਮੈਂ ਤੁਹਾਡੇ YouTube ਦੇ ਲੈਕਚਰ ਵੀ ਫੋਲੋ ਕੀਤੇ ਪਰ ਮੇਰੇ ਕੋਲ ਨਹੀਂ ਪੜ੍ਹੀ ਗਈ ਕਿਉਂਕਿ ਇਟਸ ਡਿਫੀਕਲਟ ਟੂ ਕਿਉਂਕਿ ਉਹ ਜਿਹੜੀ ਅਸੀਂ ਪੰਜਾਬੀ ਬੋਲਦੇ ਹਾਂ ਤੇ ਜਿਹੜੀ ਹੀਰ ਦੇ ਵਿੱਚ ਪੰਜਾਬੀ ਹੈਗੀ ਆ ਉਹ ਬਹੁਤ ਫਾਸਲਾ ਹੈਗਾ ਤੇ ਉਹ ਜਿਹੜੇ ਤੁਸੀਂ ਔਖੇ ਵਰਡ ਕਰਦੇ ਹੋ ਤੁਸੀਂ ਬਹੁਤ ਮਤਲਬ ਕਿ
ਓਦਾਂ ਨਹੀਂ ਸੀ ਹੋਣੇ ਐਕਚੁਅਲੀ। ਮੇਰਾ ਤਾਂ ਬਹੁਤ ਤਹਿ ਦਿਲੋਂ ਥੈਂਕ ਯੂ ਤੁਹਾਡਾ ਜੀ, ਨਹੀਂ ਤੇ ਹੋਣਾ ਨਹੀਂ ਸੀ, ਮੇਰੀ ਜ਼ਿੰਦਗੀ ਨਿਕਲ ਜਾਣੀ ਸੀ। ਥੈਂਕ ਯੂ ਡਾਕਟਰ ਸਾਹਿਬ। ਸਾਰੀ ਗੱਲਾਂ ਹੋ ਗਈਆਂ ਨੇ ਤੇ ਮੈਂ ਇਸ ਤੋਂ ਹਟ ਕੇ ਇੱਕ ਛੋਟੀ ਜਿਹੀ ਗੱਲ ਕਰਨਾ ਚਾਹ ਰਿਹਾ। ਹੈਲੋ, ਹਾਂਜੀ, ਮੈਂ ਕਿਹਾ ਸਰ ਤੁਸੀਂ ਉਹ ਜਿਹੜੀ ਇੱਕ ਆਪਣੀ ਬੁੱਕ ਦੀ ਲਾਂਚਿੰਗ ਕੀਤੀ ਸੀ, ਜਿਹੜੀ ਤੁਹਾਡੀ ਲੇਟੈਸਟ ਬੁੱਕ ਆਈ ਹੈ, ਤੇ ਉਹ ਮੇਰਾ ਖਿਆਲ ਹੈ ਕਿ ਉਹਦੀ ਨਾ ਇੱਕ ਸੋਫਟ ਲਾਂਚਿੰਗ ਦੀ ਜਾਂ ਮਤਲਬ ਡਿਜੀਟਲ ਲਾਂਚਿੰਗ ਦੀ ਵੀ ਜ਼ਰੂਰਤ ਹੈ ਕਿ ਤੁਸੀਂ ਉਹ ਇੱਕ ਨਾ ਜੇ ਮੁਮਕਿਨ ਹੈ ਮੁਸਤਕਬਲ ਕਰੀਬ ਵਿੱਚ ਤੇ ਇੱਕ ਛੋਟਾ ਜਿਹਾ ਜਾਂ ਤਾਂ ਯੂਟਿਊਬ ਤੇ ਵੀਡੀਓ ਪਾ ਦਿਓ, ਇੱਕ ਉਹਦੇ ਬਾਰੇ 'ਚ ਥੋੜ੍ਹਾ ਜਿਹਾ ਵਿਊ ਦੱਸ ਕੇ ਤੇ ਕੋਈ ਹੋਸਟ ਤੁਹਾਡੇ ਕੋਲ ਪੁੱਛ ਰਿਹਾ ਹੋਏ, ਤਾਂ ਕਿ ਲੋਕਾਂ ਨੂੰ ਤੁਹਾਡੀ ਬੁੱਕ ਦੇ ਬਾਰੇ 'ਚ ਤੇ ਬੁੱਕ ਕੇਸ ਬਾਰੇ 'ਚ ਪਤਾ ਚੱਲ ਜਾਏ। ਤੇ ਇੱਕ ਮੈਂ ਛੋਟਾ ਜਿਹਾ ਕੁਐਸਚਨ ਤੁਹਾਡੇ ਕੋਲ ਕਰਨਾ ਚਾਹ ਰਿਹਾ ਸੀ, ਵੈਸੇ ਹੈ ਤੇ ਉਹ ਸ਼ਾਇਦ ਪਰਸਨਲ, ਜੇ ਤੁਸੀਂ ਜਵਾਬ ਨਹੀਂ ਦੇਣਾ ਚਾਹੋ ਤੇ ਤੁਸੀਂ ਨਾ ਦਿਓ, ਲੇਕਿਨ ਮੈਂ ਪੁੱਛਣਾ ਚਾਹ ਰਿਹਾ ਸੀ ਤੁਸੀਂ ਦੀਪ ਸਈਦਾ ਤੇ ਨਜ਼ਮ ਸੇਠੀ ਦੇ ਨਾਂ ਬੁੱਕ ਦਾ ਇੰਤਸਾਬ ਕੀਤਾ ਹੈ, ਉਹਦੀ ਮਤਲਬ ਕੋਈ ਖਾਸ ਰੀਜ਼ਨ ਉਹਦੇ ਬਾਰੇ 'ਚ ਕੁਛ ਦੱਸ ਸਕੋਗੇ ਜੇ ਜੇ ਤੁਸੀਂ ਦੱਸਣਾ ਚਾਹੋ, ਵਰਨਾ ਤੁਸੀਂ ਹੱਕ ਰੱਖ ਦਿਓ ਜਵਾਬ ਨਾ ਦੇਣ ਦਾ। ਯਾਰ ਇਹ ਦੋ ਬੰਦੇ ਸਨ, ਹਾਂਜੀ, ਜਿਨ੍ਹਾਂ ਨੇ ਮੇਰੀ ਆਟੋਬਾਇਓਗ੍ਰਾਫੀ ਪੜ੍ਹੀ ਸੀ। ਅੱਛਾ, ਠੀਕ ਹੈ। ਇਹਨਾਂ ਨੇ ਕਿਹਾ ਕਿ ਤੂੰ ਜਿਹੜਾ ਨਾ ਪੋਲੀਟੀਕਲ ਜਿਹੜੀ ਡਿਵੈਲਪਮੈਂਟ ਸਨ ਉਹਨਾਂ ਦੇ ਬਾਰੇ ਚ ਤਫਸੀਲ ਨਾਲ ਨਹੀਂ ਲਿਖਿਆ। ਠੀਕ ਹੈ, ਤੇ ਤੂੰ ਉਹਨਾਂ ਦੇ ਬਾਰੇ ਚ ਤਫਸੀਲ ਨਾਲ ਲਿਖ। ਸਹੀ ਹੈ, ਤੇ ਇਸ ਉਹਨਾਂ ਦੀ ਫਰਮਾਇਸ਼ ਤੇ ਫਿਰ ਮੈਂ ਉਹ ਤਫਸੀਲ ਨਾਲ ਲਿਖਿਆ। ਅੱਛਾ, ਠੀਕ ਹੈ, ਤੇ ਇਸ ਵਾਸਤੇ ਮੈਂ ਉਹਨਾਂ ਦੇ ਨਾਂ ਕਰ ਦਿੱਤੀ। ਠੀਕ ਹੋ ਗਿਆ ਸਰ। ਵੈਸੇ ਉਸ ਲਾਂਚਿੰਗ ਵਾਲੇ ਦਿਨ ਮੈਂ ਇਹ ਬੁੱਕ ਇਹ ਜਾਣੇ ਬਗੈਰ ਕਿ ਤੁਸੀਂ ਕਿਤਾਬ ਉਹਨਾਂ ਦੇ ਨਾਮ ਕੀਤੀ ਹੈ, ਮੈਂ ਸੋਚ ਰਿਹਾ ਸੀ ਮਤਲਬ ਜੁਗਨੂ ਮੋਹਸਨ ਦਾ ਆਉਣਾ ਜਾਂ ਨਜ਼ਮ ਸੇਠੀ ਦਾ, ਤੇ ਉਹਨਾਂ ਨੂੰ ਮਿਸ ਕੀਤਾ। ਮੇਰਾ ਖਿਆਲ ਹੈ ਉਹ ਆਉਂਦੇ ਤੇ ਉਹ ਬੜਾ ਇਹਦੇ ਤੇ ਰੋਸ਼ਨੀ ਪਾ ਸਕਦੇ ਸੀ, ਤੁਹਾਡੀ ਕਿਤਾਬ ਦੇ ਬਾਰੇ 'ਚ ਬੜੀਆਂ ਗੱਲਾਂ ਕਰ ਸਕਦੇ ਸੀ, ਤੇ ਉਹ ਕਿਉਂ ਨਹੀਂ ਆਏ? ਕਿ ਦੀਪ ਜੀ ਨੇ ਉਹਨਾਂ ਨੂੰ ਨਹੀਂ ਸੀ ਦੱਸਿਆ ਜਾਂ ਬੁਲਾਇਆ? ਬੁਲਾਇਆ ਨਹੀਂ ਸੀ। ਅੱਛਾ, ਵੈਸੇ ਆ ਜਾਂਦੇ ਤੇ ਮੇਰਾ ਖਿਆਲ ਹੈ ਜੁਗਨੂ ਵੀ ਬਹੁਤ ਜ਼ਿਆਦਾ ਤੇ ਗੱਲ ਕਰ ਸਕਦੀਆਂ ਸੀ ਅੱਛੇ ਤਰੀਕੇ ਨਾਲ। ਮੈਂ ਉਹਨਾਂ ਨੂੰ ਤਾਂ ਇਸ ਟ੍ਰਿਪ ਦੇ ਵਿੱਚ ਟੱਚ ਹੀ ਨਹੀਂ ਕੀਤਾ। ਅੱਛਾ, ਸਹੀ ਹੈ। ਬਸ ਮੇਰੀ ਆਪਣੀ ਵੀ ਹੁੰਦੀ ਹੈ ਨਾ। ਅੱਛਾ, ਕਿਹਨੂੰ ਇਸ ਵਾਰੀ ਕਰਨਾ ਕਿਹਨੂੰ ਨਹੀਂ ਕਰਨਾ। ਇਹ ਵੀ ਸਹੀ ਹੈ। ਵੈਸੇ ਨੀਲਮ ਬਸ਼ੀਰ ਨੂੰ ਬੁਲਾ ਕੇ ਤੁਸੀਂ ਮਤਲਬ ਬਹੁਤ ਚਾਰ ਚੰਦ ਲਾਤੇ ਸੀ ਮਹਿਫਿਲ ਨੂੰ। ਸੋਫਟ ਲਾਂਚਿੰਗ ਵਾਲੀ ਗੱਲ ਤੇ ਸਰ ਮੇਰੀ ਜ਼ਰੂਰ ਤੁਸੀਂ ਗੌਰ ਕਰਿਓ, ਜੇ ਮੁਮਕਿਨ ਹੋਏ ਤੇ ਕੋਈ ਛੋਟਾ ਜਿਹਾ ਪੋਡਕਾਸਟ ਜਾਂ ਯੂਟਿਊਬ ਦੀ ਵੀਡੀਓ ਬਣਾ ਕੇ ਨਾ, ਤੇ ਅੱਛਾ ਆਈਡੀਆ ਕਿ ਅਸੀਂ ਆਪਣਾ ਮਤਲਬ ਉਹਨੂੰ ਆਪਣਾ ਜਿਹੜਾ ਉਹ ਆਨਲਾਈਨ ਕਰੀਏ, ਉਹ ਮੇਰੇ ਖਿਆਲ ਜ਼ਿਆਦਾ ਬਿਹਤਰ ਆਈਡੀਆ ਹੈ। ਹਾਂਜੀ, ਤਾਂ ਕਿ ਸਾਰੇ ਲੋਕ ਉਹਨੂੰ ਐਕਸੈਸ ਕਰ ਸਕਣ ਤੇ ਉਹਨਾਂ ਨੂੰ ਪਤਾ ਚੱਲ ਸਕੇ ਕਿ ਉਸ ਬੁੱਕ ਕੇਸ ਬਾਰੇ 'ਚ ਤੁਹਾਡੇ ਕੀ ਖਿਆਲਾਤ ਨੇ। ਠੀਕ ਹੈ, ਓਕੇ, ਥੈਂਕ ਯੂ ਸਰ। ਓਕੇ ਜੀ, ਠੀਕ ਹੈ ਸਰ, ਨੈਕਸਟ ਸੈਮੈਸਟਰ 'ਚ ਮੁਲਾਕਾਤ ਹੋਏਗੀ ਤੇ ਆਪਣਾ ਬਹੁਤ ਸਾਰਾ ਸ਼ੁਕਰੀਆ ਜੀ। ਅਗਲਾ ਹਫ਼ਤਾ ਨਹੀਂ ਮਿਲਾਂਗੇ, ਇਸ ਤੋਂ ਬਾਅਦ ਮਿਲਾਂਗੇ ਜੀ, ਜ਼ਰੂਰ। ਜਿਨ੍ਹਾਂ ਨੇ ਵੀ ਗਰੁੱਪ ਤੇ ਕੁਛ ਲਿਖਣਾ ਪਲੀਜ਼ ਉਹ ਨਾ ਰੋਮਨ ਟੈਕਸਟ ਦੇ ਵਿੱਚ ਲਿਖ ਦੇਣ ਤੇ ਈਜ਼ੀ ਹੋ ਜਾਏਗਾ, ਕਿਉਂਕਿ ਮਤਲਬ ਮੈਂ ਤੇ ਸ਼ਾਇਦ ਮੇਰੇ ਸਾਈਡ ਵਾਲੇ ਬਹੁਤ ਸਾਰੇ ਪੰਜਾਬੀ ਨਾ ਉਹ ਗੁਰਮੁਖੀ ਵਾਲਾ ਟੈਕਸਟ ਨਹੀਂ ਪੜ੍ਹ ਸਕਦੇ, ਸਾਡੇ ਚ ਥੋੜੀ ਜਿਹੀ ਕਮੀ ਹੈ। ਉਭਾ ਤੁਸੀਂ ਸ਼ਾਇਦ ਬੋਲਿਆ ਸੀ ਨਾ, ਹੁਣ ਡਾਇਰੈਕਸ਼ਨ ਇਹ
सर जान लिख के ग्रुप च पा दो क्योंकि मेनू इन्हां बारे नहीं पता है डायरेक्शंस असि पूरा पश्चिम उत्तर दक्षिण कहते हैं आई होर भी इन्हां दे नाम हैगे ने थैंक यू सो मच सर।